हेलो एवरीवन, वेलकम टू इलेक्ट्रिक लर्निंग। आई एम पीयूष जिंदर। तो अज अपने नाल इलेक्ट्रिक लर्निंग प्लेटफॉर्म से दविंदर सिंह जी जुड़ चुके हैं, जो कि थोनों हिस्टरी का एक छोटा सा टॉपिक पढ़ाएंगे। उस तो पहला इन्हों एक ब्रीफ इंट्रोडक्शन जो कि मैं दस देना इन्हों बारे थोड़ा जहा। 2014 के इन्होंने अपनी ग्रेजुएशन कंप्लीट की और उस तो बाद 2 साल इन्होंने गवर्नमेंट जॉब की तैयारी की, जो कि एक एस्पिरेंट करता ही है। फिर 2016 जो फर्स्ट अचीवमेंट हुई, फर्स्ट एग्जाम क्लीयर हुआ, दैट वॉज ऑफ पंजाब पुलिस कंप्यूटर ओपरेटर का एग्जाम सेगा, वो इन्हों का क्लीयर होया। वो पूरे पंजाब इन्हों का 13वां रैंक से। वो एग्जाम क्लीयर होने तो बाद नाल दी नाल एक होर एग्जाम होया, वो भी इन्हों का क्लीयर होया, दैट वॉज ऑफ पंजाब पुलिस सब इंस्पैक्टर पोस्ट। वो इंटैलीजेंस विंग का एग्जाम से, वो इन्हों का अच्छा रैंक से, लेकिन वो पोस्ट अभी ज्वाइन नहीं कर पाए, कोई क्वालिफिकेशन द रीजन सेगा, कोई दिक्कत आ गई उस नाल दी नाल ही। फिर पंजाब पटवारी का एग्जाम हुआ 2016, जो भी इन्हों का क्लीयर हो गया। पंजाब पटवारी के इन्होंने ऑल ओवर पंजाब 12th रैंक स्कोर किया। तो फिर पंजाब पटवारी जो उन्होंने स्कोर किया तो उत्थे ज्वाइनिंग की, 3 साल उत्थे काम किया एज अ पंजाब पटवारी रेवेन्यू डिपार्टमेंट के। फिर उस तो बाद दे विच लास्ट ईयर एक एम्स के एक एग्जाम होया सीगा, जूनियर असिस्टेंट जूनियर एडमिनिस्ट्रेटिव असिस्टेंट का एग्जाम होया सी। ते वो भी उत्थे एक ही पोस्ट सी, ते लकीली इन्हों का क्लीयर होया, ते इन्हों की मेहनत रंग लिख गई, ते उत्थे इन्होंने ज्वाइन किया। फिर पंजाब जिहड़ा पटवारी जिहड़ी जॉब सी वो क्विट की, ते उत्थे काम करना स्टार्ट किया एम्स के। राइट नाउ ही इज़ वर्किंग विद एम्स बठिंडा। एंड उस तो बाद अर्ली 2020 के एक PSPCL का एग्जाम होया सी, LDC का, वो भी इन्हों का क्लीयर है। कहना मतलब एक्सपोजर बहुत ज़्यादा है और तुम समझ ही सकते हो कि कितनी नॉलेज होएगी इस इंसान को। तो आज थोड़े सामने एक छोटा सा टॉपिक है हिस्ट्री का, वो तुम्हें टीच करेंगे, कोशिश करेंगे कि तुम्हें वो चीज़ समझ आए, क्योंकि बच्चों वो चीज़ बहुत ही डिफिकल्ट लगती है। तो स्पैशली असी वो टॉपिक चूज़ किया है। तो जो भी थोड़ू डाउट्स होंगे, क्वेरीज होंगे, लाइव सैशन के जो भी कमेंट्स होंगे, कमेंट्स तुम जरूर करना, तो सूँ पता लगेगा कि होर ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਸਮਝ ਨਹੀਂ ਆ ਰਹੀਆਂ, ਜਿਹੜੀ ਤੁਹਾਨੂੰ ਡਿਫੀਕਲਟੀਜ਼ ਫੇਸ ਕਰ ਰਹੇ ਹੋ, ਉਹ ਟੋਪਿਕਸ ਵੀ ਲੈ ਕੇ ਆਵਾਂਗੇ। ਅਤੇ ਅੱਜ ਦੇ ਲਈ ਫਿਰ ਮੈਂ ਇਹ ਸਟੇਜ ਹੈਂਡ ਓਵਰ ਕਰਦਾ ਮਿਸਟਰ ਦਵਿੰਦਰ ਸਿੰਘ ਨੂੰ। ਸੋ ਇਲੈਕਟ੍ਰਿਕ ਲਰਨਿੰਗ ਵੈਲਕਮਸ ਮਿਸਟਰ ਦਵਿੰਦਰ ਸਿੰਘ। ਥੈਂਕ ਯੂ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਤੇ ਪਿਊਸ਼ ਸਰ ਨੇ ਦੱਸਿਆ, ਮੈਂ ਅੱਜ ਤੁਹਾਨੂੰ ਹਿਸਟਰੀ ਟੀਚ ਤਾਂ ਨਹੀਂ ਮੈਂ ਕਹਾਂਗਾ, ਆਪਣੇ ਵਿਚਾਰ ਸਾਂਝੇ ਕਰਾਂਗਾ। ਅਤੇ ਜਿਹੜਾ ਅੱਜ ਦਾ ਟੋਪਿਕ ਹੈ ਜੀ, ਉਹ ਬੁੱਧਿਜ਼ਮ ਆ। ਅਤੇ ਚਲੋ ਸ਼ੁਰੂ ਕਰਦੇ ਹਾਂ। ਅੱਜ ਹਿਸਟਰੀ ਦੇ ਇਸ ਵਿਸ਼ੇ ਵਿੱਚ ਆਪਾਂ ਜਿਹੜਾ ਟੋਪਿਕ ਕਰਨ ਜਾ ਰਹੇ ਹਾਂ, ਉਹਦਾ ਨਾਮ ਹੈ ਜੀ ਬੁੱਧਿਜ਼ਮ। ਬੁੱਧਿਜ਼ਮ ਅਤੇ ਮਹਾਤਮਾ ਬੁੱਧ, ਉਹਨਾਂ ਦੀ ਲਾਈਫ ਬਾਰੇ ਅਤੇ ਸਾਰਾ ਬੁੱਧ ਧਰਮ ਦੇ ਬਾਰੇ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਕਾਫੀ ਇੰਪੋਰਟੈਂਟ ਟੋਪਿਕ ਹੈ ਇਹ ਪੇਪਰਾਂ ਦੇ ਹਿਸਾਬ ਨਾਲ ਵੀ, ਅਤੇ ਵੈਸੇ ਵੀ ਜੇ ਕੋਈ ਭਾਰਤੀ ਇਤਿਹਾਸ ਦੀ ਜਾਣਕਾਰੀ ਰੱਖਣਾ ਚਾਹੁੰਦਾ ਤਾਂ ਬੁੱਧਿਜ਼ਮ ਬਿਨਾਂ ਭਾਰਤੀ ਇਤਿਹਾਸ ਕੰਪਲੀਟ ਨਹੀਂ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਆਪਣਾ ਦੇਸ਼ ਹੈ ਜਿਹੜਾ ਬਹੁਤ ਧਰਮੀ, ਬਹੁਤ ਭਾਸ਼ਾਈ ਦੇਸ਼ ਹੈ, ਬਹੁਤ ਸਾਰੇ ਧਰਮਾਂ ਦਾ ਜਨਮ ਇਸ ਦੇਸ਼ ਦੇ ਵਿੱਚ ਹੋਇਆ ਹੈ। ਜਿਵੇਂ ਕਿ ਹਿੰਦੂ ਧਰਮ, ਸਿੱਖ ਧਰਮ, ਜੈਨ ਧਰਮ ਅਤੇ ਬੁੱਧ ਧਰਮ ਦੇ ਬਾਰੇ ਵੀ ਕਾਫੀ ਹੱਦ ਤੱਕ ਇਹ ਗੱਲ ਸਹੀ ਸਹੀ ਆਖੀ ਜਾ ਸਕਦੀ ਹੈ ਕਿ ਉਸਦਾ ਜਨਮ ਸਥਾਨ ਭਾਰਤ ਹੀ ਹੈ। ਕਾਫੀ ਹੱਦ ਤੱਕ ਕਿਹਾ ਮੈਂ, ਇਹ ਗੱਲ ਅੱਗੇ ਕਲੀਅਰ ਕਰਾਂਗੇ ਕਿ ਕਾਫੀ ਹੱਦ ਤੱਕ ਕਿਉਂ। ਠੀਕ ਹੈ ਜੀ, ਤਾਂ ਸਾਰਿਆਂ ਨਾਲੋਂ ਪਹਿਲਾਂ ਜੇ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਕੋਈ ਧਰਮ ਕਿਵੇਂ ਉਦੇ ਹੋਇਆ, ਤਾਂ ਸਾਨੂੰ ਵੇਖਣਾ ਪਊਗਾ ਉਸ ਸਮੇਂ ਦੇ ਆਰਥਿਕ, ਸਮਾਜਿਕ, ਰਾਜਨੀਤਿਕ ਅਤੇ ਧਾਰਮਿਕ ਹਾਲਾਤਾਂ ਨੂੰ, ਸੋਸ਼ਲ, ਪੋਲੀਟੀਕਲ, ਇਕਨੋਮਿਕ ਅਤੇ ਰਿਲੀਜੀਅਸ ਉਸ ਸਮੇਂ ਦੇ ਸਟੇਟਸ ਕੀ ਸੀ ਆਪਣੇ ਦੇਸ਼ ਦਾ, ਜਾਂ ਜਿਸ ਧਰਤੀ ਤੋਂ ਕੋਈ ਵੀ ਧਰਮ ਉਹ ਸ਼ੁਰੂ ਹੋ ਰਿਹਾ। ਤਾਂ ਸਭ ਤੋਂ ਪਹਿਲਾਂ ਸਮਾਂ ਕਿਹੜਾ ਸੀ? ਸਮਾਂ ਸੀ, ਜਿਵੇਂ ਆਪਾਂ ਐਂਸ਼ੀਅੰਟ ਇੰਡੀਆ ਹਿਸਟਰੀ ਪੜ੍ਹਦੇ ਹਾਂ, ਸਾਰਿਆਂ ਨਾਲ ਪਹਿਲਾਂ ਆਪਾਂ ਸਿੰਧੂ ਘਾਟੀ ਸੱਭਿਅਤਾ ਦੀ ਗੱਲ ਕਰਦੇ ਹਾਂ। ਸਿੰਧੂ ਘਾਟੀ ਸੱਭਿਅਤਾ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਵੈਦਿਕ ਏਜ ਦੀ, ਆਰੀਅਨਸ ਦੇ ਆਉਣ ਦੀ। ਉਹ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੀ ਲੇਟਰ ਵੈਦਿਕ ਏਜ ਦੀ। ਤਾਂ ਲੇਟਰ ਵੈਦਿਕ ਏਜ ਦਾ ਜਿਹੜਾ ਪੀਰੀਅਡ ਸੀ ਉਹ ਲਗਭਗ 1000 to 600 BC ਤੋਂ ਭਾਵ ਹੈ ਇੱਥੇ ਬਿਫੋਰ ਕ੍ਰਾਈਸਟ ਤੋਂ ਭਾਵ ਹੈ ਈਸਾ ਦੇ ਜਨਮ ਤੋਂ, ਯੀਸ਼ੂ ਮਸੀਹ ਦੇ ਜਨਮ ਤੋਂ 600 ਸਾਲ ਪਹਿਲਾਂ। ਜੇ ਇਹਦੇ ਵਿੱਚ ਵੀ ਕਿਸੇ ਨੂੰ ਕੋਈ ਪ੍ਰੋਬਲਮ ਹੈ ਤਾਂ ਇਹਦੇ ਬਾਰੇ ਵੀ ਥੋੜ੍ਹਾ ਜਿਹਾ ਮੈਂ ਦੱਸ ਦੇਵਾਂ ਕਿ ਈਸਾ ਦਾ ਜਨਮ ਹੋਇਆ ਉਸਨੂੰ ਆਪਾਂ ਇੱਕ ਬੇਸਲਾਈਨ ਮੰਨਦੇ ਹਾਂ। ਉਸ ਤੋਂ ਆਪਾਂ ਪਿਛਲੇ ਦੇ ਸਾਲਾਂ ਨੂੰ ਇਸ ਤਰ੍ਹਾਂ ਯਾਦ ਕਰਦੇ ਹਾਂ ਕਿ ਈਸਾ ਤੋਂ 100 ਸਾਲ ਪਹਿਲਾਂ, ਈਸਾ ਤੋਂ 200 ਸਾਲ ਪਹਿਲਾਂ, ਠੀਕ ਹੈ ਜੀ। ਅਤੇ ਇਸ ਤੋਂ ਬਾਅਦ ਵਾਲੇ ਸਾਲਾਂ ਨੂੰ ਅਸੀਂ ਯਾਦ ਕਰਦੇ ਹਾਂ AD ਦੇ ਤੌਰ 'ਤੇ, ਜੋ ਅੱਜ ਚੱਲ ਰਿਹਾ AD 2020, ਠੀਕ ਹੈ ਜੀ। AD ਦਾ ਭਾਵ ਹੁੰਦਾ ਅਨੋ ਡੋਮੈਨੀ ਇਨ ਦਾ ਈਅਰ ਆਫ ਆਰ ਲਾਰਡ। ਬਹੁਤ ਤਰ੍ਹਾਂ ਹਰੇਕ ਧਰਮ ਦੇ ਆਪਣੇ ਆਪਣੇ ਕੈਲੰਡਰ ਹਨ, ਜਿਸ ਤਰ੍ਹਾਂ ਕਿ ਮੁਸਲਿਮ ਧਰਮ ਦਾ ਆਪਣਾ ਕੈਲੰਡਰ ਹੈ ਹਿਜਰੀ ਕੈਲੰਡਰ ਕਹਿੰਦੇ ਨੇ ਜੀ, ਠੀਕ ਹੈ ਜੀ। ਸਿੱਖ ਧਰਮ ਦਾ ਆਪਣਾ ਕੈਲੰਡਰ ਹੈ ਨਾਨਕਸ਼ਾਹੀ ਕੈਲੰਡਰ, ਜਿਸ ਤਰ੍ਹਾਂ ਇਹ ਕੈਲੰਡਰ ਹੈ ਅਤੇ 1469 ਦੇ ਵਿੱਚ ਸ਼ੁਰੂ ਹੋਵੇਗਾ ਜਦੋਂ ਗੁਰੂ ਨਾਨਕ ਦੇਵ ਜੀ ਦਾ ਜਨਮ ਹੁੰਦਾ ਹੈ। ਇਸੇ ਤਰ੍ਹਾਂ ਹੀ ਜਿਹੜਾ ਭਾਰਤ ਵਿੱਚ ਭਾਰਤ ਦਾ ਰਾਸ਼ਟਰੀ ਕੈਲੰਡਰ ਹੈ ਸਾਕਾ ਸੰਮਤ, ਠੀਕ ਹੈ। ਤਾਂ ਪੂਰਾ ਇੱਕ ਵੱਖਰਾ ਟੋਪਿਕ ਆ, ਵਿਕਰਮ ਸੰਮਤ ਵੀ ਹੈ ਜਿਹੜਾ ਬਹੁਤ ਜ਼ਿਆਦਾ ਯੂਜ਼ ਕੀਤਾ ਜਾਂਦਾ।
ਤਾਂ ਇਹਦੇ ਨਾਲ ਤੁਹਾਨੂੰ ਥੋੜ੍ਹਾ ਜਿਹਾ ਆਈਡੀਆ ਹੋ ਗਿਆ ਹੋਵੇਗਾ ਕਿ ਬੀ ਸੀ ਅਤੇ ਏ ਡੀ ਦੇ ਵਿੱਚ ਕੀ ਫਰਕ ਹੈ ਜਿਹੜੇ ਬਿਗਿਨਰਸ ਨੂੰ। ਠੀਕ ਹੈ, ਤਾਂ ਸਮਾਂ ਸੀ 600 BC। ਠੀਕ ਹੈ, ਇਹ ਸਮਾਂ ਸੀਗਾ ਭਾਰਤ ਦੇ ਵਿੱਚ। ਤਾਂ ਹੁਣ ਦੇਖਦੇ ਹਾਂ ਉਸ ਸਮੇਂ ਦੇ ਪੋਲੀਟੀਕਲ, ਸਾਰਿਆਂ ਨਾਲੋਂ ਪਹਿਲਾਂ ਦੇਖਦੇ ਹਾਂ ਰਿਲੀਜੀਅਸ ਹਾਲਾਤ ਕਿਹੋ ਜਿਹੇ ਸਨ। ਹੁਣ ਕੀ ਹੈ, ਵੈਦਿਕ ਏਜ ਗੁਜ਼ਰ ਚੁੱਕੀ ਹੈ। ਵੈਦਿਕ ਏਜ ਦੇ ਵਿੱਚ ਕੀ ਹੋਇਆ, ਜਿਹੜੇ ਮਹਾਨ ਗ੍ਰੰਥ ਸਨ ਰਿਗਵੇਦ, ਯਜੁਰਵੇਦ, ਅਥਰਵੇਦ, ਹੋਰ ਸਾਰੇ ਉਪਨਿਸ਼ਾਦ ਵਗੈਰਾ, ਉਹ ਲਿਖੇ ਜਾ ਚੁੱਕੇ ਨੇ। ਠੀਕ ਹੈ, ਉਸ ਤੋਂ ਬਾਅਦ ਲੇਟਰ ਵੈਦਿਕ ਏਜ ਵੀ ਗੁਜ਼ਰ ਚੁੱਕੀ ਹੈ। ਹੁਣ ਰਿਲੀਜੀਅਸ ਸਟੇਟਸ ਕੀ ਹੋ ਗਿਆ ਕਿ ਜਿਹੜਾ ਕਾਸਟ ਸਿਸਟਮ ਹੈ, ਵਰਨ ਸਿਸਟਮ ਹੈ, ਬਹੁਤ ਜ਼ਿਆਦਾ ਰਿਜਿਡ ਹੋ ਚੁੱਕਿਆ। ਆਪਣੀ ਜਿਹੜੀ ਇਲਾਸਟੀਸਿਟੀ ਸੀ, ਪਹਿਲਾਂ ਵਰਨਾਂ ਦੇ ਵਿੱਚ ਅੱਗੇ ਪਿੱਛੇ ਜਾਇਆ ਜਾ ਸਕਦਾ ਸੀ ਕਿਸੇ ਵਿਅਕਤੀ ਦੇ ਦੁਆਰਾ, ਆਪਣੀ ਸਿੱਖਿਆ ਦੇ ਆਧਾਰ 'ਤੇ, ਆਪਣੇ ਕੰਮਾਂ ਦੇ ਆਧਾਰ 'ਤੇ, ਉਹ ਹੁਣ ਰਿਜਿਡ ਹੋ ਗਿਆ, ਉਹ ਜਨਮ ਦੇ ਆਧਾਰ 'ਤੇ ਹੋ ਚੁੱਕਿਆ ਅਤੇ ਇਸ ਨੂੰ ਬਦਲਣਾ ਹੁਣ ਪੋਸੀਬਲ ਨਹੀਂ ਰਿਹਾ। ਨੰਬਰ 2 'ਤੇ ਕੀ ਹੈ, ਪੋਜੀਸ਼ਨ ਆਫ ਵੂਮੈਨ। ਇਹ ਡਿਟੀਰੀਓਰੇਟ ਹੋ ਚੁੱਕੀ ਹੈ। ਵੈਦਿਕ ਏਜ ਦੇ ਵਿੱਚ ਕੀ ਸੀ, ਭਾਰਤ ਦੇ ਵਿੱਚ ਔਰਤਾਂ ਨੂੰ ਕਾਫੀ ਸਤਿਕਾਰ ਸੀ, ਇੱਥੋਂ ਤੱਕ ਕਿ ਔਰਤ ਪ੍ਰਧਾਨ ਪਰਿਵਾਰ ਵੀ ਹੁੰਦੇ ਸਨ, ਯੱਗ ਵੀ ਉਹਨਾਂ ਤੋਂ ਬਿਨਾਂ ਪੂਰਨ ਨਹੀਂ ਮੰਨੇ ਜਾਂਦੇ ਸਨ। ਪਰ ਹੁਣ ਲੇਟਰ ਵੈਦਿਕ ਏਜ ਦੇ ਵਿੱਚ ਆ ਕੇ ਕੀ, ਔਰਤਾਂ 'ਤੇ ਬੰਦਿਸ਼ਾਂ ਲੱਗਣੀਆਂ ਸਟਾਰਟ ਹੋ ਚੁੱਕੀਆਂ ਨੇ। ਠੀਕ ਹੈ ਜੀ, ਉਹਨਾਂ ਨੂੰ ਘਰ ਦੇ ਅੰਦਰ ਰਹਿਣ ਲਈ ਮਜਬੂਰ ਕੀਤਾ ਜਾਂਦਾ, ਸਿੱਖਿਆ ਤੋਂ ਵੀ ਉਹਨਾਂ ਨੂੰ ਵਾਂਛਿਤ ਕੀਤਾ ਜਾ ਚੁੱਕਾ। ਤਾਂ ਦੂਜੀ ਵੱਡੀ ਜਿਹੜੀ ਉਸ ਸਮੇਂ ਦੀ ਰਿਲੀਜੀਅਸ, ਜਾਂ ਤੁਸੀਂ ਕਹਿ ਲਓ ਸੋਸ਼ਲ, ਆਪਣੇ ਕੋਲ ਸਟੇਟਸ ਪਤਾ ਲੱਗਦਾ ਪੋਜੀਸ਼ਨਸ ਆਫ ਵੂਮੈਨ ਬਾਰੇ। ਵਰਨਾਂ ਦੇ ਵਿੱਚ ਵੀ ਸ਼ੂਦਰਾਜ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ। ਸ਼ੂਦਰਾਜ ਨੂੰ ਕੀ ਹੈ, ਚੌਥੇ ਨੰਬਰ 'ਤੇ ਰੱਖਿਆ ਜਾਂਦਾ ਸਭ ਤੋਂ ਉੱਤੇ, ਬ੍ਰਾਹਮਣ, ਕਸ਼ਤਰੀਆ, ਵੈਸ਼, ਸ਼ੂਦਰ, ਇਹ ਤਿੰਨਾਂ ਬਾਕੀ ਵਰਨਾਂ ਦੀ ਸੇਵਾ ਕਰਨ ਲਈ ਬਣੇ ਹਨ। ਉਹਨਾਂ ਨੂੰ ਕੋਈ ਇਨਸਾਨਾਂ ਦਾ ਆਮ ਅਧਿਕਾਰ, ਜਿਹੜੇ ਆਮ ਅਧਿਕਾਰ ਨੇ ਆਪਾਂ ਨੂੰ, ਉਹ ਵੀ ਨਹੀਂ ਪ੍ਰਾਪਤ ਸਨ ਇਸ ਸੁਸਾਇਟੀ ਦੇ ਵਿੱਚ। ਇਸ ਤੋਂ ਬਾਅਦ ਜਿਹੜੀ ਚੌਥੀ ਗੱਲ ਆਉਂਦੀ ਹੈ ਜੀ ਨਿਕਲ ਕੇ, ਕਿ ਬ੍ਰਾਹਮਣਸ ਦੀ ਡੋਮੀਨੇਸ਼ਨ ਸੀ। ਬ੍ਰਾਹਮਣ ਕੌਣ ਸਨ, ਵਰਨਾ ਸਿਸਟਮ ਦੇ ਵਿੱਚ ਸਭ ਨਾਲ ਉੱਪਰਲੀ ਡੰਡੇ 'ਤੇ ਬਿਰਾਜਮਾਨ। ਤਾਂ ਇਹ ਪ੍ਰੀਸਟ ਕਲਾਸ ਸੀ, ਬਹੁਤ ਸਾਰੀਆਂ ਪ੍ਰਿਵਲੇਜਸ ਸੀ ਇਹਦੇ ਕੋਲ। ਠੀਕ ਹੈ ਜੀ, ਵੱਡੇ ਵੱਡੇ ਇਹ ਯੱਗ ਕਰਦੇ ਸਨ, ਦਾਨ ਦਕਸ਼ਣਾ ਲੈਂਦੇ ਸਨ। ਤਾਂ ਧਰਮ ਦੇ ਉੱਤੇ, ਸਿੱਖਿਆ ਦੇ ਉੱਤੇ ਇੱਕ ਹਿਸਾਬ ਨਾਲ ਇੱਕ ਅਧਿਕਾਰ ਸੀ, ਇੱਥੋਂ ਤੱਕ ਕਿ ਕਸ਼ਤਰੀਆ ਤੋਂ ਵੀ ਉੱਤੇ ਸਨ ਜਿਹੜੀ ਉਸ ਸਮੇਂ ਦੀ ਰੂਲਿੰਗ ਕਲਾਸ। ਠੀਕ ਹੈ ਜੀ, ਇਹ ਤਾਂ ਹੋ ਗਏ ਉਸ ਸਮੇਂ ਦੇ ਜੀ ਆਪਣੇ ਰਿਲੀਜੀਅਸ ਹਾਲਾਤ। ਹੁਣ ਆਪਾਂ ਗੱਲ ਕਰਦੇ ਹਾਂ ਪੋਲੀਟੀਕਲ, ਇਕਨੋਮਿਕ ਪੋਲੀਟੀਕਲ ਹਾਲਾਤਾਂ ਦੀ। ਤਾਂ 600 BC ਦਾ ਜਿਹੜਾ ਸਮਾਂ ਹੈ ਭਾਰਤ ਦੇ ਵਿੱਚ, ਇਸ ਸਮੇਂ ਕੀ ਹੁੰਦਾ ਹੈ ਕਿ ਜਿਹੜੀ ਆਰਥਿਕ ਅਤੇ ਰਾਜਨੀਤਿਕ ਗਤੀਵਿਧੀਆਂ ਦਾ ਕੇਂਦਰ ਹੈ ਉਹ ਨੌਰਥ ਵੈਸਟ ਤੋਂ, ਜਿਹੜਾ ਕਿ ਪੰਜਾਬ ਵਾਲਾ ਇਲਾਕਾ ਹੈ, ਪਾਕਿਸਤਾਨ, ਪੰਜਾਬ ਜਾਂ ਅਫਗਾਨਿਸਤਾਨ, ਇਹ ਸਾਰਾ ਇਲਾਕਾ ਇੱਥੋਂ ਸ਼ਿਫਟ ਹੋ ਕੇ ਕਿੱਧਰ ਨੂੰ ਚਲਾ ਗਿਆ ਜੀ, ਈਸਟ ਬਨੀ ਨੂੰ, ਈਸਟਰਨ ਬਿਹਾਰ, UP, ਇਸ ਏਰੀਏ ਦੇ ਵਿੱਚ ਚਲਾ ਗਿਆ। ਭਾਵ ਕੀ ਹੈ, ਸੱਭਿਅਤਾ ਹੁਣ ਇੱਧਰ ਨੂੰ ਥਿਰ ਗਈ ਹੈ। ਕਾਰਨ ਕੀ ਹੈ ਇੱਧਰ ਨੂੰ ਆਉਣ ਦਾ, ਕਿ ਇੱਕ ਤਾਂ ਇੱਥੋਂ ਦੀ ਸੋਇਲ ਸੀ ਉਹ ਫਰਟਾਈਲ ਸੀ। ਠੀਕ ਹੈ, ਫਰਟਾਈਲ ਸੋਇਲ ਸੀ, ਤਾਂ ਖੇਤੀ ਕਰਨ ਲਈ ਬਹੁਤ ਜ਼ਿਆਦਾ ਚੰਗੀ ਸੋਇਲ ਸੀ ਅਤੇ ਇੱਥੇ ਖੇਤੀ ਦੇ ਵਿੱਚੋਂ ਪੈਦਾਵਾਰ ਵੀ ਜ਼ਿਆਦਾ ਹੁੰਦੀ ਸੀ। ਨੰਬਰ 2 'ਤੇ ਕੀ ਹੈ ਜੀ, UP ਬਿਹਾਰ ਦੇ ਵਿੱਚ ਆਇਰਨ ਦੀ ਬਹੁਤ ਉਪਲਬਧਤਾ ਹੈ, ਆਇਰਨ ਮਾਈਨਸ ਸੀਗੀਆਂ। ਆਇਰਨ ਮਾਈਨਸ ਹੋਣ ਦੇ ਕਾਰਨ ਕੀ ਆ, ਆਇਰਨ ਟੂਲ ਸੀਗੇ ਉਹ ਬਣਾਉਣੇ ਸੌਖੇ ਸਨ, ਆਇਰਨ ਟੂਲ ਨਾਲ ਥਿੱਕ ਫੋਰੈਸਟ ਸੀ ਉਹਨਾਂ ਨੂੰ ਕਲੀਅਰ ਕੀਤਾ ਜਾ ਸਕਦਾ ਸੀ, ਵਧੀਆ ਵੈਪਨ ਬਣਾਏ ਜਾ ਸਕਦੇ ਸਨ। ਤਾਂ ਓਬਵੀਅਸ ਸੀ ਆ ਕਿ ਇੱਧਰ ਨੂੰ ਹੀ ਜਿਹੜੀ ਅਰਬਨਾਈਜੇਸ਼ਨ ਆ ਉਹ ਹੋਊਗੀ, ਅਤੇ ਰੀਅਰਬਨਾਈਜੇਸ਼ਨ ਭਾਰਤ ਦੀ ਸਟਾਰਟ ਹੋ ਚੁੱਕੀ ਸੀ। ਰੀਅਰਬਨਾਈਜੇਸ਼ਨ ਕਾਹਤੋਂ ਕਹਿ ਰਹੇ ਹਾਂ ਆਪਾਂ, ਕਿਉਂਕਿ ਪਹਿਲੀ ਵਾਰ ਭਾਰਤ ਦੇ ਵਿੱਚ ਅਰਬਨ ਸੱਭਿਅਤਾ ਵਿਕਸਿਤ ਹੋਈ ਸੀਗੀ, ਸਿੰਧੂ ਘਾਟੀ ਦੀ ਸੱਭਿਅਤਾ। ਪਰ ਉਸ ਸੱਭਿਅਤਾ ਦੇ ਚਲੇ ਜਾਣ ਤੋਂ ਬਾਅਦ ਭਾਰਤ ਫਿਰ ਰੂਰਲ ਇਕਾਨਮੀ ਬੰਨੀ ਪਰਤ ਗਿਆ। ਹੁਣ ਦੁਬਾਰਾ ਭਾਰਤ ਦੇ ਵਿੱਚ ਸ਼ਹਿਰ ਬਣਨੇ ਸਟਾਰਟ ਹੋ ਗਏ ਹਨ, ਵੱਡੇ ਵੱਡੇ ਸ਼ਹਿਰ ਸਾਡੇ ਸਾਹਮਣੇ ਨਿਕਲ ਕੇ ਸਾਹਮਣੇ ਆ ਰਹੇ ਹਨ। ਕਿਉਂ ਆ ਰਹੇ ਹਨ, ਕਿਉਂਕਿ ਐਗਰੀਕਲਚਰ ਸਰਪਲਸ ਆ ਰਿਹਾ, ਐਗਰੀਕਲਚਰ ਸਰਪਲਸ ਆਉਣ ਦੇ ਨਾਲ ਟ੍ਰੇਡ ਫਲੋਰਿਸ਼ ਕਰ ਰਹੀ ਹੈ, ਅਤੇ ਟ੍ਰੇਡ ਦੇ ਜਿਹੜੇ ਸੈਂਟਰ ਸਨ ਉੱਥੇ ਆ ਕੇ ਲੋਕ ਬਾਹਰੋਂ ਵੱਸ ਰਹੇ ਨੇ, ਅਤੇ ਆਬਾਦੀ ਵੀ ਵੱਧਦੀ ਜਾ ਰਹੀ ਹੈ ਉਹਨਾਂ ਸ਼ਹਿਰਾਂ ਦੀ। ਠੀਕ ਹੈ, ਰੀਅਰਬਨਾਈਜੇਸ਼ਨ ਸਟਾਰਟ ਹੋ ਚੁੱਕੀ ਆ। ਹੁਣ
ਇਹ ਸਾਰੀਆਂ ਵਜ੍ਹਾਵਾਂ ਦੀ ਕਰਕੇ ਜਿਹੜੇ ਉਸ ਸਮੇਂ ਦੇ ਕਿੰਗਡਮ ਨੇ, ਰਾਜੇ ਨੇ, ਪੋਲੀਟੀਕਲ ਐਸਟੈਬਲਿਸ਼ਮੈਂਟ ਨੇ, ਉਹਨਾਂ ਕੋਲ ਪੈਸਾ ਆਉਣਾ ਸਟਾਰਟ ਹੋ ਗਿਆ। ਤਾਂ ਜਦੋਂ ਕਿਸੇ ਰਾਜੇ ਕੋਲ ਪੈਸਾ ਆਉਣਾ ਸਟਾਰਟ ਹੋ ਜਾਂਦਾ ਤਾਂ ਉਹ ਸਟੈਂਡਿੰਗ ਆਰਮੀ ਰੱਖ ਸਕਦਾ। ਤਾਂ ਰਾਜਿਆਂ ਨੇ ਆਪਣੀ ਸਟੈਂਡਿੰਗ ਆਰਮੀ ਰੱਖਣੀ ਇੱਕ ਕਹਿ ਸਕਦੇ ਪ੍ਰੈਕਟਿਸ ਬਣ ਗਈ ਸੀ ਕਿ ਹੁਣ ਹਰੇਕ ਰਾਜੇ ਕੋਲ ਆਪਣੀ ਸਟੈਂਡਿੰਗ ਆਰਮੀ ਆ, ਠੀਕ ਹੈ, ਜਿਹਨਾਂ ਨੂੰ ਪੇ ਕਰਦਾ। ਅਤੇ ਜਿਹੜਾ ਕਲਾਨ ਸਿਸਟਮ ਸੀ ਪੁਰਾਣਾ, ਛੋਟੇ ਛੋਟੇ ਕਬੀਲੇ ਹੁੰਦੇ ਸਨ, ਉਹ ਹੁਣ ਲਗਭਗ ਖਤਮ ਹੋ ਚੁੱਕਿਆ ਭਾਰਤ ਦੇ ਵਿੱਚ। ਅਤੇ ਇਹਦੇ ਨਾਲ ਕੀ ਹੁੰਦਾ, ਹੁਣ ਭਾਰਤ ਦੇ ਵਿੱਚ ਕਿੰਗਡਮ ਸਨ ਜਿਹੜੇ ਜਨਪਦ ਸਨ, ਇਹਨਾਂ ਨੂੰ ਕਹਿ ਜਾਂਦੇ ਜਨਪਦ, ਠੀਕ ਹੈ। ਤਾਂ ਜਨਪਦਾਂ ਦਾ ਸਾਈਜ਼ ਵੱਡਾ ਹੋ ਰਿਹਾ ਕਿਉਂਕਿ ਉਹਨਾਂ ਕੋਲ ਸਾਧਨ ਵੱਧ ਰਹੇ ਨੇ, ਉਹਨਾਂ ਕੋਲ ਹਥਿਆਰ ਵੱਧ ਰਹੇ ਨੇ, ਉਹਨਾਂ ਕੋਲ ਪੈਸਾ ਵੱਧ ਰਿਹਾ। ਤਾਂ ਹੁਣ ਜਨਪਦ ਮਹਾਂ ਜਨਪਦ ਦੇ ਵਿੱਚ ਕਨਵਰਟ ਹੋ ਰਹੇ ਨੇ। ਠੀਕ ਹੈ ਜੀ, ਮਹਾਂਜਨਪਦ ਕੀ ਹੈ, ਜਿਹੜੇ ਵੱਡੇ ਵੱਡੇ ਉਸ ਸਮੇਂ ਦੇ ਰਾਜ ਸਨ ਉਹਨਾਂ ਨੂੰ ਮਹਾਂਜਨਪਦ ਕਿਹਾ ਜਾਂਦਾ ਸੀ। ਉਸ ਸਮੇਂ ਦੇ ਇਤਿਹਾਸਿਕ ਸਰੋਤਾਂ 'ਤੇ ਜੇ ਨਜ਼ਰ ਮਾਰੀਏ ਤਾਂ ਇਹਨਾਂ ਦੀ ਗਿਣਤੀ ਲਗਭਗ 16 ਸੀ। ਕਿਹੜੇ ਕਿਹੜੇ ਸਨ, ਬੜੇ ਸੌਖੇ ਨੇ, ਮੇਨ ਮੇਨ ਲਿਖਾਂਗੇ ਆਪਣੇ। ਮਗਧ, ਕੁਰੂ, ਅੰਗ, ਕਾਸ਼ੀ, ਗੰਧਾਰ। ਜੇ ਕਿਸੇ ਨੇ ਮਹਾਭਾਰਤ ਦੇਖਿਆ ਹੋਊਗਾ ਤਾਂ ਇਹ ਸਾਰੇ ਬੜੇ ਕਾਮਨ ਨੇਮ ਨੇ, ਗੰਧਾਰ ਰਾਜਸ਼ਕਨੀ, ਕੁਰੂ ਜਿਹੜਾ ਧ੍ਰਿਤਰਾਸ਼ਟਰ ਸੀ ਜਿੱਥੋਂ ਦਾ ਰਾਜਾ, ਅੰਗ ਰਾਜ ਕਰਨ, ਠੀਕ ਹੈ ਜੀ, ਮਗਧ ਦਾ ਜਰਾਸੰਧ ਸੀ ਜਿੱਥੋਂ ਦਾ ਰਾਜਾ। ਤਾਂ ਮਹਾਭਾਰਤ ਕਾਲ ਨਾਲ ਮਿਲਦੇ ਮਿਲਦੇ ਇਹ ਜਿਹੜੇ ਹਨ ਮਹਾਂਜਨਪਦ ਆਪਣੇ ਕੋਲ ਉਸ ਸਮੇਂ ਚੰਗੀ ਤਰ੍ਹਾਂ ਇਸਟੈਬਲਿਸ਼ ਹੋ ਚੁੱਕੇ ਹਨ। ਤਾਂ ਇਹ ਹੋ ਗਏ ਜੀ ਇਕਨੋਮਿਕ ਅਤੇ ਪੋਲੀਟੀਕਲ ਹਾਲਾਤ। ਇਹਦੇ ਵਿੱਚ ਆਪਾਂ ਸੋਸ਼ਲ ਵੀ ਕਵਰ ਕਰ ਗਏ ਨਾਲ ਹੀ ਰਿਲੀਜੀਅਸ ਦੇ ਨਾਲ। ਇਹ ਸਾਰੇ ਹਾਲਾਤ ਸਨ, ਇਹਨਾਂ ਹਾਲਾਤਾਂ ਤੋਂ ਹੁਣ ਕੀ ਕਾਰਨ ਉੱਭਰਦੇ ਹਨ, ਕੀ ਰੀਜ਼ਨਸ ਹਨ ਜਿਨ੍ਹਾਂ ਕਰਕੇ ਮਹਾਤਮਾ ਬੁੱਧ ਦਾ ਆਗਮਨ ਇੱਕ ਨਵੇਂ ਧਰਮ ਦੇ ਜਨਮ ਨਹੀਂ ਲੈ ਗਿਆ ਸਨ, ਉਹਨਾਂ 'ਤੇ ਨਿਗਾਹ ਮਾਰਦੇ। ਜਿਵੇਂ ਕਿ ਮੈਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕਿਆ ਕਿ ਬ੍ਰਾਹਮਣ ਦੀ ਡੋਮੀਨੇਸ਼ਨ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਪਰ ਹੁਣ ਵੱਡੇ ਵੱਡੇ ਰਾਜ ਹੋਣ ਕਰਕੇ ਇੱਕ ਹੋਰ ਜਿਹੜਾ ਵਰਨ ਸਿਸਟਮ ਦੇ ਵਿੱਚ ਲੈਡਰ ਆ, ਕਸ਼ਤਰੀ ਆ, ਉਹ ਵੀ ਉੱਪਰ ਉੱਠ ਚੁੱਕਿਆ। ਤਾਂ ਬ੍ਰਾਹਮਣ ਦੀ ਡੋਮੀਨੇਸ਼ਨ ਨੂੰ ਹੁਣ ਉਹ ਇੱਕ ਚੈਲੰਜ ਦੇ ਰਿਹਾ ਕਿ ਨਹੀਂ, ਹੁਣ ਸਾਡੇ ਕੋਲ ਵੀ ਓਨੇ ਹੀ ਸਾਧਨ ਹਨ, ਸਾਡੇ ਕੋਲ ਵੀ ਓਨੀ ਹੀ ਪਾਵਰ ਆ, ਤਾਂ ਬ੍ਰਾਹਮਣ ਹੀ ਉੱਤੇ ਕਿਉਂ? ਤਾਂ ਆਟੋਮੈਟਿਕਲੀ ਇੱਕ ਰਿਜੈਕਸ਼ਨ ਖੜੀ ਹੁੰਦੀ ਆ ਕਸ਼ਤਰੀਆ ਦੇ ਵਿੱਚ, ਕਿਹਦੇ ਅਗੇਂਸਟ? ਬ੍ਰਾਹਮਣ ਡੋਮੀਨੇਸ਼ਨ ਦੇ ਵਿੱਚ ਅਗੇਂਸਟ। ਠੀਕ ਹੈ ਜੀ, ਇਹ ਰਿਜੈਕਸ਼ਨ ਕਾਹਦੇ ਬਾਰੇ ਹੈ ਕਿ ਧਰਮ 'ਤੇ ਉਹਨਾਂ ਦਾ ਹੱਕ ਨਹੀਂ ਹੈ, ਉਹਨਾਂ ਨੂੰ ਉਹ ਪ੍ਰਿਵਲੇਜਸ ਇਕੱਲੀਆਂ ਉਹਨਾਂ ਦੇ ਲਈ ਨਹੀਂ ਹਨ, ਸਾਰਿਆਂ ਦੇ ਲਈ ਹਨ। ਤਾਂ ਇਹ ਜਾਣ ਕੇ ਹੈਰਾਨੀ ਨਹੀਂ ਹੋਵੇਗੀ ਕਿ ਜਿਹੜੇ ਇਹ ਮਹਾਤਮਾ ਬੁੱਧ ਸਨ ਜਾਂ ਉਸ ਸਮੇਂ ਦੇ ਦੂਜੇ ਧਰਮ ਜੋ ਸ਼ੁਰੂ ਹੋਇਆ ਜੈਨ ਧਰਮ, ਮਹਾਂਵੀਰ ਜੈਨ, ਠੀਕ ਹੈ ਜੀ, ਉਹ ਦੋਵੇਂ ਕਸ਼ਤਰੀਆ ਕਲੈਨ ਨਾਲ ਸੰਬੰਧ ਰੱਖਦੇ ਸਨ। ਤਾਂ ਆਟੋਮੈਟਿਕਲੀ ਸੀ ਕਿ ਬ੍ਰਾਹਮਣ ਦੀ ਜਿਹੜੀ ਅਥਾਰਟੀ ਸੀ, ਜਿਹੜੀ ਉਹਨਾਂ ਦੀ ਪ੍ਰਿਵਲੇਜ ਸੀ, ਉਹਨਾਂ ਨੂੰ ਹੁਣ ਸੁਸਾਇਟੀ ਰਿਜੈਕਟ ਕਰ ਰਹੀ ਸੀ। ਦੂਜਾ ਕੀ ਹੈ ਜੀ, ਐਨੀਮਲ ਸੈਕਰੀਫਾਈਸ। ਠੀਕ ਹੈ, ਜਿਹੜੀ ਉਸ ਸਮੇਂ ਦੀ ਪ੍ਰੀਸਟ ਕਲਾਸ ਸੀ ਉਹ ਕੀ ਕਰਦੀ ਸੀ, ਵੱਡੇ ਵੱਡੇ ਯੱਗ ਕਰਦੀ ਸੀ, ਵੱਡੇ ਵੱਡੇ ਯੱਗ ਕਰਦੀ ਸੀਗੀ। ਥੋੜ੍ਹਾ ਜਿਹਾ ਮੈਂ ਪਿੱਛੇ ਲੈ ਚੱਲਾਂ ਤੁਹਾਨੂੰ, ਤਾਂ ਵੈਦਿਕ ਏਜ ਦੇ ਵਿੱਚ ਜਦੋਂ ਰਿਗਵੇਦ ਲਿਖੇ ਗਏ ਉਦੋਂ ਕਿਹੜੇ ਕਿਹੜੇ ਜਿਹੜੇ ਦੇਵਤੇ ਸਨ, ਜਿਵੇਂ ਇੰਦਰਾ, ਅਗਨੀ, ਇਹਨਾਂ ਦੇਵਤਿਆਂ ਦੀ ਬੜੀ ਅਹਿਮੀਅਤ ਸੀ। ਪਰ ਜਿਵੇਂ ਜਿਵੇਂ ਲੇਟਰ ਵੈਦਿਕ ਏਜ ਆਉਂਦੀ ਗਈ, 600 BC ਦੇ ਸਮੇਂ ਦੇ ਆਪਾਂ ਕਰੀਬ ਪਹੁੰਚਦੇ ਗਏ, ਤਾਂ ਇਹਨਾਂ ਦੇਵਤਿਆਂ ਦੀ ਜਿਹੜੀ ਪ੍ਰੋਮੀਨੈਂਸ ਸੀ ਉਹ ਘੱਟ ਗਈ। ਤਾਂ ਨਵੇਂ ਦੇਵਤੇ ਕੁਛ ਨਿਕਲ ਕੇ ਆਉਂਦੇ ਹਨ, ਜਿਵੇਂ ਪ੍ਰਜਾਪਤੀ, ਕ੍ਰੀਏਟਰ ਕਹਿੰਦੇ ਨੇ, ਜਾਂ ਰੁਦਰਾ, ਕਹਿੰਦੇ ਨੇ ਲਾਰਡ ਆਫ ਐਨੀਮਲਸ। ਇਹਨਾਂ ਦੇਵਤਿਆਂ ਦੀ ਪੂਜਾ ਹੁਣ ਸ਼ੁਰੂ ਹੋ ਚੁੱਕੀ ਹੈ, ਇਹਨਾਂ ਦੀ ਪ੍ਰੋਮੀਨੈਂਸ ਘੱਟ ਚੁੱਕੀ ਹੈ, ਅਤੇ ਇਹਨਾਂ ਦੇਵਤਿਆਂ ਨੂੰ ਖੁਸ਼ ਕਰਨ ਲਈ ਹੁਣ ਵੱਡੇ ਵੱਡੇ ਯੱਗ ਕੀਤੇ ਜਾਂਦੇ ਨੇ ਪ੍ਰੀਸਟ ਕਲਾਸ ਵੱਲੋਂ ਰਾਜਿਆਂ ਦੇ ਸੰਬੰਧ ਵਿੱਚ। ਜਿਸ ਇਹਨਾਂ ਯੱਗਾਂ ਦੇ ਨਾਮ ਤੁਸੀਂ ਆਮ ਹੀ ਸੁਣੇ ਹੋਣਗੇ, ਜਿਵੇਂ ਕਿ ਹੈ ਅਸ਼ਵ ਮੇਦ ਯੱਗ,
ਅਸ਼ਵ ਮੇਧ ਯੱਗ ਕੀਤਾ ਜਾਂਦਾ ਸੀ ਕਿ ਰਾਜਿਆਂ ਵੱਲੋਂ ਘੋੜਾ ਛੱਡਿਆ ਜਾਂਦਾ ਸੀ ਕਿ ਜਿੱਥੋਂ ਜਿੱਥੋਂ ਦੀ ਲੰਘ ਜਾਏਗਾ ਉਹ ਘੋੜਾ ਰਾਜਿਆਂ ਦਾ ਉਹਨਾਂ ਉਹਨਾਂ ਖੇਤਰਾਂ 'ਤੇ ਅਧਿਕਾਰ ਹੋ ਜਾਏਗਾ ਜਾਂ ਰਾਜਸੂਏ ਯੱਗ ਇਹੋ ਜਿਹੇ ਜਦੋਂ ਵੱਡੇ ਵੱਡੇ ਯੱਗ ਕੀਤੇ ਜਾਂਦੇ ਹਨ ਤਾਂ ਬਹੁਤ ਸਾਰੇ ਐਨੀਮਲ ਵੱਡੇ ਪੱਧਰ 'ਤੇ ਐਨੀਮਲ ਦਾ ਸੈਕਰੀਫਾਈਸ ਕੀਤਾ ਜਾਂਦਾ ਆਹੂਤੀ ਦਿੱਤੀ ਜਾਂਦੀ ਹੈ ਕਿਉਂ ਦਿੱਤਾ ਜਾਂਦਾ ਜਿੰਨੇ ਵੱਡੇ ਜਿੰਨੇ ਜ਼ਿਆਦਾ ਐਨੀਮਲਸ ਮਾਰੇ ਜਾਣਗੇ ਜਿੰਨਾ ਵੱਡਾ ਯੱਗ ਹੋਵੇਗਾ ਓਨਾ ਹੀ ਪ੍ਰੀਸਟ ਨੂੰ ਪੈਸਾ ਮਿਲੇਗਾ ਦਾਨ ਦਕਸ਼ਣਾ ਮਿਲੇਗੀ ਪਰੰਤੂ ਸਮੇਂ ਦੇ ਹਾਲਾਤ ਕੁਝ ਹੋਰ ਮੰਗ ਕਰਦੇ ਸਨ ਐਗਰੀਕਲਚਰ ਫਲੋਰਿਸ਼ ਹੋ ਰਹੀ ਹੈ ਤਾਂ ਐਨੀਮਲ ਹਸਬੈਂਡਰੀ ਨੂੰ ਲੋਕ ਸਾਂਭ ਕੇ ਰੱਖਣਾ ਚਾਹੁੰਦੇ ਹਨ ਚੰਗਾ ਨਹੀਂ ਲੱਗਦਾ ਕਿਸੇ ਨੂੰ ਵੀ ਕਿ ਇੰਨੇ ਵੱਡੇ ਪੱਧਰ 'ਤੇ ਪ੍ਰੀਸਟ ਕਲਾਸ ਨੂੰ ਖੁਸ਼ ਕਰਨ ਲਈ ਪਸ਼ੂ ਮਾਰੇ ਜਾ ਰਹੇ ਹਨ ਤਾਂ ਇੱਕ ਅਜਿਹੇ ਧਰਮ ਦੀ ਨੀਡ ਸਾਨੂੰ ਦਿਸ ਰਹੀ ਆ ਜਿਹਦੇ ਵਿੱਚ ਇਹ ਸਾਰਾ ਕੰਮ ਨਾ ਹੁੰਦਾ ਹੋਵੇ ਐਨੀਮਲ ਸੈਕਰੀਫਾਈਸ ਨਾ ਹੁੰਦੇ ਹੋਣ ਠੀਕ ਹੈ ਜੀ ਤਾਂ ਤੀਜਾ ਵੱਡਾ ਜਿਹੜਾ ਰੀਜ਼ਨ ਨਿਕਲ ਕੇ ਆਉਂਦਾ ਜੀ ਮਰਕੈਂਟਾਈਲ ਗਰੁੱਪਸ ਸਮਾਜ ਦੇ ਵਿੱਚ ਖੇਤੀ ਦਾ ਸਰਪਲਸ ਵਧਿਆ ਸਮਾਜ ਦੇ ਵਿੱਚ ਟ੍ਰੇਡ ਵਧੀ ਅਤੇ ਸਮਾਜ ਦੇ ਵਿੱਚ ਇੱਜ਼ਤ ਵਧੀ ਕਿਹੜੇ ਤਬਕੇ ਦੀ ਜਿਹੜਾ ਵਪਾਰ ਕਰਦਾ ਸੀ ਜਿਹੜਾ ਟ੍ਰੇਡ ਕਰਦਾ ਸੀ ਵੈਸ਼ਿਆ ਤਾਂ ਟ੍ਰੇਡ ਕਰਨ ਵਾਲੇ ਬੰਦਿਆਂ ਨੂੰ ਹਮੇਸ਼ਾ ਕੀ ਚਾਹੀਦਾ ਸਮਾਜ ਦੇ ਵਿੱਚ ਸ਼ਾਂਤੀ ਚਾਹੀਦੀ ਆ ਪੀਸ ਚਾਹੀਦਾ ਫਿਰ ਹੀ ਟ੍ਰੇਡ ਫਲੋਰਿਸ਼ ਹੋ ਸਕਦਾ ਫਿਰ ਹੀ ਟ੍ਰੇਡ ਦੇ ਵਿੱਚੋਂ ਕੁਝ ਉਹਨਾਂ ਨੂੰ ਲਾਭ ਪ੍ਰਾਪਤ ਹੋ ਸਕਦਾ ਹੈ ਤਾਂ ਉਹ ਕੀ ਚਾਹੁੰਦੇ ਸਨ ਸ਼ਾਂਤੀ ਚਾਹੁੰਦੇ ਸਨ ਜੰਗਾਂ ਨਹੀਂ ਚਾਹੁੰਦੇ ਸਨ ਮੰਨ ਲਓ ਹੁਣ ਬੰਦ ਲੱਗਿਆ ਬੰਦ ਹੋਇਆ ਵਾ ਜਾਂ ਕਿਸੇ ਕੋਈ ਝਗੜਾ ਚੱਲ ਰਿਹਾ ਤਾਂ ਟ੍ਰੇਡ ਬਿਲਕੁਲ ਠੱਪ ਹੋ ਜਾਂਦੀ ਆ ਤਾਂ ਇੱਕ ਅਜਿਹੇ ਸ਼ਾਂਤੀ ਪਸੰਦ ਧਰਮ ਦੀ ਜਿਹੜਾ ਅਹਿੰਸਾ ਦਾ ਪ੍ਰਚਾਰ ਕਰਦਾ ਹੋਵੇ ਇਸ ਦੀ ਵੀ ਜ਼ਰੂਰਤ ਮਹਿਸੂਸ ਹੋ ਰਹੀ ਹੈ ਸਮਾਜ ਦੇ ਹਾਲਾਤਾਂ ਵਿੱਚ ਕਿਉਂਕਿ ਟ੍ਰੇਡ ਫਲੋਰਿਸ਼ ਹੋ ਰਿਹਾ ਠੀਕ ਹੈ ਚੌਥਾ ਵੱਡਾ ਕਾਰਨ ਆਉਂਦਾ ਜਿਹੜੇ ਕੰਪਲੈਕਸ ਐਂਡ ਰਿਚੁਅਲਿਸਟਿਕ ਨੇਚਰ ਆਫ ਉਸ ਸਮੇਂ ਦੇ ਧਰਮ ਦਾ ਬੜਾ ਹੀ ਕੰਪਲੈਕਸ ਅਤੇ ਬੜਾ ਹੀ ਕਰਮ ਕਾਂਡਾ ਵਾਲਾ ਨੇਚਰ ਸੀ ਕੰਪਲੈਕਸ ਕੀ ਸੀ ਕਿ ਸਾਰੀ ਜਿਹੜੀ ਧਾਰਮਿਕ ਸਿੱਖਿਆ ਸੀ ਉਹ ਸੰਸਕ੍ਰਿਤ ਦੇ ਵਿੱਚ ਸੀ ਆਮ ਲੋਕਾਂ ਦੀ ਬੋਲੀ ਹੋਰ ਸੀ ਅਤੇ ਬਟ ਟਿਪੀਕਲ ਬੋਲੀ ਸੀ ਲੋਕਾਂ ਨੂੰ ਸਮਝ ਕੁਛ ਨਹੀਂ ਆਉਂਦਾ ਸੀ ਰਿਚੁਅਲਿਸਟਿਕ ਕੀ ਸੀ ਕਿ ਇੰਨੇ ਤਰ੍ਹਾਂ ਦੇ ਯੱਗ ਇੰਨੇ ਤਰ੍ਹਾਂ ਦੀਆਂ ਪ੍ਰੈਕਟਿਸਿਸ ਫੋਲੋ ਕਰਨੀਆਂ ਹੁੰਦੀਆਂ ਸੀ ਕਿ ਆਮ ਬੰਦਾ ਧਰਮ ਨੂੰ ਮੰਨਣ ਦੇ ਬਾਰੇ ਸੋਚ ਵੀ ਨਹੀਂ ਸਕਦਾ ਤਾਂ ਲੋਕਾਂ ਨੂੰ ਵੀ ਆਪਣੀ ਸਪਿਰਚੁਅਲ ਵੈਲਬੀਇੰਗ ਲਈ ਕਿਸੇ ਧਰਮ ਦੀ ਲੋੜ ਮਹਿਸੂਸ ਹੋ ਰਹੀ ਸੀ ਜਿਹੜਾ ਸਿੰਪਲ ਹੋਵੇ ਜਿਸਦੇ ਸਿਧਾਂਤ ਸਿੱਧੇ ਹੋਣ ਠੀਕ ਹੈ ਜੀ ਰਿਚੁਅਲਿਸਟਿਕ ਤੋਂ ਰਹਿਤ ਹੋਵੇ ਆਮ ਲੋਕ ਉਸਨੂੰ ਮੰਨ ਸਕਣ ਠੀਕ ਹੈ ਜੀ ਤਾਂ ਇਹੋ ਜਿਹੇ ਧਰਮ ਦੀ ਲੋੜ ਮਹਿਸੂਸ ਕੀਤੀ ਜਾ ਰਹੀ ਸੀ ਤਾਂ ਇਹ ਚਾਰ ਵੱਡੇ ਕਾਰਨ ਸਨ ਕਿ ਬ੍ਰਾਹਮਣਾਂ ਦੀ ਡੋਮੀਨੇਸ਼ਨ ਨੂੰ ਰਿਜੈਕਟ ਕੀਤਾ ਜਾ ਰਿਹਾ ਸੀ ਐਨੀਮਲ ਸੈਕਰੀਫਾਈਸ ਨੂੰ ਵੀ ਰੋਕਣਾ ਚਾਹੁੰਦੇ ਸਨ ਲੋਕ ਅਤੇ ਮਰਕੈਂਟਾਈਲ ਗਰੁੱਪਸ ਵੀ ਇਹੋ ਜਿਹਾ ਧਰਮ ਚਾਹੁੰਦੇ ਸਨ ਜਿਹੜਾ ਅਹਿੰਸਾ ਦਾ ਪ੍ਰਚਾਰ ਕਰੇ ਅਤੇ ਇੱਕ ਸਿੰਪਲ ਅਤੇ ਅਸੈਟਿਕ ਧਰਮ ਦੀ ਲੋੜ ਸੀ ਲੋਕਾਂ ਤਾਂ ਇਹ ਚਾਰੇ ਕਾਰਨ ਸਾਨੂੰ ਲੈ ਗਏ ਬੁੱਧ ਧਰਮ ਦੇ ਉਥਾਨ ਵੰਨੀ ਅੱਗੇ ਗੱਲ ਕਰਦੇ ਹਾਂ ਜੀ ਬੁੱਧ ਧਰਮ ਬਾਰੇ ਤਾਂ ਬੁੱਧ ਧਰਮ ਬਾਰੇ ਜਦੋਂ ਆਪਾਂ ਗੱਲ ਕਰਾਂਗੇ ਤਾਂ ਸਾਨੂੰ ਮਹਾਤਮਾ ਬੁੱਧ ਬਾਰੇ ਪਹਿਲਾਂ ਗੱਲ ਕਰਨੀ ਪਊਗੀ ਕਿਉਂਕਿ ਉਹੀ ਮੋਢੀ ਸਨ ਬੁੱਧ ਧਰਮ ਦੇ ਅਤੇ ਬੜੇ ਹੀ ਮਹਾਨ ਵਿਅਕਤੀ ਸਨ ਜਿਹੜੇ ਇਸ ਭਾਰਤ ਦੀ ਧਰਤੀ 'ਤੇ ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਗੁਜ਼ਾਰਿਆ ਉਹਨਾਂ ਦੀ ਮਹਾਨਤਾ ਕਿੰਨੀ ਹੈ ਕਿ ਉਹਨਾਂ ਨੂੰ ਲਾਈਟ ਆਫ ਏਸ਼ੀਆ ਕਿਹਾ ਜਾਂਦਾ ਜੀ 19ਵੀਂ ਅਤੇ 20ਵੀਂ ਸਦੀ ਵਿੱਚ ਜਦੋਂ ਬੁੱਧ ਧਰਮ ਬਾਰੇ ਬਾਹਰਲੇ ਵੈਸਟਰਨ ਕੰਟਰੀਜ਼ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਇਸ ਦੀਆਂ ਸਿੱਖਿਆਵਾਂ ਦੀ ਮਹਾਨਤਾ ਨੂੰ ਜਾਣਿਆ ਤਾਂ ਉਹਨਾਂ ਨੇ ਏਸ਼ੀਆ ਦਾ ਚਾਨਣ ਕਹਿ ਕੇ ਬੁੱਧ ਮਹਾਤਮਾ ਬੁੱਧ ਨੂੰ ਸਤਿਕਾਰ ਦਿੱਤਾ ਤਾਂ ਹੁਣ ਆਪਾਂ ਉਹਨਾਂ ਦੇ ਜੀਵਨ ਬਾਰੇ ਜਾਣਨ ਬਾਰੇ ਕੋਸ਼ਿਸ਼ ਕਰਦੇ ਹਾਂ ਬੜਾ ਹੀ ਇੰਪੋਰਟੈਂਟ ਟੌਪਿਕ ਹੈ ਜਦੋਂ ਅਸੀਂ ਉਹਨਾਂ ਦੇ ਜੀਵਨ ਬਾਰੇ ਗੱਲ ਕਰਦੇ ਹਾਂ ਉਹਨਾਂ ਦੇ ਪਰਿਵਾਰ ਬਾਰੇ ਗੱਲ ਕਰਦੇ ਹਾਂ ਕਿਉਂਕਿ ਪੰਜਾਬ ਦੇ ਪੇਪਰ ਨੇ ਜਿਹੜੇ ਉਹਨਾਂ ਵਿੱਚ ਅਕਸਰ ਸਿੱਧੇ ਇਹਨਾਂ ਤੋਂ ਕੁਐਸਚਨ ਪੁੱਛੇ ਜਾਂਦੇ ਆ ਦੂਜੀ ਜਿਹੜੀ ਗੱਲ ਹੈ ਜਦੋਂ ਆਪਾਂ ਉਹਨਾਂ ਦੇ ਜੀਵਨ ਬਾਰੇ ਗੱਲ ਕਰਾਂਗੇ ਤਾਂ ਸਿੱਧੇ ਅਸੀਂ ਫੈਕਟਸ ਨੂੰ ਰੱਟਾ ਨਹੀਂ ਮਾਰਾਂਗੇ ਇੱਕ ਕਹਾਣੀ ਵਜੋਂ ਉਹਨੂੰ ਪੜ੍ਹਾਂਗੇ ਕਿਉਂਕਿ ਜਦੋਂ ਅਸੀਂ ਸਬਜੈਕਟ ਨੂੰ ਇੱਕ ਹਿਸਟਰੀ ਆ ਖਾਸ ਕਰਕੇ ਜਿਹੜਾ ਸਬਜੈਕਟ ਹੈ ਕਹਾਣੀ ਵਜੋਂ ਯਾਦ ਰੱਖਦੇ ਹਾਂ ਤਾਂ ਸਾਨੂੰ ਫੈਕਟ ਯਾਦ ਹੋਣ ਦੇ ਚਾਂਸਸ ਨੇ ਪਰ ਜੇ ਆਪਾਂ ਸਿੱਧਾ ਫੈਕਟ ਰੱਟਣ ਜਾਵਾਂਗੇ ਤਾਂ ਫਿਰ ਨਾ ਸਾਨੂੰ ਕਹਾਣੀ ਯਾਦ ਰਹਿਣੀ ਹੈ ਨਾ ਫੈਕਟ ਯਾਦ ਰਹਿਣੇ ਠੀਕ ਹੈ ਜੀ ਅਤੇ ਕਹਾਣੀ ਵਜੋਂ ਜਿਸ ਤਰ੍ਹਾਂ ਫਿਲਮ ਸਾਨੂੰ ਯਾਦ ਰੱਖਣ ਦੀ ਲੋੜ ਨਹੀਂ ਉਸੇ ਤਰ੍ਹਾਂ ਹੀ ਇਸ ਆਪਾਂ ਟੌਪਿਕ ਨੂੰ ਦੇਖਾਂਗੇ ਤਾਂ ਮਹਾਤਮਾ ਬੁੱਧ ਦਾ ਜਨਮ ਸਾਰਿਆਂ ਨੂੰ ਪਹਿਲਾਂ ਉਹਨਾਂ ਦਾ ਜਨਮ ਦਾ ਸਾਲ ਕਿਹੜਾ ਸੀ 563 BC ਇੱਕ ਰਾਜ ਪਰਿਵਾਰ ਨਾਲ ਸੰਬੰਧਿਤ ਰੱਖਦੇ ਸਨ ਕਿਹੜਾ ਰਾਜ ਪਰਿਵਾਰ ਸੀ ਸਾਕਿਆ ਕਲੈਨ ਸਾਕਿਆ
ਸਾਕਿਆ ਕਲੈਨ ਕਿੱਥੋਂ ਕਿਹੜੇ ਇਲਾਕੇ ਦੇ ਵਿੱਚ ਸੀ? ਇਹ ਸੀ ਕਪਿਲ ਵਸਤੂ, ਇਹਨਾਂ ਦੀ ਰਾਜਧਾਨੀ ਸੀ। ਮਾਡਰਨ ਨੇਪਾਲ ਦਾ ਇਲਾਕਾ ਜੀ। ਉੱਥੋਂ ਦੇ ਜਿਹੜੇ ਰਾਜਾ ਸਨ ਉਹਨਾਂ ਦਾ ਨਾਂ ਸੀ ਸ਼ੁਦੋਧਨ। ਇਹਨਾਂ ਦੇ ਬੇਟੇ ਸਨ, ਇਹਨਾਂ ਦੇ ਘਰ ਮਹਾਤਮਾ ਬੁੱਧ ਦਾ ਜਨਮ ਹੋਇਆ। ਇਹਨਾਂ ਦੀ ਮਾਤਾ ਦਾ ਨਾਮ ਸੀ ਮਹਾਮਾਇਆ। ਓਬੀਅਸਲੀ ਹੈ ਕਿ ਮਹਾਮਾਇਆ ਵੀ ਕਿਸੇ ਰਾਜ ਪਰਿਵਾਰ ਨਾਲ ਸੰਬੰਧ ਰੱਖਦੇ ਹੋਣਗੇ। ਇਹ ਸਨ ਕੁਸਾਲਾ ਡਾਇਨੈਸਟੀ। ਹੁਣ ਮਹਾਤਮਾ ਬੁੱਧ ਦਾ ਜਨਮ ਹੁੰਦਾ ਜੀ, ਅਤੇ ਪਰ ਮਹਾਤਮਾ ਬੁੱਧ ਦੇ ਜਨਮ ਤੋਂ ਸਿਰਫ 7 ਦਿਨਾਂ ਦੇ ਬਾਅਦ ਹੀ ਇਹਨਾਂ ਦੀ ਮਾਤਾ ਦੀ ਮਹਾਮਾਇਆ ਦੀ ਮੌਤ ਹੋ ਜਾਂਦੀ ਹੈ। ਤਾਂ ਮਹਾਤਮਾ ਬੁੱਧ ਦਾ ਪਾਲਣ ਪੋਸ਼ਣ ਕੌਣ ਕਰਦਾ ਜੀ? ਇਹਨਾਂ ਦੀ ਸਟੈਪ ਮਦਰ ਗੌਤਮੀ। ਇਹ ਵੀ ਕੁਸਾਲਾ ਡਾਇਨੈਸਟੀ ਨਾਲ ਸੰਬੰਧ ਰੱਖਦੇ ਸਨ। ਇਨਫੈਕਟ ਮਹਾਮਾਇਆ ਦੀ ਸਕੀ ਭੈਣ ਸਨ। ਦੋਵਾਂ ਭੈਣਾਂ ਦਾ ਵਿਆਹ ਰਾਜਾ ਸ਼ੁਦੋਧਨ ਨਾਲ ਹੋਇਆ ਹੋਇਆ ਸੀ। ਇਹਨਾਂ ਨੂੰ ਕਿਤੇ ਕਿਤੇ ਪ੍ਰਜਾਪਤੀ ਗੌਤਮੀ ਵੀ ਲਿਖ ਦਿੱਤਾ ਜਾਂਦਾ ਸੀ। ਪ੍ਰਜਾਪਤੀ ਗੌਤਮੀ ਉਹਨਾਂ ਦਾ ਪਾਲਣ ਪੋਸ਼ਣ ਕਰਦੇ ਹਨ। ਮਹਾਤਮਾ ਬੁੱਧ ਦੇ ਕਜ਼ਨ ਸਨ, ਚਾਚੇ ਦੇ ਲੜਕੇ ਸਨ ਦੇਵਦਾਸ, ਜਿਹੜੇ ਮਹਾਤਮਾ ਬੁੱਧ ਨੂੰ ਆਪਣਾ ਕੰਪੀਟੀਟਰ ਮੰਨਦੇ ਸਨ ਰਾਜਗੱਦੀ ਲਈ। ਠੀਕ ਹੈ, ਜਨਮ ਸਮੇਂ ਉਹਨਾਂ ਦਾ ਨਾਮ ਮਹਾਤਮਾ ਬੁੱਧ ਨਹੀਂ ਸੀ, ਇਹ ਬਾਅਦ ਦਾ ਨਾਮ ਹੈ। ਉਹਨਾਂ ਦਾ ਨਾਮ ਸੀ ਜੀ ਸਿਧਾਰਥ। ਤਾਂ ਜਿਸ ਸਮੇਂ ਸਿਧਾਰਥ ਦਾ ਜਨਮ ਹੁੰਦਾ ਹੈ, ਰਾਜਾ ਸ਼ੁਦੋਧਨ ਨੂੰ ਕੁਝ ਸਾਧੂ ਆ ਕੇ ਦੱਸਦੇ ਹਨ ਬੱਚੇ ਨੂੰ ਦੇਖ ਕੇ ਕਿ ਜਾਂ ਤਾਂ ਉਹਨਾਂ ਦਾ ਜਿਹੜਾ ਬੇਟਾ ਹੈ ਬਹੁਤ ਵੱਡਾ ਚੱਕਰਵਰਤੀ ਰਾਜਾ ਬਣੇਗਾ ਜਾਂ ਫਿਰ ਬਹੁਤ ਵੱਡਾ ਸਾਧੂ ਬਣੇਗਾ। ਓਬੀਅਸਲੀ ਕੀ ਹੈ ਕਿ ਸ਼ੁਦੋਧਨ ਚਾਹੁੰਗੇ ਕਦੇ ਵੀ ਉਹਨਾਂ ਦਾ ਬੇਟਾ ਸਾਧੂ ਨਾ ਬਣੇ। ਆਪਣੇ ਬੇਟੇ ਨੂੰ ਕੋਈ ਵੀ ਰਾਜਾ ਕੀ ਬਣਾਉਣਾ ਚਾਹੁੰਦਾ? ਇੱਕ ਚੱਕਰਵਰਤੀ ਸਮਰਾਟ ਬਣਾਉਣਾ ਚਾਹੁੰਦਾ, ਬਹੁਤ ਵੱਡਾ ਯੋਧਾ ਬਣਾਉਣਾ ਚਾਹੁੰਦਾ। ਤਾਂ ਹੁਣ ਉਹ ਸੋਚਦੇ ਨੇ ਕਿ ਸਿਧਾਰਥ ਨੂੰ ਕਿਸ ਤਰ੍ਹਾਂ ਬਚਾਇਆ ਜਾਵੇ ਇੱਕ ਬਹੁਤ ਵੱਡਾ ਸਾਧੂ ਬਣਨ ਤੋਂ। ਤਾਂ ਉਸ ਤੋਂ ਬਾਅਦ ਉਹਨਾਂ ਨੂੰ ਸਿਆਣੇ ਬੰਦੇ ਰਹਿ ਦਿੰਦੇ ਹਨ ਕਿ ਸਾਧੂ ਬੰਦਾ ਕਦੋਂ ਬਣਦਾ? ਜਦੋਂ ਦੁੱਖ ਦੇਖਦਾ, ਜਦੋਂ ਉਸਦੇ ਮਨ ਦੇ ਵਿੱਚ ਵੈਰਾਗ ਉੱਠਦਾ। ਇਸ ਲਈ ਕੀ ਹੁੰਦਾ ਹੈ, ਉਹ ਕੀ ਕਰਦੇ ਹਨ, ਮਹਾਤਮਾ ਬੁੱਧ ਦੁੱਖਾਂ ਨੂੰ ਨਾ ਦੇਖ ਸਕਣ, ਕਪਿਲ ਵਸਤੂ ਦੇ ਵਿੱਚੋਂ ਦੁੱਖਾਂ ਨੂੰ ਦੂਰ ਕਰਨ ਲਈ ਇੱਕ ਸਕੀਮ ਬਣਾਉਂਦੇ ਹਨ। ਸਕੀਮ ਕੀ ਹੈ ਜੀ, ਕਿ ਦੁੱਖ ਕਿਹਨਾਂ ਨੂੰ ਹੁੰਦੇ ਹਨ? ਬਿਮਾਰ ਲੋਕਾਂ ਨੂੰ, ਫਿਜ਼ੀਕਲੀ ਹੈਂਡੀਕੈਪਡ ਜਿਹੜੇ ਲੋਕ ਹਨ। ਠੀਕ ਹੈ, ਤਾਂ ਇਹਨਾਂ ਸਾਰੇ ਲੋਕਾਂ ਨੂੰ ਕੀ ਹੈ, ਕਪਿਲ ਵਸਤੂ ਤੋਂ ਬਾਹਰ ਭੇਜ ਦਿੱਤਾ ਜਾਂਦਾ ਹੈ। ਕਿਸ ਲਈ? ਤਾਂ ਕਿ ਮਹਾਤਮਾ ਬੁੱਧ ਜਾਂ ਸਿਧਾਰਥ ਕਦੇ ਵੀ ਇਹਨਾਂ ਨੂੰ ਦੇਖਣ ਅਤੇ ਉਹਨਾਂ ਨੂੰ ਦੁੱਖਾਂ ਦਾ ਅਹਿਸਾਸ ਨਾ ਹੋਵੇ। ਪਿੱਛੇ ਆਪਾਂ ਇੱਕ ਨਿੱਕਾ ਜਿਹਾ ਫੈਕਟ ਮਿਸ ਕਰ ਗਏ ਕਿ ਕਪਿਲ ਵਸਤੂ ਭਾਵੇਂ ਉਹਨਾਂ ਦੀ ਰਾਜਧਾਨੀ ਸੀ ਸਾਖਿਆ ਕਲੈਨ ਦੀ, ਪਰੰਤੂ ਮਹਾਤਮਾ ਬੁੱਧ ਦਾ ਜਨਮ ਜਾਂ ਸਿਧਾਰਥ ਦਾ ਜਨਮ ਕਪਿਲ ਵਸਤੂ ਵਿੱਚ ਨਹੀਂ ਹੋਇਆ ਸੀ, ਉਹਨਾਂ ਦਾ ਜਨਮ ਲੁੰਬਨੀ ਦੇ ਵਿੱਚ ਹੋਇਆ ਸੀ। ਲੁੰਬਨੀ ਵਨ ਜਾਂ ਲੁੰਬਨੀ ਫੋਰੈਸਟ, ਲੁੰਬਨੀ ਵੀ ਇਕੱਲੇ ਹੀ ਆ ਜਾਂਦਾ ਕਈ ਵਾਰੀ, ਇਹ ਵੀ ਨੇਪਾਲ ਦੇ ਵਿੱਚ ਆ ਜਾਂਦਾ। ਠੀਕ ਹੈ, ਸਿਧਾਰਥ ਨੂੰ ਦੁੱਖ ਨਾ ਦਿਸਣ, ਇਸ ਲਈ ਇਹ ਸਾਰੇ ਵਿਅਕਤੀਆਂ ਨੂੰ ਕਪਿਲ ਵਸਤੂ ਤੋਂ ਬਾਹਰ ਇੱਕ ਨਵਾਂ ਨਗਰ ਵਸਾ ਕੇ ਉੱਥੇ ਵਸਾ ਦਿੱਤਾ ਜਾਂਦਾ ਹੈ ਅਤੇ ਸਿਧਾਰਥ ਦਾ ਪਾਲਣ ਪੋਸ਼ਣ ਸਟਾਰਟ ਕੀਤਾ ਜਾਂਦਾ। ਉਹਨਾਂ ਨੂੰ ਚੰਗੀ ਸਿੱਖਿਆ ਦਿੱਤੀ ਜਾਂਦੀ ਹੈ, ਪਰ ਉਹਨਾਂ ਨੂੁੰ ਹਰ ਵਕਤ ਐਸ਼ੋ ਆਰਾਮ ਦੇ ਵਿੱਚ ਰੱਖਿਆ ਜਾਂਦਾ ਹੈ ਤਾਂ ਕਿ ਦੁੱਖਾਂ ਨੂੰ ਨੇੜੇ ਤੇੜੇ ਵੀ ਨਾ ਦੇਖ ਸਕਣ। ਤਾਂ ਹੁਣ ਉਹਨਾਂ ਦਾ ਦੋਸਤ ਕਮ ਚੈਰੀਟਰੀਅਰ ਜਿਹੜਾ ਉਹਨਾਂ ਦਾ ਸਾਰਥੀ ਹੁੰਦਾ, ਉਹਦਾ ਨਾਂ ਹੈ ਜੀ ਚੰਨਾ। ਉਹਨਾਂ ਦਾ ਜਿਹੜਾ ਫੇਵਰੇਟ ਹਾਰਸ ਹੈ ਜੀ, ਉਹਦਾ ਨਾਂ ਹੈ ਜੀ ਕੰਥਕ। ਚੰਨਾ ਉਹਨਾਂ ਦਾ ਬੈਸਟ ਫਰੈਂਡ ਵੀ ਹੈ ਅਤੇ ਚੈਰੀਏਟਰ ਵੀ ਆ, ਠੀਕ ਹੈ, ਸਾਰਥੀ ਵੀ ਹੈ, ਕੰਥਕ ਉਹਨਾਂ ਦਾ ਹਾਰਸ ਹੈ। ਤਾਂ ਇਸ ਤਰ੍ਹਾਂ ਜੀਵਨ ਦੇ ਸਾਲ ਗੁਜ਼ਰਦੇ ਜਾਂਦੇ ਨੇ ਜੀ, ਮਹਾਤਮਾ ਬੁੱਧ ਹੋ ਜਾਂਦੇ ਨੇ 16 ਸਾਲ ਦੇ। ਸੋਲ੍ਹਾਂ ਸਾਲ ਦੀ ਉਮਰ ਦੇ ਵਿੱਚ ਉਹਨਾਂ ਦੀ ਮੈਰਿਜ ਕਰ ਦਿੱਤੀ ਜਾਂਦੀ ਹੈ ਯਸ਼ੋਧਰਾ। ਉਹਨਾਂ ਦੇ ਇੱਕ ਬੇਟਾ ਵੀ ਹੁੰਦਾ, ਉਸਦਾ ਨਾਮ ਹੁੰਦਾ ਜੀ ਰਾਹੁਲ।
जिन्ने भी नाँ लिखे हैं सीधे क्वेश्चन पंजाब एग्जाम के आया वा कितने उन्होंने जन्म आया लुंबिनी कपिल वस्तु बारे आया वा साख्या कलान बारे आया वा तो ये सारे नाम बड़े इंपॉर्टेंट ने जिन्हें भी नाम आप मैनशन किए तो हूँ उन्हों का बेटा भी हो चुका वह नाम है राहुल। इस तरह जीवन के साल गुजरते जाते हैं। हूँ की है जी महात्मा बुद्ध की उम्र हो जाती है 29 साल। उन्ती साल की उम्र के जाके एक दिन चरणा नाल कंथक ते घूम रहे सन। वह उन्होंने चार दृश्य दिखाई देते हैं। उही चार दृश्य जिहड़े हमेशा उन्होंने छुपाए गए सन। किहड़े चार दृश्य सन सीकुएंस वाइज ने बड़ी इंपॉर्टेंट घटना है। सारे नाल पहला जी उन्होंने दिखाई देता एक ओल्ड मैन एक बजुर्ग आदमी दिखाई देता। देखते हैं कि सारे ने बजुर्ग हो जाए। फिर उन्होंने दिखाई देता जी एक सिख मैन एक बीमार आदमी दिखाई देता। तीजे नंबर पर उन्होंने दिखाई देता जी एक डेड बॉडी। एक लाश दिखाई देती है। चौथे नंबर पर वो देखते हैं सैटिक एक सन्यासी। यही चार चीज़ा ने जिहड़ियां शुरू तो उन्हां दे पिता उन्हां तो लुकाउंदे आ रहे हैं पर हुण ये चारे दृश्य उन्हां नूं लगातार सीकुएंस दे विच दिखाई दिंदे हन ते उन्हां नूं जीवन दे दुखां बारे पता चलता है। जीवन दे दुखां बारे पता चलता है तां हुण महात्मा बुद्ध दे मन दे विच क्वेश्चन आउंदा है क्योंकि शुरू तो ही उह अजिहे सुभाअ दे सन कि ज्ञान की तलाश दे विच रहिंदे सन। क्वेश्चन आउंदा है कि जीवन दे इन्हां दुखां तों किवें छुटकारा पाया जा सके। इन्हां क्वेश्चनां दी भाल दे विच ही उह 29 साल की उम्र के राजमहल का त्याग कर देंगे। अपने पत्नी अपने परिवार को छड़ के कपिल वस्तु तो चले जाते हैं। इतों कहानी का अगला पार्ट शुरू होता है। हूँ इतने दो इंपॉर्टेंट गल्लां हुई। सारे नाल पहला होया महात्मा बुद्ध का जन्म। इस बुद्धिस्ट स्क्रिप्चर्स दे विच जां होर इमारतां दे विच बड़ी अहमियत नाल दिखाया जाता है जन्म नूं। ठीक है जी किहड़े चिन्ह नाल दिखाया जाता जी लोटस एंड बुल। दूजी इंपॉर्टेंट घटना की हुई है जी उन्होंने चार दृश्य देखे हैं बीमार बुजुर्ग लाश ते सन्यासी। ये चार दृश्यों के कारण की है 29 साल की उम्र के अपना घर छड्ड देंदे हैं। ठीक है जी इस घटना नूं की कहिंदे हैं महाभिनिशीकरण। ग्रेट रेनंसिएशन त्याग बेसिकली इन कि द्वारा दर्शाया जाता जी हॉर्स द्वारा। ठीक है जी तो यह घटनावान भी सानू याद रखनिया हैं। सीधे क्वेश्चन हैं लोटस एंड बुल हॉर्स कहते की हैं जन्म तो महाविनिशिक कर्म। तो 29 साल के घर त्याग कर देंगे। त्याग करन दे बाद कादे विच सच की खोज विच चले जाते हैं। तो सच की खोज लिए पहला उस समय के जिहड़े एस्टैबलिश टीचर हैं। ठीक है जी उन्हां कोले जाते हैं। तो उस समय भारत के सब ना जिहड़े मशहूर गुरु सन उन्हां दे विच सन पहला नाम आता जी अलार कलान। इन्हां कोले जाते हैं इन्हां तो अपने सवाल सवालों का उत्तर जानने की कोशिश करते हैं कि दुखों तो मनुखी जीवन के किवें मुक्त हो होया जा सके। अलार कलाम उन्होंने की है मैडीटेशन दसते हैं माइंड माइंड के डिसिप्लिन बारे दसते हैं। उन्होंने कुछ वक्त गुजारते हैं पर अनार अलार कलाम तो भी उन्होंने अपने सवालों का उत्तर नहीं मिलता। उस तो बाद अलार कलाम का भी त्याग कर देंगे ने कुछ समय बाद। उदू बाद दूजे जोड़े उस समय के स्टैबलिश टीचर सन उसका नाम से उदाका। रामापुत्ता उदाका रामापुत्ता को चले जाते हैं। उदाका रामापुत्ता तो भी वक् वक् टेक्नीक्स वक् वक् मैडीटेशन सीखते हैं किस तरह दुखों का खात्मा किया जा सके। पर इतों भी उन्होंने ज्ञान की तृप्ति खत्म नहीं होंगी। उदाका रामापुत्ता का भी वह कुछ समय बाद त्याग कर देंगे।
ਇਸ ਤੋਂ ਬਾਅਦ ਉਹਨਾਂ ਦਾ ਮੇਲ ਹੁੰਦਾ ਜੀ ਕੌਂਡਨਾ ਹੈ, ਇੰਗਲਿਸ਼ 'ਚ ਇਹਨੂੰ ਕੌਂਡਨਾਨਾ ਲਿਖਦੇ ਨੇ, ਹਿੰਦੀ 'ਚ ਕੌਂਡਨੇ ਵੀ ਕਹਿ ਦਿੰਦੇ। ਕੌਂਡਨੇ ਅਤੇ ਚਾਰ ਉਸਦੇ ਹੋਰ ਸਾਥੀ ਸਨ, ਇਹਨਾਂ ਨੂੰ ਉਹ ਗੁਰੂ ਧਾਰਦੇ ਹਨ, ਇਹ ਉਹਨਾਂ ਦੇ ਸਾਥੀ ਬਣਦੇ ਨੇ ਬੇਸਿਕਲੀ, ਠੀਕ ਹੈ ਜੀ। ਕੌਂਡਨੇ ਨਾਲ ਮਿਲ ਕੇ ਉਹ ਕੀ ਹੈ, ਸਵੀਅਰ ਆਸਟੈਰਿਟੀ, ਕੀ ਭਾਵ ਹੈ ਜੀ ਸਵੀਅਰ ਆਸਟੈਰਿਟੀ ਤੋਂ, ਕਿ ਸਾਰੇ ਕਾਸੇ ਦਾ ਤਿਆਗ ਕਰ ਦੇਣਾ, ਭੋਜਨ ਅੰਨ ਪਾਣੀ ਕੱਪੜੇ ਜੀਵਨ ਦੀਆਂ ਲੋੜਾਂ ਨੂੰ ਬਿਲਕੁਲ ਜ਼ੀਰੋ ਕਰ ਲੈਣਾ, ਇਸ ਦੀ ਪ੍ਰੈਕਟਿਸ ਕਰਨਾ ਸਟਾਰਟ ਕਰਦੇ ਹਨ। ਕਿਸ ਦੀ ਆਸ ਹੈ ਉਹਦੇ ਵਿੱਚ ਕਿ ਉਹਨਾਂ ਨੂੰ ਸੱਚ ਦੀ ਪ੍ਰਾਪਤੀ ਹੋਵੇਗੀ। ਕੌਂਡਨਾ ਨਾਲ ਮਿਲ ਕੇ ਉਹ ਸਵੀਅਰ ਆਸਟੈਰਿਟੀ ਪ੍ਰੈਕਟਿਸ ਕਰਦੇ ਹਨ, ਇੰਨੀ ਜ਼ਿਆਦਾ ਪ੍ਰੈਕਟਿਸ ਕਰਦੇ ਹਨ ਕਿ ਬਿਲਕੁਲ ਮਰਨ ਕਿਨਾਰੇ ਪਹੁੰਚ ਜਾਂਦੇ ਹਨ, ਪਰ ਉਹਨਾਂ ਨੂੰ ਸੱਚ ਦੀ ਪ੍ਰਾਪਤੀ ਨਹੀਂ ਹੁੰਦੀ। ਤਾਂ ਉਹ ਸਵੀਅਰ ਆਸਟੈਰਿਟੀ ਦੇ ਮਾਰਗ ਦਾ ਵੀ ਜਿਹੜੇ ਸਿਧਾਰਥ ਨੇ ਤਿਆਗ ਕਰ ਦਿੰਦੇ ਹਨ। ਜਦੋਂ ਤਿਆਗ ਕਰ ਦਿੰਦੇ ਨੇ ਤਾਂ ਕੌਂਡਨਾ ਅਤੇ ਉਸਦੇ ਚਾਰੇ ਸਾਥੀਆਂ ਨੂੰ ਲੱਗਦਾ ਕਿ ਮਹਾਤਮਾ ਬੁੱਧ ਆਪਣੇ ਮਾਰਗ ਤੋਂ ਥਿੜਕ ਗਏ ਹਨ, ਤਾਂ ਉਹ ਮਹਾਤਮਾ ਬੁੱਧ ਨੂੰ ਆਪਣਾ ਨਾਤਾ ਤੋੜ ਲੈਂਦੇ ਹਨ ਅਤੇ ਨਾਤਾ ਤੋੜ ਕੇ ਸਾਰਨਾਥ ਚਲੇ ਜਾਂਦੇ ਨੇ। ਕੌਂਡਨਾ ਬੜੀ ਇੰਪੋਰਟੈਂਟ ਜਗ੍ਹਾ ਹੈ ਭਾਰਤ ਦੀ ਹਿਸਟਰੀ ਦੇ ਵਿੱਚ, ਮਾਡਰਨ ਤੋਂ ਲੈ ਕੇ ਐਂਸ਼ੰਟ ਤੱਕ, ਇਹਦੇ ਬਾਰੇ ਜੇ ਤੁਸੀਂ ਸਰਚ ਕਰਨਾ ਚਾਹੋ ਕਰ ਸਕਦੇ। ਸਾਰਨਾਥ ਚਲੇ ਜਾਂਦੇ ਨੇ। ਮਹਾਤਮਾ ਬੁੱਧ ਹੁਣ ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕੇ ਹਨ, ਪਰੰਤੂ ਸੱਚ ਦੀ ਉਹਨਾਂ ਨੂੰ ਪ੍ਰਾਪਤੀ ਨਹੀਂ ਹੋਈ, ਇਸ ਮਾਰਗ ਦਾ ਵੀ ਉਹ ਤਿਆਗ ਕਰ ਦਿੰਦੇ ਹਨ। ਹੁਣ ਕੀ ਹੈ, ਉਹ ਕੌਂਡਨਾ ਤੋਂ ਵਿਛੜਨ ਤੋਂ ਬਾਅਦ ਸੈਨਾਨੀ ਨਾਂ ਦੇ ਵਿਲੇਜ ਵਿੱਚ ਜਾਂਦੇ ਹਨ, ਠੀਕ ਹੈ। ਇੱਥੇ ਉਹਨਾਂ ਦਾ ਮੇਲ ਹੁੰਦਾ ਸੁਜਾਤਾ ਨਾਂ ਦੀ ਲੋਅ ਕਾਸਟ ਗਰਲ, ਉਹਨਾਂ ਨੂੰ ਇੱਕ ਮਿਲਦੀ ਹੈ ਉਸ ਸਮੇਂ ਦੇ ਜਿਹੜੀ ਨੀਵੀਂ ਜਾਤੀ ਦੀ ਲੜਕੀ ਸੀ, ਉਹ ਉਹਨਾਂ ਨੂੰ ਆਫਰ ਕਰਦੀ ਹੈ ਜੀ ਬਾਊਲ ਆਫ ਰਾਈਸ ਮਿਲਕ, ਇੱਕ ਖੀਰ ਦੀ ਕੌਲੀ, ਠੀਕ ਹੈ। ਇਹ ਖੀਰ ਦੀ ਕੌਲੀ ਖਾਂਦੇ ਹਨ, ਆਪਣੀ ਸਟਰੈਂਥ ਦੁਬਾਰਾ ਪ੍ਰਾਪਤ ਕਰਦੇ ਹਨ। ਉਹ ਤੋਂ ਬਾਅਦ ਉਹ ਪਹੁੰਚ ਜਾਂਦੇ ਨੇ ਉਰੂਵਿਲਾ ਨਾਂ ਦੇ ਸਥਾਨ 'ਤੇ, ਬਿਹਾਰ ਦੇ ਵਿੱਚ ਸਥਾਨ ਹੈ। ਕਿਹੜੀ ਨਦੀ ਦੇ ਕੰਢੇ ਹੈ ਜੀ ਇਹ? ਨਿਰੰਜਨ, ਨਿਰੰਜਨਾ ਰਿਵਰ। ਮਾਡਰਨ ਟਾਈਮ ਦੇ ਵਿੱਚ ਇਸਨੂੰ ਫਾਲਗੂ ਰਿਵਰ ਵੀ ਕਹਿ ਦਿੰਦੇ ਨੇ, ਠੀਕ ਹੈ ਜੀ। ਤਾਂ ਨਿਰੰਜਨਾ ਰਿਵਰ ਦੇ ਕੰਢੇ ਪਹੁੰਚਦੇ ਹਨ, ਇੱਥੇ ਜਾ ਕੇ ਉਹ ਮੈਡੀਟੇਸ਼ਨ ਕਰਨਾ ਸਟਾਰਟ ਕਰਦੇ ਹਨ, ਇੱਕ ਪਿੱਪਲ ਦੇ ਦਰਖਤ ਦੇ ਹੇਠਾਂ ਬੈਠ ਕੇ, ਇੱਕ ਪਿੱਪਲ ਟ੍ਰੀ ਹੁੰਦਾ ਜੀ ਉਹਦੇ ਹੇਠਾਂ। 6 ਸਾਲ ਬੀਤ ਚੁੱਕੇ ਹਨ, ਲਗਭਗ 29 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਪਣਾ ਘਰ ਤਿਆਗਿਆ ਸੀ, ਹੁਣ ਉਹਨਾਂ ਦੀ ਉਮਰ ਹੋ ਚੁੱਕੀ ਹੈ 35 ਸਾਲ। ਇਹ ਸਾਰੀਆਂ ਘਟਨਾਵਾਂ ਹੋ ਚੁੱਕੀਆਂ ਹਨ, ਉਰੂਵਿਲਾ ਦੇ ਵਿੱਚ ਉਹ ਨਿਰੰਜਨਾ ਨਦੀ ਦੇ ਕੰਢੇ ਪੀਪਲ ਟ੍ਰੀ ਦੇ ਹੇਠਾਂ ਪਹੁੰਚ ਜਾਂਦੇ ਹਨ ਅਤੇ ਉੱਥੇ ਜਾ ਕੇ ਪ੍ਰਤਿਗਿਆ ਕਰਦੇ ਹਨ ਕਿ ਹੁਣ ਮੈਂ ਮੈਡੀਟੇਸ਼ਨ ਦੇ ਵਿੱਚ ਬੈਠਾਂਗਾ, ਉਦੋਂ ਹੀ ਉੱਠਾਂਗਾ ਜਦੋਂ ਮੈਨੂੰ ਪੂਰਨ ਸੱਚ ਦੀ ਪ੍ਰਾਪਤੀ ਹੋ। ਬੈਠਣ ਤੋਂ ਪਹਿਲਾਂ ਉਹ ਅਰਥ ਨੂੰ ਕਹਿੰਦੇ ਹਨ ਕਿ ਉਹ ਵਿਟਨੈਸ ਬਣੇ ਉਹਨਾਂ ਦੀ ਪਿਓਰਿਟੀ ਦਾ, ਅਤੇ ਹੁਣ ਉਹ ਅੰਤਿਮ ਸੱਚ ਲਈ ਆਪਣੀ ਆਖਰੀ ਤਪੱਸਿਆ ਸ਼ੁਰੂ ਕਰਨ ਜਾ ਰਹੇ ਹਨ। ਇਹ ਸਥਾਨ ਅੱਗੇ ਜਾ ਕੇ ਬਹੁਤ ਮਹੱਤਵਪੂਰਨ ਸਥਾਨ ਬਣੇਗਾ ਭਾਰਤ ਦੇ ਇਤਿਹਾਸ ਦੇ ਵਿੱਚ। ਹੁਣ ਉਹ ਮੈਡੀਟੇਸ਼ਨ ਦੇ ਵਿੱਚ ਬੈਠੇ ਹਨ, ਠੀਕ ਹੈ ਜੀ, ਤਾਂ ਆਪਣੀ ਉਹ ਮੰਜ਼ਿਲ ਵੱਲ ਹੀ ਵੱਧ ਰਹੇ ਨੇ। ਤਾਂ ਇੱਥੇ ਇੱਕ ਥੋੜ੍ਹਾ ਜਿਹਾ ਹੋਰ ਕੰਸੈਪਟ ਆਉਂਦਾ ਹੈ, ਮਾਰਾ ਦੀ ਇਲਿਊਜ਼ਨ ਗੋਡ। ਇਲਿਊਜ਼ਨ ਗੋਡ ਹੈ ਜੋ ਮਾਰਾ, ਜੋ ਲੋਕਾਂ ਨੂੰ ਮਾਇਆ ਦੇ ਵਿੱਚ ਉਲਝਾ ਕੇ ਰੱਖਦਾ ਹੈ, ਉਹ ਨਹੀਂ ਚਾਹੁੰਦਾ ਕਿ ਮਹਾਤਮਾ ਬੁੱਧ ਆਪਣੀ ਤਪੱਸਿਆ ਦੇ ਵਿੱਚ ਸਫਲ ਹੋਣ। ਤਾਂ ਉਹ ਵੱਖ ਵੱਖ ਤਰ੍ਹਾਂ ਦੀਆਂ ਉਹਨਾਂ ਨੂੰ ਇਲਿਊਜ਼ਨ ਦਿਖਾਉਂਦਾ ਹੈ, ਪਰ ਮਹਾਤਮਾ ਬੁੱਧ ਆਪਣੀ ਵਿਜ਼ਡਮ ਨਾਲ ਉਸਨੂੰ ਜਿੱਤ ਲੈਂਦੇ ਹਨ। ਸਿੰਬੋਲਿਕ ਨੋਸ਼ਨ ਹੈ ਇਹ, ਕੋਈ ਪਰੀ ਕਹਾਣੀ ਨਹੀਂ ਸੁਣਾ ਰਿਹਾ। ਮਾਰਾ ਦੇ ਉੱਤੇ ਵੀ ਪੇਪਰ ਦੇ ਵਿੱਚ ਕੁਐਸਚਨ ਆਇਆ ਹੋਇਆ, ਠੀਕ ਹੈ ਜੀ। ਤਾਂ ਮਾਰਾ ਨੂੰ ਵੀ ਉਹ ਜਿੱਤ ਲੈਂਦੇ ਹਨ, ਤਾਂ ਅੰਤ ਤਾਂ ਉਹਨਾਂ ਨੂੰ ਗਿਆਨ ਦੀ ਪ੍ਰਾਪਤੀ ਹੁੰਦੀ ਹੈ ਜੀ। ਕਿੱਥੇ ਹੁੰਦੀ ਹੈ? ਇਸੇ ਜਗ੍ਹਾ 'ਤੇ। ਇਸ ਜਗ੍ਹਾ ਨੂੰ ਇਸੇ ਲਈ ਕਿਹਾ ਜਾਂਦਾ ਹੈ ਬੋਧ ਗਿਆ। ਇਸ ਸਥਾਨ 'ਤੇ ਉਹਨਾਂ ਨੂੰ ਪੂਰਨ ਸੱਚ ਦੀ ਪ੍ਰਾਪਤੀ ਹੁੰਦੀ ਹੈ, ਜਿਸ ਸੱਚ ਦੀ ਖੋਜ ਲਈ ਉਹ 29 ਸਾਲ ਦੀ ਉਮਰ ਦੇ ਵਿੱਚ ਆਪਣਾ ਘਰ ਬਾਰ ਤਿਆਗ ਕੇ ਚੱਲੇ ਸਨ ਕਪਿਲਵਸਤੂ ਤੋਂ। 6 ਸਾਲਾਂ ਬਾਅਦ 35 ਸਾਲ ਦੀ ਉਮਰ ਦੇ ਵਿੱਚ, ਲਗਭਗ 49 ਦਿਨਾਂ ਦੀ ਮੈਡੀਟੇਸ਼ਨ ਦੇ ਬਾਅਦ ਉਹਨਾਂ ਨੂੰ ਇਸ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਹੁਣ ਗਿਆਨ ਪ੍ਰਾਪਤੀ ਹੋਣ ਤੋਂ ਬਾਅਦ ਕੀ ਹੁੰਦਾ? ਕੋਈ ਵੀ ਮਹਾਨ ਵਿਅਕਤੀ ਕੀ ਕਰਦਾ ਕਿ ਇਸ ਗਿਆਨ ਨੂੰ ਵੰਡਦਾ ਹੈ, ਲੋਕਾਂ ਤਾਈਂ ਪਹੁੰਚਾਉਂਦਾ ਹੈ ਕਿ ਜਿਹੜੀ ਚੀਜ਼ ਉਹਨੂੰ ਪਤਾ ਹੈ
ਬਾਕੀ ਲੋਕਾਂ ਨੂੰ ਵੀ ਪਤਾ ਲੱਗੇ ਉਹ ਵੀ ਦੁੱਖਾਂ ਤੋਂ ਮੁਕਤ ਹੋਣ, ਤਾਂ ਉਹ ਆਪਣਾ ਉਪਦੇਸ਼ ਦੇਣ ਦਾ ਕੰਮ ਸ਼ੁਰੂ ਕਰਦੇ ਹਨ। ਅਤੇ ਸਾਰਿਆਂ ਨੂੰ ਪਹਿਲਾ ਉਪਦੇਸ਼ ਕਿਹਨੂੰ ਦਿੰਦੇ ਨੇ ਜੀ? ਉਹ ਕੌਂਡਨੇ ਕੌਂਡਾਨਾ ਨੂੰ ਦਿੰਦੇ ਨੇ। ਕੌਂਡਾਨਾ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਮੈਂ ਕਿੱਥੇ ਚਲੇ ਜਾਂਦੇ ਨੇ, ਸਾਰਨਾਥ। ਸਾਰਨਾਥ ਦੇ ਵਿੱਚ ਡੀਅਰ ਪਾਰਕ ਦੇ ਵਿੱਚ ਮਹਾਤਮਾ ਬੁੱਧ ਕੌਂਡਨੇ ਅਤੇ ਉਸਦੇ ਚਾਰ ਸਾਥੀਆਂ ਨੂੰ, ਕੁੱਲ ਪੰਜਾਂ ਨੂੰ ਪਹਿਲਾ ਉਪਦੇਸ਼ ਫਸਟ ਸਰਮਨ ਦਿੰਦੇ ਹਨ। ਇਹ ਵੀ ਬਹੁਤ ਇੰਪੋਰਟੈਂਟ ਘਟਨਾ ਜੀ, ਠੀਕ ਹੈ ਜੀ, ਜਿੱਥੋਂ ਉਹਨਾਂ ਦੇ ਸਰਮਨ ਦੇਣ ਦੀ ਸ਼ੁਰੂਆਤ ਹੁੰਦੀ ਹੈ। ਇਸ ਤੋਂ ਬਾਅਦ ਮਹਾਤਮਾ ਬੁੱਧ ਸਾਰਾ ਜੀਵਨ ਆਪਣੇ ਇਹਨਾਂ ਸਰਮਨ ਦਾ ਪ੍ਰਚਾਰ ਕਰਦੇ ਹਨ, ਆਪਣੇ ਗਿਆਨ ਦਾ ਪ੍ਰਚਾਰ ਕਰਦੇ ਹਨ। ਅਤੇ 483 BC ਦੇ ਵਿੱਚ ਕੁਸ਼ੀਨਗਰ ਜਾਂ ਕੁਸ਼ੀਨਾਰਾ, ਇਹ ਵੀ UP ਦੇ ਵਿੱਚ ਹੈ ਸਥਾਨ, ਕੋਈ ਗੱਲ ਨਹੀਂ, ਉਹਨਾਂ ਦੀ ਡੈਥ ਹੋ ਜਾਂਦੀ ਹੈ, ਠੀਕ ਹੈ ਜੀ। ਤਾਂ ਲਗਭਗ 80 ਸਾਲ ਦੀ ਉਮਰ ਤੱਕ ਉਹ ਜਿਉਂਦੇ ਹਨ ਅਤੇ ਆਪਣੇ ਗਿਆਨ ਦਾ ਪ੍ਰਚਾਰ ਕਰਦੇ ਹਨ। ਹੁਣ ਇਸੇ ਟੇਬਲ ਨੂੰ ਆਪਾਂ ਪੂਰਾ ਕਰਾਂਗੇ ਕਿ ਜਨਮ ਦਾ ਸਿੰਬਲ ਸੀ ਲੋਟਸ ਐਂਡ ਬੋਲ, ਮਹਾਂਵਿਨਿਸ਼ੀ ਕਰਮਾ ਜਦੋਂ ਉਹਨਾਂ ਨੇ ਘਰ ਛੱਡਿਆ ਸੀਗਾ। ਇਸ ਤੋਂ ਬਾਅਦ ਅਗਲੀ ਵੱਡੀ ਘਟਨਾ ਜਿਹੜੀ ਉਹਨਾਂ ਦੇ ਜੀਵਨ ਦੇ ਵਿੱਚ ਹੋਈ ਹੈ, ਨਿਰਵਾਣ ਦੀ ਪ੍ਰਾਪਤੀ ਹੋਈ ਹੈ, ਇਹਨੂੰ ਨਿਰਵਾਣਾ ਕਹਿੰਦੇ ਨੇ, ਠੀਕ ਹੈ। ਕਿੱਥੇ ਹੁੰਦੀ ਹੈ? ਬੋਧ ਗਿਆ ਦੇ ਵਿੱਚ, ਉਰੂਗਲਾ ਦੇ ਵਿੱਚ, ਇੱਕ ਪਿੱਪਲ ਦੇ ਦਰੱਖਤ ਦੇ ਥੱਲੇ। ਇਸ ਦਾ ਸਿੰਬਲ ਕੀ ਹੈ ਜੀ? ਬੋਧੀ ਟ੍ਰੀ। ਠੀਕ ਹੈ। ਇਸ ਤੋਂ ਬਾਅਦ ਅਗਲੀ ਘਟਨਾ ਜਿਹੜੀ ਆਪਾਂ ਕਵਰ ਕੀਤੀ ਸੀ ਕਿ ਉਹ ਆਪਣਾ ਪਹਿਲਾ ਉਪਦੇਸ਼ ਦਿੰਦੇ ਨੇ ਸਾਰਨਾਥ ਦੇ ਵਿੱਚ, ਡੀਅਰ ਪਾਰਕ ਦੇ ਵਿਖੇ। ਉਸ ਘਟਨਾ ਨੂੰ ਕੀ ਕਿਹਾ ਜਾਂਦਾ? ਧਰਮ ਚੱਕਰ ਪਰਿਵਰਤਨ, ਠੀਕ ਹੈ ਜੀ। ਇਸ ਦਾ ਸਿੰਬਲ ਕੀ ਹੈ ਜੀ? 8 ਸਪੋਕ ਵੀਲ। ਅੱਠ ਬਾਹਾਂ ਵਾਲਾ ਇੱਕ ਗੋਲ ਚੱਕਰ, ਇਸ ਨੂੰ 24 ਸਪੋਕ ਵੀਲ ਦੇ ਨਾਲ ਅਸੀਂ ਕਨਫਿਊਜ਼ ਨਹੀਂ ਕਰਨਾ, ਜਿਹੜਾ ਭਾਰਤ ਦੇ ਰਾਸ਼ਟਰੀ ਝੰਡੇ ਦੇ ਵਿੱਚ ਹੈ। 8 ਸਪੋਕ ਵੀਲ ਹੈ, ਇਹ ਅਲੱਗ ਚੀਜ਼ ਹੈ, ਠੀਕ ਹੈ ਜੀ। ਇਸ ਨੂੰ ਕਿਹਾ ਜਾਂਦਾ ਹੈ ਧਰਮ ਚੱਕਰ ਪਰਿਵਰਤਨ। ਉਸ ਤੋਂ ਬਾਅਦ ਅਗਲੀ ਘਟਨਾ ਜਿਹੜੀ ਵੱਡੀ ਹੁੰਦੀ ਹੈ ਉਹਨਾਂ ਦੀ ਡੈਥ, 483 BC ਦੇ ਵਿੱਚ। ਇਸ ਨੂੰ ਕਿਹਾ ਜਾਂਦਾ ਜੀ ਮਹਾਪਰਿਨਿਰਵਾਣ। ਦਿਖਾਉਣ ਦਾ ਇਹਦਾ ਸਿੰਬਲ ਕੀ ਹੈ? ਸਤੂਪਾ। ਮਹਾਪਰਿਨਿਰਵਾਣ, ਉਹਨਾਂ ਦੀ ਡੈਥ ਨੂੰ ਦਿਖਾਇਆ ਜਾਂਦਾ ਹੈ ਬੁੱਧਿਸਟ ਸਕ੍ਰਿਪਚਰਸ ਦੇ ਵਿੱਚ ਸਤੂਪਾ ਦੇ ਸੂ। ਸਤੂਪਾ ਬੇਸਿਕਲੀ ਕੀ ਹੁੰਦਾ? ਇੱਕ ਬਿਲਡਿੰਗ ਹੁੰਦੀ ਹੈ, ਅਸਲ ਦੇ ਵਿੱਚ ਜਾਣੀ ਆਪਾਂ ਸਤੂਪਾ ਕਿਸ ਨੂੰ ਕਹਿੰਦੇ ਹਨ, ਇੱਕ ਬਿਲਡਿੰਗ ਹੁੰਦੀ ਹੈ, ਇੱਕ ਸਮਾਰਕ ਹੁੰਦਾ ਹੈ ਜਿੱਥੇ ਰੈਲਿਕਸ ਰੱਖੇ ਹੋਏ ਹਨ ਬੁੱਧ ਦੇ ਜਾਂ ਕਿਸੇ ਪ੍ਰੋਮੀਨੈਂਟ ਬੁੱਧ ਬੋਧੀ ਭਿਕਸ਼ੂ ਦੇ, ਠੀਕ ਹੈ ਜੀ। ਸਤੂਪਾ ਦੇ ਥਰੂ ਦਰਸਾਇਆ ਜਾਂਦਾ। ਸਤੂਪਾ ਦੀ ਇੱਕ ਭਾਰਤੀ ਹਿਸਟਰੀ ਦੇ ਵਿੱਚ ਬੜੀ ਵਧੀਆ ਐਗਜ਼ਾਮਪਲ ਹੈ ਸਾਂਚੀ ਸਤੂਪ। ਇਹ ਇੱਕ ਆਪਣੇ ਆਪ ਵਿੱਚ ਵੱਖਰਾ ਟੋਪਿਕ ਹੈ, ਬੜਾ ਇੰਪੋਰਟੈਂਟ ਸਮਾਰਕ ਹੈ ਐਂਸ਼ੀਅੰਟ ਇੰਡੀਅਨ ਹਿਸਟਰੀ ਦੇ ਵਿੱਚ। ਸਤੂਪਾ ਦੇ ਨਾਲ ਹੀ ਆਪਾਂ ਇੱਥੇ ਦੋ ਚੀਜ਼ਾਂ ਹੋਰ ਮੈਂ ਕਵਰ ਕਰਨਾ ਚਾਹੂੰਗਾ ਕਿ ਸਤੂਪਾ ਕੀ ਹੈ? ਜਿੱਥੇ ਬੁੱਧ ਦੇ ਰੈਲਿਕਸ ਰੱਖੇ ਹੋਣ ਉਹਦੇ ਥਰੂ ਉਹਨਾਂ ਦੀ ਡੈਥ ਨੂੰ ਦਰਸਾਇਆ ਜਾਂਦਾ ਹੈ ਲਿਖਣ ਦੇ ਵਿੱਚ ਜਾਂ ਜਦੋਂ ਬਣਾਇਆ ਜਾਂਦਾ ਹੈ ਕਿਸੇ ਸਮਾਰਕ ਦੇ ਚਿੰਨ੍ਹਾਂ ਦੇ ਦੁਆਰਾ, ਠੀਕ ਹੈ। ਸਤੂਪਾ ਦੇ ਨਾਲ ਹੀ ਚੈਤਿਆ ਅਤੇ ਵਿਹਾਰਾ ਵੀ ਯਾਦ ਰੱਖਣਾ ਹੈ ਤੁਸੀਂ। ਠੀਕ ਹੈ, ਚੈਤਿਆ ਕੀ ਹੈ? ਬੋਧੀ ਧਰਮ ਦੇ ਜਿਹੜੇ ਪ੍ਰੇਅਰ ਸਥਾਨ ਨੇ ਉਹਨਾਂ ਨੂੰ ਕਿਹਾ ਜਾਂਦਾ ਹੈ, ਪ੍ਰੇਅਰ ਹਾਲ। ਠੀਕ ਹੈ, ਅਤੇ ਵਿਹਾਰਾ ਕਿਹਾ ਜਾਂਦਾ ਹੈ ਜਿੱਥੇ ਬੁੱਧ ਭਿਕਸ਼ੂ ਰਹਿੰਦੇ ਹਨ। ਅੱਜ ਵੀ ਅਸੀਂ ਇਸ ਵਰਡ ਦਾ ਯੂਜ਼ ਕਰਦੇ ਹਾਂ, ਕਈ ਕਲੋਨੀਆਂ ਦੇ ਨਾਂ ਹੁੰਦੇ ਹਨ ਮਯੂਰ ਵਿਹਾਰ ਇਸ ਤਰ੍ਹਾਂ ਕਰਕੇ, ਠੀਕ ਹੈ। ਤਾਂ ਵਿਹਾਰਾ ਕੀ ਹੈ? ਰੈਜੀਡੈਂਸ, ਬੁੱਧਿਸਟ ਮੰਕ, ਬੁੱਧਿਸਟ ਮੰਕਸ, ਠੀਕ ਹੈ। ਇਹ ਤੁਹਾਨੂੰ ਦੱਸਤਾ, ਆਹ ਟੇਬਲ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਇਹ ਯਾਦ ਰੱਖਣਾ ਹੈ ਅਸੀਂ। ਜਨਮ, ਮਹਾਂਵਿਨਿਸ਼ ਕਰਮ, ਨਿਰਵਾਣ, ਧਰਮ ਚੱਕਰ ਪਰਿਵਰਤਨ ਅਤੇ ਮਹਾਪਰਿਨਿਰਵਾਣ, ਇਹ ਪੰਜ ਘਟਨਾਵਾਂ ਨੇ। ਇਹਨਾਂ ਨੂੰ ਇਹਨਾਂ ਇਹਨਾਂ ਸਿੰਬਲਾਂ ਨਾਲ ਦਰਸਾਇਆ ਜਾਂਦਾ ਅਤੇ ਇਹ ਮਹਾਤਮਾ ਬੁੱਧ ਦੇ ਜੀਵਨ ਦੀ ਇੱਕ ਪਿਕਚਰ ਸਾਡੇ ਮੂਹਰੇ ਪੇਸ਼ ਕਰਦੀਆਂ, ਠੀਕ ਹੈ। ਤਾਂ ਹੁਣ ਮਹਾਤਮਾ ਬੁੱਧ ਦੀ ਲਾਈਫ ਬਾਰੇ ਅਸੀਂ ਜਾਣ ਰਹੇ ਹਾਂ। ਇਸ ਤੋਂ ਬਾਅਦ ਅਸੀਂ ਜਾਣਾਂਗੇ ਕਿ ਇਹੋ ਜਿਹਾ ਕਿਹੜਾ ਗਿਆਨ ਸੀ ਜਿਹੜਾ ਉਹਨਾਂ ਨੇ ਪ੍ਰਾਪਤ ਕੀਤਾ ਅਤੇ ਅੱਗੇ ਲੋਕਾਂ ਦੇ ਵਿੱਚ ਪ੍ਰਚਾਰ ਕੀਤਾ, ਜਿਹਦੇ ਨਾਲ ਮਨੁੱਖੀ ਜਨਮ ਦੇ ਵਿੱਚੋਂ ਦੁੱਖਾਂ ਦਾ ਖਾਤਮਾ ਕੀਤਾ ਜਾ ਸਕਦਾ। ਤਾਂ ਉਹਨਾਂ ਦੀ ਸਿੱਖਿਆਵਾਂ 'ਤੇ ਚੱਲਦੇ ਹਾਂ।
ਠੀਕ ਹੈ। ਮਹਾਤਮਾ ਬੁੱਧ ਦੀਆਂ ਸਿੱਖਿਆਵਾਂ ਦੇ ਵਿੱਚ ਜਿਹੜੀ ਸਾਰਿਆਂ ਨਾਲੋਂ ਪਹਿਲੀ ਵੱਡੀ ਗੱਲ ਉੱਭਰ ਕੇ ਆਉਂਦੀ ਹੈ ਜੀ, ਚਾਰ ਨੋਬਲ ਟਰੁਥਸ। ਮਹਾਤਮਾ ਬੁੱਧ ਕਹਿੰਦੇ ਨੇ ਕਿ ਜ਼ਿੰਦਗੀ ਦੇ ਚਾਰ ਨੋਬਲ ਟਰੁੱਥ ਨੇ। ਸਾਰਿਆਂ ਨਾਲੋਂ ਪਹਿਲਾ ਟਰੁੱਥ ਕੀ ਹੈ? ਲਾਈਫ ਇਜ਼ ਫੁੱਲ ਆਫ ਸੋਰੋਜ਼। ਜੀਵਨ ਦੁੱਖਾਂ ਦਾ ਘਰ ਹੈ, ਸਭਮ ਦੁੱਖਮ ਨੀਅਨ ਕਹਿ ਜਾਂਦੇ। ਠੀਕ ਹੈ, ਆਮ ਸਾਡੇ ਜਿਹੜਾ ਨਾਨਕ ਦੁਖੀ ਆ ਸਭ ਸੰਸਾਰ, ਜੇ ਅਸੀਂ ਆਪਣੀ ਲੈਂਗੁਏਜ ਦੇ ਵਿੱਚ ਕਹੀਏ। ਠੀਕ ਹੈ, ਤਾਂ ਸਾਰੇ ਹੀ ਮਨੁੱਖ ਦੁਖੀ ਹਨ। ਕਿਉਂ ਦੁਖੀ ਹਨ? ਇਹ ਦੂਜਾ ਟਰੁੱਥ ਹੈ। ਕਾਰਨ ਕੀ ਹੈ ਦੁੱਖਾਂ ਦਾ? ਡਿਜ਼ਾਇਰਸ, ਇੱਛਾਵਾਂ ਦੁੱਖ ਦਾ ਕਾਰਨ ਹਨ। ਹਰੇਕ ਨੂੰ ਕੋਈ ਨਾ ਕੋਈ ਇੱਛਾ, ਜਿਹਨੂੰ ਨੌਕਰੀ ਮਿਲੀ ਵੀ ਆ ਕਹਿੰਦਾ ਮੈਨੂੰ ਨੌਕਰੀ ਨਹੀਂ ਮਿਲੀ, ਜਿਹਨੂੰ ਮਿਲੀ ਵੀ ਆ ਨੌਕਰੀ ਉਹ ਕਹਿੰਦਾ ਮੈਂ ਵੀ ਔਖਾ। ਠੀਕ ਹੈ, ਤੀਜਾ ਜਿਹੜਾ ਨੋਬਲ ਟਰੁੱਥ ਹੈ ਜੀਵਨ ਦਾ ਉਹ ਕੀ ਹੈ ਕਿ ਦੁੱਖ ਇਨਸਾਨੀ ਜੀਵਨ ਦੇ ਵਿੱਚੋਂ ਸਮਾਪਤ ਕੀਤੇ ਜਾ ਸਕਦੇ ਹਨ, ਕਿਸ ਦੇ ਦੁਆਰਾ? ਡਿਜ਼ਾਇਰਸ ਨੂੰ ਖਤਮ ਕਰਕੇ, ਇੱਛਾਵਾਂ ਦਾ ਅੰਤ ਕਰ ਲਓ, ਦੁੱਖ ਆਪਣੇ ਆਪ ਖਤਮ ਹੋ ਜਾਣਗੇ। ਇਸ ਚੀਜ਼ ਨੂੰ ਕਿਹਾ ਜਾਂਦਾ ਜੀ ਨਿਰਵਾਣ, ਮੁਕਤੀ, ਮੋਕਸ਼। ਚੌਥਾ ਜਿਹੜਾ ਉਹਨਾਂ ਦਾ ਨੋਬਲ ਟਰੁੱਥ ਸੀ ਉਹ ਕੀ ਸੀ ਕਿ ਨਿਰਵਾਣ ਕਿਵੇਂ ਪ੍ਰਾਪਤ ਕੀਤਾ ਜਾਵੇ, ਇੱਛਾਵਾਂ ਨੂੰ ਕਿਸ ਤਰ੍ਹਾਂ ਖਤਮ ਕੀਤਾ ਜਾਵੇ, ਇਹ ਕੀਤਾ ਜਾਂਦਾ ਜੀ ਏਟ ਫੋਲਡ ਪਾਥ ਦੇ ਥਰੂ, ਅਸ਼ਟਾਂਗਿਕਾ ਮਾਰਗ ਕਹਿੰਦੇ ਹਨ। ਅੱਠ ਢੰਗ ਸੁਝਾਏ ਮਹਾਤਮਾ ਬੁੱਧ ਨੇ ਕਿ ਇਹਨਾਂ ਅੱਠ ਢੰਗਾਂ ਦੇ ਦੁਆਰਾ ਜੇ ਅਸੀਂ ਇਹ ਚੀਜ਼ਾਂ ਕਰੀਏ ਤਾਂ ਅਸੀਂ ਡਿਜ਼ਾਇਰਸ ਨੂੰ ਇਲੀਮੀਨੇਟ ਕਰ ਸਕਦੇ ਹਾਂ। ਡਿਜ਼ਾਇਰਸ ਕੀ ਨੇ? ਦੁੱਖਾਂ ਦਾ ਕਾਰਨ ਨੇ। ਜਦੋਂ ਡਿਜ਼ਾਇਰਸ ਨਹੀਂ ਰਹਿਣਗੇ ਤਾਂ ਦੁੱਖ ਵੀ ਮਨੁੱਖੀ ਜੀਵਨ ਵਿੱਚੋਂ ਖਤਮ ਹੋ ਜਾਣਗੇ, ਤਾਂ ਉਹ ਨਿਰਵਾਣ ਦੀ ਪ੍ਰਾਪਤੀ ਕਰ ਲਵੇਗਾ। ਹੁਣ ਇਹ ਅੱਠ ਕਿਹੜੇ ਕਿਹੜੇ ਹਨ? ਏਟ ਫੋਲਡ ਪਾਥ ਦੇ ਵਿੱਚ ਕਿਹੜੀਆਂ ਅੱਠ ਚੀਜ਼ਾਂ ਨੇ ਜਿਨ੍ਹਾਂ ਦੁਆਰਾ ਡਿਜ਼ਾਇਰਸ ਨੂੰ ਇਲੀਮੀਨੇਟ ਕੀਤਾ ਜਾ ਸਕਦਾ? ਇਸ ਬਾਰੇ ਗੱਲ ਕਰਦੇ ਹਾਂ ਜੀ। ਏਟ ਫੋਲਡ ਪਾਥ ਅੱਗੇ ਅੱਗੇ ਇਹ ਪੂਰਾ ਟੋਪਿਕ ਬਣ ਜਾਂਦਾ। ਇਹਦੇ ਵਿੱਚ ਮਹਾਤਮਾ ਬੁੱਧ ਕਹਿੰਦੇ ਨੇ ਸਾਰਿਆਂ ਨਾਲੋਂ ਪਹਿਲੀ ਹੈ ਜੀ ਰਾਈਟ ਅੰਡਰਸਟੈਂਡਿੰਗ। ਸਹੀ ਸਮਝ, ਚੀਜ਼ਾਂ ਨੂੰ ਅਸੀਂ ਸਹੀ ਤਰੀਕੇ ਨਾਲ ਸਮਝਾਂਗੇ। ਮੋਟਾ ਮੋਟਾ ਦੱਸ ਰਿਹਾ, ਵੈਸੇ ਬਹੁਤ ਜ਼ਿਆਦਾ ਵੱਡੀਆਂ ਵੱਡੀਆਂ ਫਿਲੋਸਫੀਆਂ ਨੇ, ਸਾਨੂੰ ਇਗਜ਼ਾਮ ਦੇ ਲਈ ਯਾਦ ਰੱਖਣੀਆਂ ਨੇ, ਵੈਸੇ ਵੀ ਸਾਡੀ ਲਾਈਫ ਦੇ ਵਿੱਚ ਹੈਲਪਫੁੱਲ ਨੇ ਜੇ ਅਸੀਂ ਇਹਨਾਂ ਨੂੰ ਥੋੜ੍ਹਾ ਬਹੁਤ ਫੋਲੋ ਕਰ ਲਈਏ। ਤਾਂ ਮੋਟਾ ਮੋਟਾ ਆਪਾਂ ਇਹਨਾਂ ਬਾਰੇ ਜਾਣਾਂਗੇ। ਰਾਈਟ ਅੰਡਰਸਟੈਂਡਿੰਗ ਕੀ ਹੈ ਜੀ? ਸਾਡੀ ਸਮਝ, ਲੋਕ ਚੀਜ਼ਾਂ ਨੂੰ ਵੇਖਣ ਦੀ ਸਮਰੱਥਾ ਸਹੀ ਹੋਵੇ ਤਾਂ ਜੀਵਨ ਦੇ ਵਿੱਚ ਅਸੀਂ ਬਾਕੀ ਚੀਜ਼ਾਂ ਸਹੀ ਕਰਨ ਵਾਲੀ ਇੱਕ ਕਦਮ ਪੁੱਟ ਸਕਦੇ ਹਾਂ। ਰਾਈਟ ਅੰਡਰਸਟੈਂਡਿੰਗ ਹੋਊਗੀ ਤਾਂ ਹੀ ਸਾਡੀ ਕੀ ਬਣੂਗੀ ਜੀ? ਰਾਈਟ ਥਾਟ। ਸਾਡੀ ਸੋਚ ਪ੍ਰੋਪਰ ਹੋਊਗੀ, ਸਾਡੀ ਸੋਚ ਕੰਪਲੀਟ ਹੋਊਗੀ, ਚੰਗੀ ਚੀਜ਼ ਅਸੀਂ ਸੋਚਾਂਗੇ। ਇੱਕ ਚੀਜ਼ ਇੱਥੇ ਮੈਂ ਤੁਹਾਨੂੰ ਨੋਟ ਕਰਾ ਦਿਆਂ ਕਿ ਇੱਥੇ ਰਾਈਟ ਦਾ ਉਲਟ ਰੋਂਗ ਨਹੀਂ ਹੈ। ਠੀਕ ਹੈ, ਮਹਾਤਮਾ ਬੁੱਧ ਦਾ ਉਪਦੇਸ਼ਾਂ ਦਾ ਇਹ ਸਾਰ ਨਹੀਂ ਹੈ ਕਿ ਸਹੀ ਸੋਚ ਹੈ ਅਤੇ ਦੂਜੀ ਗਲਤ ਸੋਚ ਹੁੰਦੀ ਹੈ। ਇੱਥੇ ਰਾਈਟ ਦਾ ਭਾਵ ਹੈ ਪ੍ਰੋਪਰ ਕੰਪਲੀਟ। ਠੀਕ ਹੈ ਜੀ, ਇਹ ਥੋੜ੍ਹਾ ਜਿਹਾ ਫਿਲੋਸਫੀਕਲ ਗੱਲ ਆ ਜਾਂਦੀ ਹੈ। ਤਾਂ ਇੱਥੇ ਰਾਈਟ ਤੋਂ ਜੇ ਆਪਾਂ ਉਲਟ ਜਾਵਾਂਗੇ ਤਾਂ ਇਹਦਾ ਓਪੋਜ਼ਿਟ ਵਰਡ ਹੋਊਗਾ ਇਨਕੰਪਲੀਟ, ਇਨਕੰਪਲੀਟ ਅੰਡਰਸਟੈਂਡਿੰਗ, ਇਨਕੰਪਲੀਟ ਥਾਟ। ਠੀਕ ਹੈ ਜੀ, ਚਲੋ ਅੱਗੇ ਵੱਧਦੇ ਹਾਂ। ਰਾਈਟ ਥਾਟ, ਹੁਣ ਕੀ ਹੈ? ਸਾਡੀ ਅੰਡਰਸਟੈਂਡਿੰਗ ਠੀਕ ਹੋ ਗਈ, ਸਾਡੀ ਥਾਟ ਕੰਪਲੀਟ ਹੋ ਗਈ, ਤਾਂ ਇਸ ਤੋਂ ਬਾਅਦ ਅਗਲੀ ਗੱਲ ਕੀ ਹੋਊਗੀ? ਸਾਡੀ ਸਪੀਚ ਵੀ ਰਾਈਟ ਹੋ ਜੂਗੀ। ਅਸੀਂ ਇਸ ਤਰੀਕੇ ਨਾਲ ਬੋਲਾਂਗੇ ਕਿ ਕਿਸੇ ਨੂੰ ਠੇਸ ਨਾ ਪਹੁੰਚੇ, ਅਸੀਂ ਝੂਠ ਨਹੀਂ ਬੋਲਾਂਗੇ, ਸਾਡੀ ਸਪੀਚ ਠੀਕ ਹੋ ਜੂ। ਜਦੋਂ ਰਾਈਟ ਅੰਡਰਸਟੈਂਡਿੰਗ, ਰਾਈਟ ਥਾਟ, ਤਾਂ ਨੈਕਸਟ ਜਿਹੜਾ ਲੋਜੀਕਲ ਸਟੈਪ ਬਣਦਾ ਜੀ ਰਾਈਟ ਐਕਸ਼ਨ। ਸਾਡੇ ਕੰਮ ਵੀ ਠੀਕ ਹੋਣਗੇ ਜਦੋਂ ਉੱਪਰਲੀਆਂ ਤਿੰਨੇ ਚੀਜ਼ਾਂ ਠੀਕ ਹੋਣਗੀਆਂ, ਤਾਂ ਇਹ ਸਾਰੀਆਂ ਚੀਜ਼ਾਂ ਸਾਡੇ ਕੰਮਾਂ ਦੁਆਰਾ ਝਲਕਣਗੀਆਂ। ਉਸ ਤੋਂ ਬਾਅਦ ਅਗਲੀ ਚੀਜ਼ ਆ ਜਾਂਦੀ ਹੈ ਜੀ, ਇੱਥੇ ਲਿਖਦੇ ਹਾਂ ਆਪਾਂ
राइट लेवलीहुड साढ़े जोड़े जाने का साधन होगा साढ़े जोड़ा रुजगार होगा वह भी ठीक होगा जो साडा एक्शन राइट होगा। ठीक है, उस तो अगला की राइट एफर्ट, ये सारा कुछ राइट होने कंप्लीट होने साड़िया कोशिशा भी ठीक हो जाएगियाँ जड़िया ये बाकी जो चार चीज़ा ने उपरलिया री इनफोर्स करनिया उन्होंने हासिल करने मदद कर। ठीक है जी, तो ये अपने हम एक दो तीन चार छे एट फोल्ड पाथ के आप छे कवर कर चुके हैं। तो इस तो अगे सत्तवा आता है राइट माइंडफुल अवेयरनेस। माइंडफुल अवेयरनेस की होंगी है कि साडा माइंड किवें काम करता है इस चीज़ में असी समझिए अपने इमोशनस में जानिए कदों मैं गुस्से हो रहा कदों मैं खुश हो रहा। तो अपने माइंड के प्रोसैस में समझना माइंड में जानना यह होंगी है माइंडफुल अवेयरनेस। ठीक है, ये भी साड़ी राइट होवे फिर असी डिजायर एलीमीनेट कर सकते हैं। तो लास्ट है जी राइट कॉन्सनट्रेशन स्लैश मेडिटेशन। ये सब नो जो नोन है सानू क्योंकि हमेशा असं महात्मा बुद्ध की जो भी कोई मूर्ति देखते हैं वो मेडिटेशन के कॉन्सनट्रेशन के बैठे होंगे हैं। की है अपने दिमाग में फोकस करना। ठीक है, बेसिकली ये सारिया चीज़ा जो असी एक दूजे को री इनफोर्स कर दिया हैं तो महात्मा बुद्ध की सिक्ख्यावान ने जो उन्होंने मुताबिक असी ये अठ चीज़ा अपने जीवन के अपना लें तो सानू की होंगे एलीमीनेशन ऑफ डिजायर होने के कारण निर्वाणा की प्राप्ति होंगी है जीवन के दुखा खत्म किया जा सकता। ये अठ उन्हों के एट फोल्ड पाथ सन बुद्ध धर्म के बेसिक सिद्धांत भी हैं। इन्हां विचों जिहड़ा राइट एक्शन है इहदे विचों अगे बुद्ध धर्म के सब पार्ट्स विचों इहदे सब पार्ट विचों अगे बुद्ध धर्म के काफ़ी इंपोर्टेंट सिद्धांत सानूं पता चलते हैं। राइट एक्शन राइट एक्शन दे विच की है जी, इहदा पहला सब पार्ट है डू नॉट स्पीक अ लाई, झूठ नहीं बोलना है। दूजा सब पार्ट है डू नॉट कमिट वायलेंस। ठीक, ये है बेसिक जो सब नालों ज़्यादा पॉपुलर टेनेंट है बुद्ध धर्म का की है जी अहिंसा, हिंसा नहीं करनी किसी जीव किसी दूजे बंदे नू नहीं मारना। ठीक है, तीजा है डू नॉट कवट द प्रॉपर्टीज ऑफ अदर्स। दूजिया की जायदाद से जमीन से प्रॉपर्टी से धक्के कब्जा नहीं करना। ठीक है, चौथा है डू नॉट इंडल्ज इन करप्ट प्रैक्टिसेस। आप सारे सरकारी नौकरी लिए तैयारी कर रहे हैं तो यह सारे ना अपने लिए जरूरी चीज़ है कि करप्शन नहीं करनी भ्रष्टाचार नहीं करना तो ओवर इंडल्ज नहीं होना चीज़ों के। ठीक है, पांचवा की है डू नॉट यूज इन ऑक्सीकेंट्स, नशीले पदार्थों का सेवन नहीं करना जो पंजाब की अज सारे वड्डी समस्या बन चुकी है। तो जे आप महात्मा बुद्ध की सिक्ख्यावान बनी परतीए तो बहुत सौ साल पहले ही उन्होंने कहता सी डू नॉट यूज इंटॉक्सीकेंट्स। बेसिकली की है ये महात्मा बुद्ध की सिक्ख्या के अनुसार ये अपने आप में कोई बुराई नहीं है पर बाकी चारे बुराइयों पैदा करने वाली चीज़ है। ठीक है, तो ये पांच अगे सब पार्ट निकल के आते हैं उन्होंने राइट एक्शन के, चार नोबल ट्रुथ अट एट फोल्ड पाथ, एट फोल्ड पाथ के राइट एक्शन के सब पाठ ये महात्मा जोड़े बुद्धिज़म के सिद्धांत ने वो वड्डे पद्धर से असी कवर कर गए हैं। यही महात्मा बुद्ध दी बेसिक सिक्ख्यावान ने जिन्हों का सारी उम्र उन्होंने प्रचार से प्रसार किया।
ਮਹਾਤਮਾ ਬੁੱਧ ਚਲੇ ਗਏ ਇਸ ਦੁਨੀਆਂ ਤੋਂ, ਉਹ ਚਾਹੁੰਦੇ ਸਨ ਇਸ ਤੋਂ ਬਾਅਦ ਵੀ ਇਹ ਪ੍ਰਚਾਰ ਤੇ ਪ੍ਰਸਾਰ ਚੱਲਦਾ ਰਹੇ ਇਹਨਾਂ ਸਿੱਖਿਆਵਾਂ ਦਾ। ਇਸ ਲਈ ਕੀ ਆ, ਉਹਨਾਂ ਨੇ ਧਰਮ ਦੇ ਵਿੱਚ ਸਟਰਕਚਰ ਬਣਾਇਆ ਇੱਕ, ਜਿਹਨੂੰ ਆਪਾਂ ਕਹਿੰਦੇ ਹਾਂ ਤ੍ਰਿਰਤਨ। ਠੀਕ ਹੈ, ਕਿਹੜੇ ਕਿਹੜੇ ਇਹ ਤ੍ਰਿਰਤਨ ਸਨ? ਸਾਰਿਆਂ ਨਾਲੋਂ ਪਹਿਲਾਂ ਸੀ ਬੁੱਧ, ਨੰਬਰ 2 ਤੇ ਸੀ ਧੰਮ, ਨੰਬਰ 3 ਤੇ ਸੀ ਸੰਘਾ। ਇਹ ਤਿੰਨ ਜੈਵਲ ਸਨ, ਇਹਨਾਂ ਦਾ ਮਤਲਬ ਕੀ ਹੈ, ਬੁੱਧਾ ਤੋਂ ਭਾਵ ਹੈ ਇਨਲਾਈਟਨ ਵਨ। ਜਿਸ ਨੂੰ ਗਿਆਨ ਦੀ ਨਿਰਵਾਣ ਦੀ ਪ੍ਰਾਪਤੀ ਹੋ ਸਕੇ। ਆਪਾਂ ਪਹਿਲਾਂ ਪੜ੍ਹਿਆ ਸੀ ਕਿ ਮਹਾਤਮਾ ਬੁੱਧ ਦਾ ਜਿਹੜਾ ਸ਼ੁਰੂ ਵਾਲਾ ਨਾਮ ਸੀ ਉਹ ਸਿਧਾਰਥ ਸੀ, ਪਰ ਜਦੋਂ ਉਹਨਾਂ ਨੂੰ ਬੋਧੀ ਟ੍ਰੀ ਦੇ ਅੰਡਰ ਗਿਆਨ ਦੀ ਪ੍ਰਾਪਤੀ ਹੁੰਦੀ ਹੈ ਤਾਂ ਉਹਨਾਂ ਨੂੰ ਕਿਹਾ ਜਾਂਦਾ ਇਨਲਾਈਟਨਡ ਵਨ, ਜਿਸ ਨੂੰ ਗਿਆਨ ਦੀ ਪ੍ਰਾਪਤੀ ਹੋ ਚੁੱਕੀ ਹੈ। ਇੱਥੋਂ ਹੀ ਉਹਨਾਂ ਦਾ ਨਾਮ ਪਿਆ ਬੁੱਧ, ਬੁੱਧਾ ਜਿਹਨੂੰ ਆਪਾਂ ਇੰਗਲਿਸ਼ ਦੇ ਵਿੱਚ ਲਿਖ ਦਿੰਦੇ ਹਾਂ। ਤਾਂ ਸਾਰਿਆਂ ਨਾਲੋਂ ਪਹਿਲਾਂ ਇਨਲਾਈਟਨਡ ਵਨ ਹੈ, ਟੀਚਰ ਹੈ ਬੇਸਿਕਲੀ, ਸਲੈਸ਼ ਪਾ ਕੇ ਲਿਖ ਦਿੰਦੇ ਆਪਾਂ, ਜੋ ਸਾਨੂੰ ਗਿਆਨ ਦਿੰਦਾ ਹੈ, ਬੁੱਧ ਧਰਮ ਦਾ ਪਹਿਲਾ ਬੇਸਿਕ ਜੂਅਲ ਹੈ। ਠੀਕ ਹੈ, ਦੂਜਾ ਕੀ ਧੰਮ, ਧੰਮ ਕੀ ਆ, ਉਸ ਟੀਚਰ ਦੀਆਂ ਟੀਚਿੰਗਸ ਨੇ ਜਿਨ੍ਹਾਂ ਨਾਲ ਆਪਣੇ ਜੀਵਨ ਦੇ ਵਿੱਚ ਅਸੀਂ ਦੁੱਖ ਦੂਰ ਕਰ ਸਕਦੇ ਹਾਂ। ਧੰਮ ਕੀ ਹੈ, ਟੀਚਿੰਗਸ ਨੂੰ ਡਿਨੋਟ ਕਰਦਾ। ਠੀਕ ਹੈ, ਧੰਮਾਂ ਤੋਂ ਬਾਅਦ ਤੀਜੀ ਚੀਜ਼ ਕੀ ਹੈ, ਸੰਘਾ। ਸੰਘਾ ਕੀ ਹੈ, ਬੇਸਿਕਲੀ ਆਰਡਰ ਆਫ ਮੰਕਸ ਐਂਡ ਨਨਸ। ਮੰਕਸ ਐਂਡ ਨਨਸ ਕੀ ਹੈ, ਭਿਕਸ਼ੂ ਤੇ ਭਿਕਸ਼ਣੀਆਂ, ਜਿਹੜੇ ਔਰਤ ਤੇ ਮਰਦ ਬੁੱਧ ਧਰਮ ਦੇ ਨਾਲ ਜੁੜੇ ਹੋਏ ਹਨ, ਉਹਨਾਂ ਦਾ ਆਰਡਰ ਹੈ, ਉਹਨਾਂ ਦਾ ਇਕੱਠ ਹੈ, ਉਹਨੂੰ ਕਹਿੰਦੇ ਆ ਸੰਘਾ। ਇਹ ਕੀ ਹੈ, ਬੇਸਿਕਲੀ ਟੋਰਚ ਬੇਅਰਰ ਹੈ, ਬੁੱਧਾ ਦੀਆਂ ਟੀਚਿੰਗ ਨੂੰ ਸਪਰੈਡ ਕਰਨ ਲਈ, ਧਾਮਾਂ ਨੂੰ ਸਪਰੈਡ ਕਰਨ ਲਈ ਇਹ ਜ਼ਿੰਮੇਦਾਰ ਹੈ ਸੰਘਾ। ਕੀ ਹੈ, ਆਰਡਰ ਆਫ ਬੁੱਧਿਸਟ ਮੰਕਸ ਐਂਡ ਨਨਸ। ਠੀਕ ਹੈ, ਇਹ ਤਿੰਨ ਬੇਸਿਕ ਤ੍ਰਿਰਤਨ ਨੇ, ਜੂਅਲਸ ਨੇ ਬੁੱਧ ਧਰਮ ਦੇ, ਜਿਨ੍ਹਾਂ ਦੇ ਥਰੂ ਬੁੱਧ ਤੋਂ ਬਾਅਦ ਵੀ ਇਹ ਧਰਮ ਲਗਾਤਾਰ ਕੰਟੀਨਿਊ ਰਿਹਾ। ਇਸ ਤੋਂ ਬਿਨਾਂ ਵੀ ਮਹਾਤਮਾ ਬੁੱਧ ਦੀਆਂ ਕੁਝ ਸਿੱਖਿਆਵਾਂ ਨੇ, ਕੁਝ ਇੰਪੋਰਟੈਂਟ ਪੱਖ ਨੇ ਜਿਹੜੇ ਸਾਨੂੰ ਜਾਣਨੇ ਜ਼ਰੂਰੀ ਹਨ। ਸਾਰਿਆਂ ਨਾਲੋਂ ਪਹਿਲਾਂ ਕੀ ਹੈ ਕਿ ਜਿਹੜਾ ਬੁੱਧ ਧਰਮ ਹੈ ਉਹ ਗੋਡ ਆਤਮਾ ਜਾਂ ਪਰਮਾਤਮਾ ਦੇ ਵਿੱਚ ਯਕੀਨ ਨਹੀਂ ਕਰਦਾ। ਠੀਕ ਹੈ, ਬੇਸਿਕ ਜਾਂ ਸਿੰਪਲ ਜਿਹਾ ਧਰਮ ਹੈ ਕਿ ਇੰਡੀਵਿਜੁਅਲ ਨੂੰ ਆਪਣੀ ਸਾਲਵੇਸ਼ਨ ਲਈ ਆਪ ਕੰਮ ਕਰਨਾ ਪਊਗਾ, ਕੋਈ ਗੋਡ ਜਾਂ ਸੋਲ ਵਾਲਾ ਕੰਸੈਪਟ ਨਹੀਂ ਹੈਗਾ। ਪਰੰਤੂ ਰੀਇਨਕਾਰਨੇਸ਼ਨ, ਹੋਰ ਬਿਹਤਰ ਤਰੀਕੇ ਨਾਲ ਅਸੀਂ ਇਹਨੂੰ ਕਹਿ ਸਕਦੇ ਹਾਂ ਸਾਈਕਲ ਆਫ ਬਰਥ ਐਂਡ ਡੈਥ। ਇਹਦੇ ਵਿੱਚ ਜਿਹੜਾ ਬੁੱਧ ਧਰਮ ਹੈ ਯਕੀਨ ਰੱਖਦਾ ਕਿ ਜਿੰਨਾ ਟਾਈਮ ਤੁਹਾਨੂੰ ਗਿਆਨ ਦੀ ਪ੍ਰਾਪਤੀ ਨਹੀਂ ਹੁੰਦੀ, ਤੁਹਾਨੂੰ ਨਿਰਵਾਣ ਨਹੀਂ ਮਿਲਦਾ, ਬੰਦਾ ਲਗਾਤਾਰ ਜੰਮਦਾ ਮਰਦਾ ਰਹਿੰਦਾ। ਠੀਕ ਹੈ, ਇਸ ਤੋਂ ਬਚਣ ਲਈ ਕੀ ਆ, ਸਾਨੂੰ ਨਿਰਵਾਣ ਦੀ ਪ੍ਰਾਪਤੀ ਕਰਨੀ ਪਊਗੀ, ਫਿਰ ਹੀ ਅਸੀਂ ਰੀਇਨਕਾਰਨੇਸ਼ਨ ਤੋਂ ਬਚ ਸਕਦੇ ਹਾਂ। ਬੇਸਿਕਲੀ ਦੇਖੋ, ਇੱਥੇ ਇੱਕ ਬੜਾ ਵੱਡਾ ਪੈਰਾਡੋਕਸ ਹੈ ਕਿ ਗੋਡ ਅਤੇ ਸੋਲ ਦੇ ਵਿੱਚ, ਆਤਮਾ ਅਤੇ ਪਰਮਾਤਮਾ ਦੇ ਵਿੱਚ ਬੁੱਧ ਧਰਮ ਦਾ ਕੋਈ ਯਕੀਨ ਨਹੀਂ ਹੈ, ਪਰ ਰੀਇਨਕਾਰਨੇਸ਼ਨ ਦੇ ਵਿੱਚ ਪੂਰਾ ਪੂਰਾ ਯਕੀਨ ਹੈ ਬੁੱਧ ਧਰਮ ਨੂੰ। ਤੀਜਾ ਕੀ ਹੈ ਜੀ, ਰਿਜੈਕਟ ਕਰਦਾ ਬੁੱਧ ਧਰਮ ਸੁਪਰਮੇਸੀ ਆਫ ਵੇਦਾਸ, ਕਿ ਵੇਦਾਂ ਕੋਲ ਹੀ ਅੰਤਿਮ ਗਿਆਨ ਹੈ, ਜਾਂ ਉਹ ਇਨਫੈਲੀਏਬਲ ਨੇ, ਉਹਨਾਂ ਦੇ ਵਿੱਚ ਕੋਈ ਗਲਤੀ ਨਹੀਂ ਹੋ ਸਕਦੀ, ਜਾਂ ਉਹੀ ਸੁਪਰੀਮ ਨੇ, ਜਾਂ ਬ੍ਰਾਹਮਣ ਸੁਪਰੀਮ ਨੇ ਬੇਸਿਕਲੀ ਆਪਾਂ ਕਹੀਏ। ਜਾਂ ਉਹਨਾਂ ਦੀਆਂ ਜਿਹੜੀਆਂ ਰਿਚੁਅਲਸ ਆ ਉਹ ਸੁਪਰੀਮ ਨੇ, ਉਹਨਾਂ ਦੇ ਦੁਆਰਾ ਗਿਆਨ ਦੀ ਪ੍ਰਾਪਤੀ ਹੋ ਸਕਦੀ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਬੁੱਧ ਧਰਮ ਨੇ ਕੀ ਹੈ, ਰਿਜੈਕਟ ਕਰ ਦਿੱਤਾ। ਠੀਕ ਹੈ, ਚੌਥੀ ਵੱਡੀ ਗੱਲ ਕੀ ਹੈ ਕਿ ਬੁੱਧ ਧਰਮ ਦੇ ਵਿੱਚ ਕਾਸਟ ਦੇ ਲਈ ਕੋਈ ਸਥਾਨ ਨਹੀਂ। ਠੀਕ ਹੈ,
कास्ट दे ले कोई स्थान किस तरह नहीं है कि जो ही कोई बंदा संघ जिहड़ा अपना त्रीज रतन दे विचों तीजा पॉइंट सी संघा ऑर्डर ज्वाइन करता है तो वह अपना वर्ण खो दिंदा है। ये बेसिक उन्हां दी सिद्धांत है कि कास्ट वाला कोई चक्कर नहीं, इक्वैलिटी है। ठीक है, तो ये चार उन्हां दीआं होर सिक्ख्यावां सन जिहड़ियां सानूं जानणियां जरूरी सन। ये हुण हो गया जी, असीं बुद्ध धर्म दे अंतर्गत महात्मा बुद्ध बारे जाण चुके हैं, उन्हां दीआं सिक्ख्यावां बारे जाण चुके हैं। हुण इस तों अगला पार्ट है कि महात्मा बुद्ध दे चले जाण तों बाद किहड़े किहड़े राजां ने, किहड़े किहड़े व्यक्तियां ने बुद्ध धर्म नूं अगे तोरिया, ते इस दे अनुयायियां दे विच, इस दे मन्नण वालियां दे विच, फॉलोअर्स दे विच वाधा कीता। उस नूं जानण लई सानूं जानना पवेगा बुद्धिस्ट कौंसल्स दे बारे। तां बुद्धिस्ट कौंसल बारे हुण आपां गल करन जा रहे हां। बुद्धिस्ट जिहड़ियां कौंसल होईआं, बेसिकली चार वड्डियां कौंसल होईआं जिन्हां दे बारे आपां जानना है। इन्हां चार कौंसलों नूं जानदे जानदे असीं बुद्ध धर्म बारे अपनी नॉलेज दे विच होर काफ़ी वाधा कर सकते हैं। स्क्रिप्चर्स बारे जिहड़ा आपां पिछे एक पॉइंट छड्ड दित्ता सीगा उहदे बारे भी असीं इन विच ही कवर करदे हां। तां इहदे लई आपां एक टेबल ड्रॉ करदे हां। ठीक है, सारे ना पहला सीरियल नंबर किनवीं कौंसल सी, फिर आ जाने टाइम, प्लेस, किंग उस समय का राजा कौन सी, प्रेसिडेंट कौन सी, की काम होया उस बुद्धिस्ट कौंसल दे विच। ठीक है, ये हो जाऊगा अपना। तो सारे नालों जिहड़ी पहली बुद्धिस्ट कौंसल है ये कदों हुई, 483 BC दे विच। 483 BC साल केड़ा, जिस साल दे विच महात्मा बुद्ध सिद्धार्थ या कह लो साख्या मुनि, एक होर नाम भी सिद्धार्थ का सी साख्या मुनि, क्योंकि वह साख्या क्लैन तो बिलीव करते बिलोंग करते सन, तो उन्होंने साख्या मुनि भी कह दिता जाता। 483 BC के साख्या मुनि या बुद्धा की मौत हुई, तो उस साल एक कॉन्फ्रेंस सदी गई। किहड़ी जगह सदी गई जी? यह राजगृह मगध का बड़ा इंपॉर्टेंट शहर है। उस समय के जनपदों के जिहड़ा महाजनपदों के जिहड़ा सारे नालों वड्डा महाजनपद इंपॉर्टेंट प्रोमीनेंट जनपद से वह सी मगध। ठीक है जी, कौन सी उतों का किंग? उस समय उत्थे हरियंका डायनेस्टी राज कर रही थी, जिहड़ा बिंबिसारा सी वह कंटैंपरेरी सी महात्मा बुद्ध का, ते उहदा अगे जिहड़ा पुत्र सी अजात शत्रु। हरियंका डायनेस्टी अजात शत्रु नाम का किंग सी मगध का, राजगृह थान सी। तो हुण आ जांदा प्रेजिडेंट कौन सी? महाकसपा। प्रोमीनेंट उस समय के बुद्धिस्ट मॉन्क सन जिन्होंने इस कौंसल की प्रधानगी की सी, प्रेजिडेंटशिप की सी। बेसिकली इत्थे काम की होया? काम की होया? महात्मा बुद्ध चले गए हैं, तो उन्होंने सिक्ख्यावां बचाने का यतन किया गया। सिक्ख्यावां किवें बचा के रखा जाता है? जो उन्होंने आप लिखती रूप के लियाईए इत्थे की आ पिताका, पिताका का जिहड़ा जे आप लिटरल मीनिंग लईए जिहदा मतलब हुंदा बास्केट, पिताका की तैयारी की गई। किहड़ियां किहड़ियां पिताका सन? सुत्ता पिताका, इस स्क्रिप्चर का नाम है जी। ठीक है जी, इहदे विच की सीगा? कलैक्शन ऑफ सरमनज ऑफ बुद्ध, महात्मा बुद्ध ने जिहड़े उपदेश दिते सन उन्हां दी एक कलैक्शन सी, उन्हां दा संग्रह सी, कंपाइल की गई सुत्त पिटका। इहनूं कंपाइल करन वाला जिहड़ा मोंक सी उहदा नां सी आनंद। दूजा इस दे विच विनय पिटका कंपाइल की गई, ये भी बड़ा इंपॉर्टेंट स्क्रिप्चर है, ग्रंथ है महात्मा बुद्ध धर्म नाल संबंधित। इहदे विच की सी? रूल्स सी। रूल्स किन्ना वास्ते सीगे? जिहड़े इस तों बाद बुद्ध धर्म दे टॉर्च बेरर होणगे, टीचिंग्स दसणगे, जिहदे बारे आपां पहला कवर कर रहे हैं। देखो जिहड़ा तां तुसीं पिछे सिख्या उह अगले नूं रीइनफोर्स करना चाहीदा। त
ਹੁਣ ਆਪਾਂ ਨੂੰ ਪਤਾ ਵੀ ਰੂਲਸ ਕਿਹਦੇ ਲਈ ਬਣਨਗੇ, ਟੋਰਚ ਬੇਅਰਰਸ ਲਈ। ਉਹਦੇ ਬਾਰੇ ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ, ਸੰਘਾ ਜਿਹੜਾ ਮਹਾਤਮਾ ਬੁੱਧ ਦੀਆਂ ਸਿੱਖਿਆਵਾਂ ਨੂੰ ਹੁਣ ਉਹਨਾਂ ਦੇ ਚਲੇ ਜਾਣ ਤੋਂ ਬਾਅਦ ਫੈਲਾਊਗਾ। ਤਾਂ ਰੂਲਸ ਸੀ ਫੋਰ ਮੰਕਸ ਐਂਡ ਨੰਨਸ, ਫੋਰ ਆਰਡਰ ਆਫ ਮੰਕਸ ਐਂਡ ਨੰਨਸ। ਇਹ ਪਹਿਲੀ ਕੌਂਸਲ ਹੋਈ ਹੈ ਜਿਹੜੀ ਹਰਿਆਂਕਾ ਡਿਨੈਸਟੀ ਦੇ ਵਿੱਚ 483 BC, ਬਿਲਕੁਲ ਉਸੇ ਸਾਲ ਜਿਸ ਸਾਲ ਮਹਾਤਮਾ ਬੁੱਧ ਇਸ ਦੁਨੀਆ ਤੋਂ ਫਾਨੀ ਸੰਸਾਰ ਤੋਂ ਚਲੇ ਜਾਂਦੇ ਨੇ। ਠੀਕ ਹੈ, ਹੁਣ ਹੁੰਦੀ ਹੈ ਦੂਜੀ ਕੌਂਸਲ, ਸੈਕਿੰਡ ਕੌਂਸਲ। ਸੈਕਿੰਡ ਕੌਂਸਲ ਜੀ ਇਸ ਤੋਂ ਲਗਭਗ 100 ਸਾਲ ਬਾਅਦ ਹੁੰਦੀ ਹੈ, 383 BC ਦੇ ਵਿੱਚ, ਵੈਸ਼ਾਲੀ ਦੇ ਵਿੱਚ ਹੁੰਦੀ ਹੈ ਜੀ। ਵੀ ਇੱਕ ਇੰਪੋਰਟੈਂਟ ਸ਼ਹਿਰ ਆ ਈਸਟਰਨ ਇੰਡੀਆ ਦੇ ਵਿੱਚ। ਅਤੇ ਉਸ ਸਮੇਂ ਦਾ ਕਿੰਗ ਕੌਣ ਹੈ? ਹੁਣ ਮਗਧ 'ਤੇ ਡਾਇਨੈਸਟੀ ਬਦਲ ਚੁੱਕੀ ਹੈ, ਹਰਿਆਂਕਾ ਡਾਇਨੈਸਟੀ ਤੋਂ ਬਾਅਦ ਅਗਲੀ ਡਾਇਨੈਸਟੀ ਚੱਲ ਚੁੱਕੀ ਹੈ ਸ਼ਿਸ਼ੂਨਾਗਰ ਡਾਇਨੈਸਟੀ। ਇੱਥੋਂ ਦਾ ਉਸ ਸਮੇਂ ਦਾ ਕਿੰਗ ਸੀ ਕਾਲ ਅਸ਼ੋਕ। ਤਾਂ ਹੁਣ ਆਪਾਂ ਬੁੱਧ ਧਰਮ ਦੇ ਨਾਲ ਨਾਲ ਉਸ ਸਮੇਂ ਦੀਆਂ ਡਾਇਨੈਸਟੀਆਂ ਜਿਹੜੀਆਂ ਮਗਧ 'ਤੇ ਰਾਜ ਕਰਦੀਆਂ ਸਨ, ਬੜੀਆਂ ਹੀ ਇੰਪੋਰਟੈਂਟ ਨੇ ਇਹ ਹਿਸਟਰੀ ਦੇ ਵਿੱਚ, ਇਹਨਾਂ ਦਾ ਵੱਖਰਾ ਪਾਰਟ ਆ, ਉਹ ਵੀ ਕਵਰ ਕਰਦੇ ਜਾ ਰਹੇ ਹਾਂ। ਹੁਣ ਕੀ ਹੈ, ਜਦੋਂ ਅਸੀਂ ਇਹ ਰਾਜਾਵਾਂ ਬਾਰੇ ਪੜ੍ਹਾਂਗੇ ਤਾਂ ਅਸੀਂ ਬੁੱਧ ਧਰਮ ਬਾਰੇ ਵੀ ਪੜ੍ਹਾਂਗੇ ਕਿ ਉਹਨਾਂ ਨੇ ਇਹ ਕੌਂਸਲ ਕਰਾਈ। ਤਾਂ ਇੱਕ ਨੌਲੇਜ ਦੂਜੇ ਦੇ ਨਾਲ ਜਾ ਕੇ ਕਨੈਕਟ ਹੋ ਜਾਂਦੀ ਹੈ। ਕੋਈ ਵੀ ਸਬਜੈਕਟ ਆ ਬੇਸਿਕਲੀ, ਕੋਈ ਵੀ ਟੋਪਿਕ ਆ, ਵੈਕਿਊਮ ਦੇ ਵਿੱਚ ਨਹੀਂ ਪੜ੍ਹਿਆ ਜਾ ਸਕਦਾ। ਠੀਕ ਹੈ ਜੀ, ਆਪਾਂ ਨੂੰ ਦੂਜੇ ਟੋਪਿਕਾਂ ਦੀ ਵੀ ਜਾਣਕਾਰੀ ਮਿਲੂਗੀ ਅਤੇ ਦੂਜੇ ਟੋਪਿਕਾਂ ਦੇ ਵਿੱਚ ਇਹ ਜਾਣਕਾਰੀ ਕੰਮ ਵੀ ਆਊਗੀ। ਸਿਮਿਲਰਲੀ ਰਾਜਗਿਰਿਆ ਵੈਸ਼ਾਲੀ, ਇਹਦੇ ਵਿੱਚ ਆਪਾਂ ਜੋਗ੍ਰਾਫੀ ਵੀ ਕਨੈਕਟ ਕਰ ਰਹੇ ਹਾਂ ਕਿ ਸਾਰਾ ਈਸਟਰਨ ਇੰਡੀਆ ਜਿਹੜਾ ਯੂਪੀ ਬਿਹਾਰ ਦਾ ਏਰੀਆ ਉਹ ਚੱਲ ਰਿਹਾ, ਇਹਦੇ ਉੱਤੇ ਹੀ ਜਸਟ ਨੇਪਾਲ ਆ ਜਿੱਥੇ ਉਹਨਾਂ ਦਾ ਜਨਮ ਹੋਇਆ। ਤਾਂ ਸਾਰਾ ਕੁਝ ਬੜਾ ਇੰਟਰਕਨੈਕਟਡ ਆ, ਸਾਰੇ ਸਬਜੈਕਟ ਆਪਸ ਦੇ ਵਿੱਚ ਇੰਟਰਕਨੈਕਟਡ ਨੇ। ਇਸੇ ਤਰ੍ਹਾਂ ਹੀ ਪੜ੍ਹਿਆ ਜਾਵੇ, ਰੀਇਨਫੋਰਸ ਕੀਤਾ ਜਾਵੇ ਜਿਹੜਾ ਪਿੱਛੇ ਪੜ੍ਹਿਆ ਨਵੇਂ ਟੋਪਿਕਾਂ ਦੇ ਵਿੱਚ, ਤਾਂ ਸਾਨੂੰ ਯਾਦ ਵੀ ਲੰਬੇ ਸਮੇਂ ਤੱਕ ਰਹਿੰਦਾ ਹੈ। ਠੀਕ ਹੈ, ਕਾਲਾ ਸ਼ੁੱਕਾ ਉਸ ਸਮੇਂ ਦਾ ਕਿੰਗ ਸੀ ਸ਼ਿਸ਼ੂਨਾਗਾ ਡਾਇਨੈਸਟੀ। ਹੁਣ ਪ੍ਰੈਜੀਡੈਂਟ ਕੌਣ ਸੀ ਉਸ ਸਮੇਂ ਦਾ ਜਿਹੜਾ ਪ੍ਰੋਮੀਨੈਂਟ ਮੰਕ ਹੋਊਗਾ? ਸਭਾ ਕਾਮੀ। ਠੀਕ ਹੈ, ਇਹਦੇ ਵਿੱਚ ਹੁਣ ਕੀ ਕੰਮ ਹੋਇਆ? ਆਮ ਤੌਰ 'ਤੇ ਕਿਸੇ ਵੀ ਧਰਮ ਦੇ ਨਾਲ ਹੁੰਦਾ ਕਿ ਜਦੋਂ ਉਹਦਾ ਲੀਡਰ ਚਲਾਇਆ ਜਾਂਦਾ ਤਾਂ ਵੱਖਰੀਆਂ ਵੱਖਰੀਆਂ ਪ੍ਰੈਕਟਿਸਿਸ, ਵੱਖਰੇ ਵੱਖਰੇ ਦਲ ਉੱਭਰਨੇ ਸਟਾਰਟ ਹੋ ਜਾਂਦੇ ਨੇ ਕਿਸੇ ਵੀ ਧਰਮ ਦੇ ਵਿੱਚ। ਹਿੰਦੂ ਧਰਮ ਬਾਰੇ ਗੱਲ ਕਰੀਏ ਤਾਂ ਉਹਦੇ ਵਿੱਚ ਤਾਂ ਅਨੇਕਾਂ ਹੀ ਦਲ ਹਨ। ਮੁਸਲਿਮ ਬਾਰੇ ਗੱਲ ਕਰੀਏ, ਸ਼ੀਆ ਅਤੇ ਸੁੰਨੀ ਬਣ ਗਏ। ਠੀਕ ਨੇ, ਉਸੇ ਤਰ੍ਹਾਂ ਹੀ ਬੁੱਧਿਸਟ ਦੇ ਵਿੱਚ ਵੀ ਕੀ ਹੋਇਆ? ਦਲ ਬਣਨੇ ਸਟਾਰਟ ਹੋ ਗਏ। ਕਿਹੜੇ ਕਿਹੜੇ ਇਹ ਜਿਹੜੇ ਫੈਕਸ਼ਨ ਬਣੇ ਜਾਂ ਸੈਕਟ ਬਣੇ, ਇਹਦੇ 'ਚ ਬੇਸਿਕਲੀ ਕੀ ਸੀਗਾ ਕਿ ਡਿਸਪਿਊਟ ਰੈਜੋਲਿਊਸ਼ਨ ਕੀਤਾ ਹੋਇਆ, ਕੰਮ ਕੀ ਹੋਇਆ ਕਿ ਕਿਹੜੀ ਪ੍ਰੈਕਟਿਸਿਸ ਕੌਣ ਕੌਣ ਅਪਣਾਊਗਾ, ਇਹਦੇ ਬਾਰੇ ਕੋਈ ਝਗੜਾ ਨਾ ਹੋਵੇ, ਡਿਬੇਟ ਸੈਟਲ ਕੀਤੀ ਗਈ। ਇਹ ਡਿਬੇਟ ਨੂੰ ਜਦੋਂ ਸੈਟਲ ਕੀਤਾ ਗਿਆ ਤਾਂ ਦੋ ਸੈਕਟ ਬਣ ਗਏ ਬੁੱਧਿਜ਼ਮ ਦੇ। ਪਹਿਲਾ ਸੈਕਟ ਬਣਿਆ ਸਥਾ ਵਿਰਾ ਵਦਨ। ਠੀਕ ਹੈ, ਸਥਾ ਵਿਰਾ ਵਦਨ। ਦੂਜਾ ਬਣਿਆ ਮਹਾ ਸੰਘਿਕਾ। ਇਹ ਦੋ ਸੈਕਟ ਬਣ ਗਏ। ਕੀ ਸੀ ਇਹਨਾਂ ਦੋਵਾਂ ਸੈਕਟਾਂ ਦੇ ਵਿੱਚ ਜਿਹੜੇ ਸਥਾ ਵਿਰਾ ਵਦਨ ਵਾਲੇ ਸਨ, ਇਹ ਕੌਣ ਸਨ? ਗਰੁੱਪ ਆਫ ਐਲਡਰਸ, ਜਿਹੜੇ ਪੁਰਾਣੇ ਮੰਨਣ ਵਾਲੇ ਸਨ, ਜਿਹੜੇ ਕਹਿੰਦੇ ਸਨ ਅਸੀਂ ਬੁੱਧ ਦੀਆਂ ਓਰਿਜਿਨਲ ਟੀਚਿੰਗਸ ਨੂੰ ਮੰਨਦੇ ਹਾਂ, ਉਹਨਾਂ ਦੀ ਓਰਿਜਿਨਲ ਜਿਹੜੀ ਸਪਿਰਿਟ ਆ ਉਹਨੂੰ ਫੋਲੋ ਕਰ ਰਹੇ ਹਾਂ। ਜਿਹਨੂੰ ਆਪਾਂ ਕਹਿੰਦੇ ਟਕਸਾਲੀ ਵਰਡ ਆਪਾਂ ਪੰਜਾਬੀ 'ਚ ਯੂਜ਼ ਕਰਦੇ ਹਾਂ ਕਿ ਟਕਸਾਲੀ ਬੰਦੇ ਸਨ। ਮਹਾਸੰਘਿਕਾ ਕੌਣ ਸਨ? ਮਹਾਸੰਘਿਕਾ ਸਨ ਜਿਹੜੇ ਬੁੱਧ ਦੀਆਂ ਟੀਚਿੰਗ ਨੂੰ ਥੋੜ੍ਹੇ ਲਿਬਰਲ ਵੇ ਨਾਲ ਲੈਂਦੇ ਸਨ, ਪੁਰਾਣਿਆਂ ਨਾਲ ਕੰਜ਼ਰਵੇਟਿਵ ਸੋਚ ਨਹੀਂ ਰੱਖਦੇ ਸਨ, ਥੋੜ੍ਹੀ ਖੁੱਲ੍ਹੀ ਸੋਚ ਨਾਲ ਉਹਨੂੰ ਇੰਟਰਪ੍ਰੈਟ ਕਰਦੇ ਸਨ, ਉਹ ਬਣੇ ਮਹਾਸੰਘਿਕਾ। ਠੀਕ ਹੈ, ਲਿਬਰਲ ਇੰਟਰਪ੍ਰੀਟੇਸ਼ਨ। ਲਿਬਰਲ ਇੰਟਰਪ੍ਰੀਟੇਸ਼ਨ ਕੀਤੀ ਜਿਹਨਾਂ ਨੇ ਉਹ ਮਹਾਸੰਘਿਕਾ ਬਣੇ। ਥੋੜ੍ਹਾ ਜਿਹਾ ਇਹਨੂੰ ਜੇ ਹੋਰ ਐਨਾਲੋਜੀ 'ਚ ਸਮਝਣਾ ਹੋਵੇ, ਜਿਸ ਤਰ੍ਹਾਂ ਕ੍ਰਿਕਟ ਹੁੰਦਾ ਆਪਣੇ ਕੋਲ, ਕ੍ਰਿਕਟ ਦੇ ਵਿੱਚ ਇੱਕ ਟੈਸਟ ਮੈਚ ਹੁੰਦੇ ਹਨ, ਉਹ ਕੀ ਹੈ? ਥੋੜ੍ਹੀ ਟੈਸਟ ਕ੍ਰਿਕਟ ਦੀ ਕੰਜ਼ਰਵੇਟਿਵ ਪੁਰਾਣੀ ਓਰਿਜਨਲ ਅਪਰੋਚ ਆ। ਠੀਕ ਹੈ, ਇਸੇ ਤਰ੍ਹਾਂ ਇੱਕ ODI ਮੈਚ ਹਨ, ਉਹ ਕੀ ਹੈ? ਕ੍ਰਿਕਟ ਦੀ ਲਿਬਰਲ ਇੰਟਰਪ੍ਰੀਟੇਸ਼ਨ ਆ ਕਿ ਉਹਦੇ ਵਿੱਚ ਰੰਗ ਬਿਰੰਗੀ ਵਰਦੀ ਐਡ ਕਰ ਦਿੱਤੀ ਗਈ, ਗੇਂਦਾਂ ਦੀ ਗਿਣਤੀ ਸੀਮਿਤ ਕਰ ਦਿੱਤੀ ਗਈ। ਉਸੇ ਤਰ੍ਹਾਂ ਹੀ ਐਨਾਲੋਗੀ ਇੱਕ ਸਮਝਣ ਲਈ ਜਸਟ, ਸਥਾ ਵਿਰਾ ਵਿਧਾਨ ਆ ਜਿਹੜੇ ਓਰਿਜਨਲ ਨੂੰ ਫੋਲੋ ਕਰਦੇ ਨੇ, ਮਹਾਸੰਘਿਕਾਂ ਨੇ ਜਿਹੜੇ ਥੋੜ੍ਹੇ ਇਵਾਲਵ ਹੋ ਚੁੱਕੇ ਲਿਬਰਲ ਹੋ ਚੁੱਕੇ ਧਰਮ ਨੂੰ ਜਾਂ ਰੂਲਸ ਨੂੰ ਫੋਲੋ ਕਰਦੇ ਹਨ। ਠੀਕ ਹੈ, ਤਾਂ ਬੇਸਿਕਲੀ ਇਹ ਦੋ ਸੈਕਟ ਬਣ ਕੇ ਉੱਭਰਦੇ ਨੇ ਇਸ ਕਾਨਫਰੰਸ ਦੇ ਵਿੱਚ। ਤੀਜੀ ਕਾਨਫਰੰਸ ਹੁੰਦੀ ਹੈ
ਹੁਣ ਦੇਖੋ ਜੀ ਤੀਜੀ ਕਾਨਫਰੰਸ ਦਾ ਸਮਾਂ ਰਹਿੰਦਾ ਹੈ 250 BC। ਠੀਕ ਹੈ ਜੀ, ਇਸ ਤੋਂ ਵੀ ਲਗਭਗ 130 ਸਾਲ ਬਾਅਦ। ਤਾਂ ਹੁਣ ਸਮਾਂ ਬਹੁਤ ਚੇਂਜ ਹੋ ਚੁੱਕਿਆ। ਮਗਧ ਤੇ ਪਹਿਲਾਂ ਹਰਿਆਂਕਾ ਡਾਇਨੈਸਟੀ ਸੀ, ਫਿਰ ਸ਼ਿਸ਼ੂਨਾਗਾ ਡਾਇਨੈਸਟੀ ਸੀ, ਇਸ ਤੋਂ ਬਾਅਦ ਇੱਕ ਬੜੀ ਇੰਪੋਰਟੈਂਟ ਹੋਰ ਡਾਇਨੈਸਟੀ ਆਈ ਨੰਦ ਡਾਇਨੈਸਟੀ, ਜਿਹਦੇ 'ਚ ਮਹਾਪਦਮ ਨੰਦ ਅਤੇ ਧਨਾਨੰਦ ਵਰਗੇ ਰਾਜੇ ਸਨ। 326 BC ਦੇ ਕਰੀਬ ਭਾਰਤ 'ਤੇ ਸਿਕੰਦਰ ਦਾ ਹਮਲਾ ਹੁੰਦਾ ਹੈ। ਉਸ ਤੋਂ ਬਾਅਦ ਮੌਰੀਆ ਡਾਇਨੈਸਟੀ ਆ ਜਾਂਦੀ ਹੈ, ਚੰਦਰਗੁਪਤ ਮੌਰੀਆ ਉਸਦਾ ਪੁੱਤਰ ਆ ਜਾਂਦਾ ਹੈ ਅਸ਼ੋਕਾ, ਜਿਹੜਾ ਭਾਰਤ ਦਾ ਬੜਾ ਮਹਾਨ ਰਾਜਾ ਸੀ। ਠੀਕ ਹੈ ਜੀ, ਤਾਂ ਉਸ ਸਮੇਂ ਦਾ ਕਿੰਗ ਸੀ ਅਸ਼ੋਕ। ਠੀਕ ਹੈ, ਤਾਂ ਉਸ ਸਮੇਂ ਮਗਧ ਦੇ ਵਿੱਚ ਇੱਕ ਹੋਰ ਸਿਟੀ ਕਾਫੀ ਪ੍ਰੋਮੀਨੈਂਟ ਹੋ ਸਕੀ ਸੀ, ਜਿਹਦਾ ਨਾਂ ਸੀ ਪਾਟਲੀ ਪੁੱਤਰਾ। ਠੀਕ ਹੈ, ਤੀਜੀ ਕੌਂਸਲ ਦੀ ਗੱਲ ਕਰ ਰਹੇ ਹਾਂ ਆਪਾਂ। ਅਸ਼ੋਕਾ ਭਾਰਤ ਦੇ ਸਭ ਨਾਲੋਂ ਮਹਾਨਤਮ ਰਾਜਿਆਂ ਦੇ ਵਿੱਚੋਂ ਇੱਕ ਗਿਣਿਆ ਜਾਂਦਾ ਹੈ। ਇਸਦਾ ਰਾਜ ਮਾਡਰਨ ਅਫਗਾਨਿਸਤਾਨ, ਪਾਕਿਸਤਾਨ, ਲੇਹ ਲਦਾਖ ਤੋਂ ਲੈ ਕੇ ਭਾਰਤੀ ਸਦਰਨ ਟਿਪ ਤੱਕ, ਥੋੜ੍ਹੀ ਜਿਹੀ ਬਸ ਥੱਲੋਂ ਛੱਡ ਦਿੰਦੇ ਹਾਂ, ਆਂਧਰਾ ਤੱਕ, ਕਲਿੰਗਾ ਤੱਕ, ਉੜੀਸਾ ਤੱਕ, ਸਾਰੇ ਭਾਰਤ ਦੇ ਵਿੱਚ ਫੈਲਿਆ ਹੋਇਆ ਸੀਗਾ। ਅਤੇ ਇਸ ਦੀਆਂ ਜਿਹੜੀਆਂ ਪੋਲਿਸੀ ਸੀਗੀਆਂ ਆਪਣੇ ਸਮੇਂ ਤੋਂ ਬਹੁਤ ਅੱਗੇ ਦੀਆਂ ਪੋਲਿਸੀ ਸਨ। ਬਹੁਤ ਹੀ ਪ੍ਰੋਮੀਨੈਂਟ ਫਿਗਰ ਹੈ ਭਾਰਤ ਦੇ ਇਤਿਹਾਸ ਦੇ ਵਿੱਚ, ਅਤੇ ਬੁੱਧ ਧਰਮ ਨੂੰ ਇਸਨੇ ਪੈਟਰਨਾਈਜ਼ ਕੀਤਾ ਅਤੇ ਫੈਲਾਇਆ ਵੀ ਅੱਗੇ ਬਹੁਤ ਸਾਰੇ ਹੋਰ ਇਲਾਕਿਆਂ ਦੇ ਵਿੱਚ। ਤਾਂ ਅਸ਼ੋਕਾ ਸੀ ਉਸ ਸਮੇਂ ਦਾ, ਡਾਇਨੈਸਟੀ ਸੀ ਜੀ ਮੌਰੀਆ। ਪ੍ਰੈਜ਼ੀਡੈਂਟ ਕੌਣ ਸੀ ਉਸ ਸਮੇਂ? ਮੋਗਲੀ, ਕੁੱਤਾ, ਬਿੱਸਾ। ਠੀਕ ਹੈ, ਹੁਣ ਕੀ ਹੈ, ਬੁੱਧ ਨੂੰ ਗਏ ਨੂੰ ਲਗਭਗ 200 ਸਾਲ ਤੋਂ ਉੱਤੇ ਹੋ ਚੁੱਕਿਆ। ਤਾਂ ਬੁੱਧ ਧਰਮ ਦੇ ਵਿੱਚ ਕੁਝ ਅਵਸਰਵਾਦੀ ਲੋਕ ਨੇ, ਜਿਹੜੇ ਜਿਨ੍ਹਾਂ ਦੇ ਆਪਣੇ ਹਿੱਤ ਨੇ, ਉਹ ਸ਼ਾਮਲ ਹੋ ਚੁੱਕੇ ਹਨ। ਤਾਂ ਇਸ ਕਾਨਫਰੰਸ ਦਾ ਮੰਤਵ ਕੀ ਸੀ? ਪਿਊਰੀਫਾਈ ਕਰਨਾ ਬੁੱਧ ਧਰਮ। ਇਸ ਪਿਊਰੀਫਾਈ ਕਰਨ ਨੂੰ ਕੀ ਹੈ, ਉਹਨਾਂ ਨੇ ਕੀ ਕੀਤਾ, ਜਿਹੜੀ ਮਹਾਤਮਾ ਬੁੱਧ ਦੀਆਂ ਸਿੱਖਿਆਵਾਂ ਸੀ ਉਹਨਾਂ ਦੀ ਅੱਗੇ ਬੇਸਿਕ ਅਸੈਂਸ ਕੀ ਹੈ, ਫਿਲੋਸਫੀ ਕੀ ਆ, ਕਹਿਣਾ ਕੀ ਚਾਹੁੰਦੇ ਨੇ ਮਹਾਤਮਾ ਬੁੱਧ, ਉਸ 'ਤੇ ਕੰਮ ਕੀਤਾ। ਤਾਂ ਇਸ ਦੇ ਵਿੱਚ ਤੀਜੀ ਪਿਤਕਾ ਦੀ ਕੰਪਾਈਲੇਸ਼ਨ ਹੋਈ, ਜਿਹਨੂੰ ਕਹਿੰਦੇ ਅਭਿਧਾਮ ਪਿਤਕਾ। ਅਭਿਧਾਮਾ ਪਿਤਕਾ ਦੇ ਵਿੱਚ ਹੈ ਕੀ ਹੈ, ਫਿਲੋਸਫੀਜ਼ ਨੇ, ਕਿਹਦੀਆਂ ਫਿਲੋਸਫੀ ਨੇ, ਜਿਹੜੇ ਸਰਮਨਸ ਬੁੱਧ ਨੇ ਦਿੱਤੇ ਹੋਏ ਹਨ। ਠੀਕ ਹੈ ਨਹੀਂ, ਆਹੀ ਸੁੱਤ ਪਿਤਕਾ ਨੂੰ ਇਹਦਾ ਐਨਾਲਿਸਿਸ ਕੀਤਾ ਡੀਪ 'ਚ ਜਾ ਕੇ, ਕਿ ਇਹਦੀ ਅਸੈਂਸ ਕੀ ਹੈ, ਫਿਲੋਸਫੀਜ਼ ਆਫ ਬੁੱਧਾ ਸਰਮਨਸ। ਠੀਕ ਹੈ ਜੀ, ਤਾਂ ਅਭਿਧਾਮਾ ਪਿਤਕਾ ਦੀ ਇਹਦੇ ਵਿੱਚ ਕੰਪਾਈਲੇਸ਼ਨ ਹੋਈ। ਇਹਨਾਂ ਤਿੰਨਾਂ ਨੂੰ ਮਿਲਾ ਕੇ, ਸੁੱਤ ਪਿਤਕਾ, ਵਿਨੈ ਪਿਤਕਾ ਅਤੇ ਅਭਿਧਾਮਾ ਪਿਤਕਾ ਨੂੰ ਮਿਲਾ ਕੇ ਕੀ ਕਿਹਾ ਜਾਂਦਾ ਜੀ, ਤ੍ਰਿਪਟਕ। ਇਹ ਤ੍ਰਿਪਟਕ ਬੁੱਧ ਧਰਮ ਦੇ ਸਭ ਨਾਲ ਇੰਪੋਰਟੈਂਟ ਸਕ੍ਰਿਪਚਰਸ ਨੇ। ਕੌਂਸਲ ਦੇ ਨਾਲ ਨਾਲ ਹੁਣ ਆਪਾਂ ਤ੍ਰਿਪਟਕ ਸਕ੍ਰਿਪਚਰਸ ਨੂੰ ਵੀ ਕਵਰ ਕਰ ਦਿੱਤਾ ਹੈ। ਠੀਕ ਹੈ ਜੀ, ਇੱਕ ਹੋਰ ਇੰਪੋਰਟੈਂਟ ਕੰਮ ਹੋਇਆ ਕਿ ਇਹ ਤਿੰਨੇ ਜਿਹੜੇ ਪਿਤਾਕਾ ਸਨ, ਇਹਨਾਂ ਨੂੰ ਪਾਲੀ ਲੈਂਗੁਏਜ ਦੇ ਵਿੱਚ, ਪਾਲੀ ਲੈਂਗੁਏਜ ਦੇ ਵਿੱਚ ਕੋਡ ਕੀਤਾ ਗਿਆ, ਕੋਡਡ ਇਨ ਪਾਲੀ ਲੈਂਗੁਏਜ। ਠੀਕ ਹੈ, ਪਾਲੀ ਲੈਂਗੁਏਜ ਬੁੱਧ ਧਰਮ ਨੂੰ ਫੈਲਾਉਣ ਦੇ ਵਿੱਚ ਬਹੁਤ ਜ਼ਿਆਦਾ ਮਦਦਗਾਰ ਸਾਬਿਤ ਹੋਈ। ਕਿਉਂ ਹੋਈ? ਕਿਉਂਕਿ ਪਾਲੀ ਆਮ ਲੋਕਾਂ ਦੀ ਭਾਸ਼ਾ ਸੀ। ਪਹਿਲਾਂ ਆਪਾਂ ਸ਼ੁਰੂ ਦੇ ਵਿੱਚ ਗੱਲ ਕੀਤੀ ਸੀ ਕਿ ਸੰਸਕ੍ਰਿਤ ਆਮ ਲੋਕਾਂ ਦੀ ਭਾਸ਼ਾ ਨਹੀਂ ਸੀ, ਪਰ ਜਿਹੜੀਆਂ ਧਾਰਮਿਕ ਸਿੱਖਿਆਵਾਂ ਸਨ ਉਹ ਸਾਰੀਆਂ ਸੰਸਕ੍ਰਿਤ ਵਿੱਚ ਸਨ, ਜਿਸ ਕਰਕੇ ਲੋਕਾਂ ਲਈ ਬੜਾ ਕੰਪਲੈਕਸ ਹੋ ਜਾਂਦਾ ਸੀ। ਤਾਂ ਇਹਨਾਂ ਨੇ ਪਾਲੀ ਲੈਂਗੁਏਜ ਦੇ ਵਿੱਚ ਤ੍ਰਿਪਟਕਸ ਨੂੰ ਕੰਪਾਈਲ ਕਰ ਦਿੱਤਾ, ਕੋਡ ਕਰ ਦਿੱਤਾ। ਹੁਣ ਕੀ ਹੈ, ਸਾਰੇ ਲੋਕਾਂ ਤੱਕ ਇੱਕ ਸਿੱਖਿਆਵਾਂ ਪਹੁੰਚ ਗਈਆਂ ਅਤੇ ਬੁੱਧ ਧਰਮ ਦੀ ਪ੍ਰਸਿੱਧੀ ਪਹਿਲਾਂ ਨਾਲੋਂ ਹੋਰ ਵੀ ਵਧਣ ਲੱਗੀ। ਇੱਕ ਹੋਰ ਬੜਾ ਇੰਪੋਰਟੈਂਟ ਕੰਮ ਕੀਤਾ ਇਹਨਾਂ ਨੇ, ਇਸੇ ਕਾਨਫਰੰਸ ਦੇ ਅੰਦਰ ਫੈਸਲਾ ਕੀਤਾ ਗਿਆ ਕਿ ਮਿਸ਼ਨਰੀ ਭੇਜੇ ਜਾਣਗੇ, ਬੁੱਧਿਸਟ ਮਿਸ਼ਨਰੀ। ਇੱਥੇ ਭੇਜੇ ਜਾਣਗੇ ਬਾਹਰਲੀਆਂ ਕੰਟਰੀਜ਼ ਦੇ ਵਿੱਚ, ਚਾਈਨਾ ਦੇ ਵਿੱਚ, ਸ਼੍ਰੀਲੰਕਾ ਦੇ ਵਿੱਚ, ਠੀਕ ਹੈ, ਈਸਟ ਏਸ਼ੀਆ ਦੇ ਵਿੱਚ, ਜਿਹੜੇ ਬੁੱਧ ਧਰਮ ਦਾ ਪ੍ਰਚਾਰ ਅਤੇ ਪ੍ਰਸਾਰ ਕਰਨਗੇ। ਇਹ ਵੀ ਇੱਕ ਬੜਾ ਇੰਪੋਰਟੈਂਟ ਸਟੈਪ ਜਿਹੜਾ ਚੱਕਿਆ ਗਿਆ, ਜਿਹਦੇ ਨਾਲ ਕੀ ਹੈ, ਬੁੱਧ ਧਰਮ ਅੱਜ ਵੀ ਚਾਈਨਾ, ਜਪਾਨ ਦੇ ਵਿੱਚ
ਬੜਾ ਹੀ ਪ੍ਰੋਮੀਨੈਂਟ ਧਰਮ ਹੈ, ਉੱਥੋਂ ਦਾ ਮੇਨ ਧਰਮ ਹੈ, ਇਹ ਸਟੈਪ ਨਾ ਚੱਕਿਆ ਗਿਆ ਹੁੰਦਾ ਤਾਂ ਇਹ ਕਦੇ ਵੀ ਨਹੀਂ ਹੋਣਾ ਸੀ। ਠੀਕ ਹੈ ਜੀ। ਤੀਜੀ ਕਾਨਫਰੰਸ ਅਜੇ ਤੱਕ ਦੀਆਂ ਹੋਈਆਂ ਦੋਵਾਂ ਕਾਨਫਰੰਸ ਨਾਲ ਸਭ ਨਾਲ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਇਸ ਦੇ ਵਿੱਚ ਬੜੇ ਅਹਿਮ ਫੈਸਲੇ ਲਏ ਗਏ, ਅਭਿਧਾਮਾ ਪਿਤਕਾ, ਪਾਲੀ ਲੈਂਗੁਏਜ ਅਤੇ ਬੁੱਧਿਸਟ ਮਿਸ਼ਨਰੀਜ਼। ਠੀਕ ਹੈ ਜੀ। ਇੱਥੋਂ ਤੱਕ ਅਸ਼ੋਕ ਦਾ ਜਿਹੜੀ ਆਪਦੀ ਪੁੱਤਰੀ ਸੀ ਸੰਘਮਿੱਤਰਾ, ਉਹ ਸ਼੍ਰੀਲੰਕਾ ਗਈ, ਉਸਦਾ ਪੁੱਤਰ ਮਹਿੰਦਰ ਵੀ ਮਿਸ਼ਨਰੀ ਮਿਸ਼ਨਾਂ 'ਤੇ ਗਿਆ ਅਤੇ ਉਹਨਾਂ ਨੇ ਬੁੱਧ ਧਰਮ ਨੂੰ ਦੂਰ ਦੂਰ ਦੇ ਦੇਸ਼ਾਂ ਤੱਕ ਫੈਲਾਇਆ। ਠੀਕ ਹੈ ਜੀ। ਹੁਣ ਆ ਜਾਂਦੀ ਹੈ ਜੀ ਚੌਥੀ ਕਾਨਫਰੰਸ। ਚੌਥੀ ਕਾਨਫਰੰਸ ਕਾਫੀ ਸਮੇਂ ਬਾਅਦ ਹੁੰਦੀ ਹੈ, ਲਗਭਗ 300 ਸਾਲ ਬੀਤ ਜਾਂਦੇ ਨੇ। ਹੁਣ ਏਡੀ ਵਾਲਾ ਸਮਾਂ ਚੱਲ ਪਿਆ, ਫਸਟ ਸੈਂਚਰੀ ਏਡੀ ਦੇ ਵਿੱਚ ਜਾ ਕੇ ਚੌਥੀ ਕਾਨਫਰੰਸ ਹੁੰਦੀ ਹੈ ਜੀ। 72 ਏਡੀ ਦਾ ਐਗਜੈਕਟ ਟਾਈਮ ਹੈ, ਪਰ ਕਿਤੇ 72 ਏਡੀ ਲਿਖਿਆ ਵਾ, ਕਿਤੇ ਫਸਟ ਸੈਂਚਰੀ ਏਡੀ ਲਿਖਿਆ ਵਾ, ਆਪਾਂ ਫਸਟ ਸੈਂਚਰੀ ਏਡੀ ਮੰਨ ਕੇ ਚੱਲਾਂਗੇ। ਠੀਕ ਹੈ। ਚੌਥੀ ਕਾਨਫਰੰਸ ਸੀ। ਠੀਕ ਹੈ ਜੀ। ਕਿੱਥੇ ਹੋਈ ਸੀਗੀ ਇਹ? ਹੁਣ ਮਗਧ ਦਾ, ਪਿਛਲੀਆਂ ਤਿੰਨੇ ਕਾਨਫਰੰਸ ਆਪਾਂ ਦੇਖੀਆਂ ਮਗਧ ਵਿੱਚ ਹੋਈਆਂ, ਪਰ ਹੁਣ ਸਮਾਂ ਕਾਫੀ ਬੀਤ ਚੁੱਕਿਆ, 400 ਸਾਲ ਬੀਤ ਚੁੱਕੇ ਨੇ, ਤਾਂ ਹੁਣ ਕਸ਼ਮੀਰ ਵਿੱਚ ਹੁੰਦੀ ਹੈ। ਇਹ ਵੀ ਕੁਐਸਚਨ ਆਇਆ ਵਾ CDS ਚ ਆਇਆ ਸੀ ਇੱਕ ਵਾਰ। ਠੀਕ ਹੈ। ਕਸ਼ਮੀਰ ਦੇ ਵਿੱਚ ਕੁੰਡਲਵਨ ਜਗ੍ਹਾ, ਵੈਸੇ ਕਸ਼ਮੀਰ ਹੀ ਲੈ ਕੇ ਚੱਲੋ ਤੁਸੀਂ, ਜਿਹੜਾ ਆਮ ਪੇਪਰ ਵਿੱਚ ਪੁੱਛਿਆ ਜਾਂਦਾ, ਇੰਨਾ ਡੂੰਘਾ ਜਾਣ ਦੀ ਲੋੜ ਨਹੀਂ। ਰਾਜਾ ਕੌਣ ਹੈ ਜੀ? ਇੱਕ ਹੋਰ ਭਾਰਤ ਦਾ ਬੜਾ ਇੰਪੋਰਟੈਂਟ ਰਾਜਾ ਜੀ, ਕਨਿਸ਼ਕ, ਕੁਸ਼ਾਣ ਡਾਇਨੈਸਟੀ ਦਾ। ਠੀਕ ਹੈ। ਇਹ ਰਾਜਾ ਵੀ ਬੁੱਧ ਧਰਮ ਦਾ ਬੜਾ ਵੱਡਾ ਪੈਟਰੋਨਾਈਜ਼ਰ ਸੀਗਾ। ਠੀਕ ਹੈ। ਹੁਣ ਪ੍ਰੈਜ਼ੀਡੈਂਟ ਕੌਣ ਨੇ? ਇਸ ਕੌਂਸਲ ਦੇ ਵਿੱਚ ਆ ਕੇ ਪ੍ਰੈਜ਼ੀਡੈਂਟ ਵੀ ਸੀ, ਇੱਕ ਵਾਈਸ ਪ੍ਰੈਜ਼ੀਡੈਂਟ ਵੀ ਸੀ। ਪ੍ਰੈਜ਼ੀਡੈਂਟ ਸੀ ਅਸ਼ਵ ਘੋਸ਼ਾ, ਇਹ ਸੀ ਪ੍ਰੈਜ਼ੀਡੈਂਟ। ਵਾਸੂ ਮਿੱਤਰਾ ਸੀ ਜੀ ਇਸ ਕਾਨਫਰੰਸ ਦਾ ਵਾਈਸ ਪ੍ਰੈਜ਼ੀਡੈਂਟ। ਠੀਕ ਹੈ ਜੀ। ਹੋ ਗਿਆ। ਇਹਦੇ ਵਿੱਚ ਕੰਮ ਕੀ ਹੋਇਆ? ਇਹਦੇ ਵਿੱਚ ਕੰਮ ਹੋਇਆ ਬੁੱਧ ਧਰਮ ਦੀ ਪੱਕੇ ਤੌਰ 'ਤੇ ਡਿਵੀਜ਼ਨ ਹੋ ਗਈ ਦੋ ਸੈਕਟ ਦੇ ਵਿੱਚ। ਪਹਿਲਾਂ ਦੋ ਸੈਕਟ ਬਣੇ ਸੀ, ਇਹਨਾਂ ਦੋਵਾਂ ਸੈਕਟਾਂ ਤੋਂ ਹੀ ਅੱਗੇ ਜਾ ਕੇ ਦੋ ਸੈਕਟ ਇਵੋਲਵ ਹੋ ਜਾਂਦੇ ਨੇ। ਧਿਆਨ ਰੱਖਿਓ, ਇਵੋਲਵ ਮੈਂ ਗੱਲ ਕਰ ਰਿਹਾ ਕਿ ਬਿਲਕੁਲ ਇਹਨਾਂ ਸੈਕਟਾਂ ਵਰਗੇ ਨਹੀਂ ਸਨ, ਉਹਨਾਂ ਵਿੱਚ ਕੁਝ ਹੋਰ ਚੀਜ਼ਾਂ ਵੀ ਐਡ ਹੋ ਗਈਆਂ, ਪਰ ਹਾਂ ਬੇਸਿਕ ਇਹਨਾਂ ਤੋਂ ਹੀ ਸੀ। ਕਿਹੜੇ ਕਿਹੜੇ ਸੈਕਟ ਬਣੇ? ਹੀਨਯਾਨ ਅਤੇ ਮਹਾਯਾਨ। ਹੀਨਯਾਨ ਅਤੇ ਮਹਾਯਾਨ ਨਾਂ ਦੇ ਸੈਕਟਾਂ ਦੇ ਵਿੱਚ ਪੱਕੀ ਡਿਵੀਜ਼ਨ ਹੋ ਗਈ ਬੁੱਧ ਧਰਮ ਦੀ ਚੌਥੀ ਕਾਨਫਰੰਸ ਦੇ ਵਿੱਚ ਜਾ ਕੇ। ਜਿਹੜਾ ਕਨਿਸ਼ਕ ਸੀ ਉਹ ਮਹਾਯਾਨ ਸੈਕਟ ਨੂੰ ਮੰਨਦਾ ਸੀ। ਠੀਕ ਹੈ। ਇਹ ਸਨ ਚਾਰ ਕਾਨਫਰੰਸਾਂ ਜਿਹਦੇ ਥਰੂ ਸਾਨੂੰ ਰਾਜਿਆਂ ਬਾਰੇ ਵੀ ਜਾਣਕਾਰੀ ਪ੍ਰਾਪਤ ਹੋਈ, ਭਾਰਤ ਦੀਆਂ ਤਿੰਨ ਇੰਪੋਰਟੈਂਟ ਸਿਟੀਆਂ ਜਿਹੜੀਆਂ ਮਗਧ ਦੇ ਵਿੱਚ ਸਨ ਉਹਨਾਂ ਬਾਰੇ ਜਾਣਕਾਰੀ ਪ੍ਰਾਪਤ ਹੋਈ, ਸਾਨੂੰ ਸਕ੍ਰਿਪਚਰਸ ਬਾਰੇ ਵੀ ਪਤਾ ਲੱਗਿਆ, ਕੌਂਸਲ ਬਾਰੇ ਤਾਂ ਪਤਾ ਲੱਗਣਾ ਹੀ ਸੀ। ਠੀਕ ਹੈ। ਹੁਣ ਆਪਾਂ ਇਹਦੇ ਵਿੱਚ ਸੈਕਟਾਂ ਦੀ ਗੱਲ ਕੀਤੀ ਹੈ, ਸਥਾਵਿਰਾ ਵਿਧਾਨ ਅਤੇ ਮਹਾਂਸੰਘਿਕਾ ਤੋਂ ਇਵੋਲਵ ਹੋ ਕੇ ਬਣੇ ਨੇ ਹੀਨਯਾਨ ਅਤੇ ਮਹਾਯਾਨ। ਹੁਣ ਆਪਾਂ ਸੈਕਟਾਂ ਦੇ ਬਾਰੇ ਡਿਟੇਲ ਦੇ ਵਿੱਚ ਗੱਲ ਕਰਾਂਗੇ ਅਗਲੇ ਟੇਬਲ ਦੇ ਥਰੂ। ਬੇਸਿਕਲੀ ਟੇਬਲ ਡਰਾਅ ਕਰਨ ਨਾਲ ਕੀ ਹੈ, ਸਾਨੂੰ ਚੀਜ਼ ਰਿਟੇਨ ਕਰਨ ਦੇ ਵਿੱਚ ਕਾਫੀ ਆਸਾਨੀ ਹੋ ਜਾਂਦੀ ਹੈ, ਜਦੋਂ ਅਸੀਂ ਦੋ ਚੀਜ਼ਾਂ ਦਾ ਆਪਸ ਦੇ ਵਿੱਚ ਕੰਪੈਰੀਜ਼ਨ ਕਰਦੇ ਹਾਂ ਤਾਂ ਉਹ ਯਾਦ ਰੱਖਣੀਆਂ ਆਸਾਨ ਹੋ ਜਾਂਦੀਆਂ। ਠੀਕ ਹੈ। ਤਾਂ ਤਿੰਨ ਵੱਡੇ ਜਿਹੜੇ ਸੈਕਟ ਨੇ ਬੁੱਧ ਧਰਮ ਦੇ ਅੱਜ ਦੇ ਸਮੇਂ ਦੇ ਵਿੱਚ ਜੋ ਅੱਜ ਵੀ ਮੌਜੂਦ ਹਨ, ਜੋ ਪਹਿਲਾਂ ਬਣੇ, ਉਹਨਾਂ ਦੇ ਆਧਾਰ 'ਤੇ ਆਪਾਂ ਉਹਨਾਂ ਬਾਰੇ ਗੱਲ ਕਰਾਂਗੇ। ਵੈਸੇ ਤਾਂ ਨਿੱਕੇ ਨਿੱਕੇ ਕਾਫੀ ਸੈਕਟ ਹਨ, ਪਰ ਆਪਾਂ ਤਿੰਨ ਜਿਹੜੇ ਵੱਡੇ ਸੈਕਟ ਨੇ ਉਹਨਾਂ ਬਾਰੇ ਗੱਲ ਕਰਾਂਗੇ। ਸਾਰਿਆਂ ਨਾਲ ਪਹਿਲਾ ਸੈਕਟ ਹੈ ਜੀ ਹੀਨਯਾਨ। ਯਾਨ ਵੀ ਇੰਗਲਿਸ਼ ਦੇ ਨਾਲ ਇਹ ਵੀ ਲਾ ਦਿੰਦੇ ਹੋ, ਕੋਈ ਚੱਕਰ ਵਾਲੀ ਨਹੀਂ। ਹੀਨਯਾਨ। ਦੂਜਾ ਹੈ ਜੀ ਮਹਾਯਾਨ। ਤੀਜਾ ਜਿਹੜਾ ਮੇਨ ਸੈਕਟ ਹੈ ਜੀ ਵਜ੍ਰਯਾਨ। ਠੀਕ ਹੈ। ਪਹਿਲਾਂ ਆਪਾਂ ਗੱਲ ਕੀਤੀ ਸੀ ਸਥਾਵਿਰਾ ਵਿਧਾਨ, ਮਹਾਯਾਨ ਦੇ ਸੰਬੰਧ 'ਚ ਆਪਾਂ ਪਹਿਲਾਂ ਗੱਲ ਕੀਤੀ ਸੀ ਮਹਾਸੰਗਿਕਾ। ਠੀਕ ਹੈ ਜੀ। ਆਹ ਤੀਜਾ ਥੋੜ੍ਹਾ ਜਿਹਾ ਬਿਲਕੁਲ ਅਲੱਗ ਹੈ। ਤਾਂ ਦੂਜੀ ਕਾਨਫਰੰਸ ਦੇ ਵਿੱਚ ਸਥਾਵਿਰਾ ਵਿਧਾਨ ਅਤੇ ਮਹਾਸੰਗਿਕਾ
ਦੇ ਵਿੱਚ ਵੰਡ ਹੋ ਗਈ ਸੀ। ਇਹਨਾਂ ਤੋਂ ਇਵੋਲਵ ਹੋ ਕੇ ਹੀਨਯਾਨ ਤੇ ਮਹਾਯਾਨ ਸੈਕਟ ਬਣਿਆ। ਠੀਕ ਹੈ ਜੀ। ਸਥਾਵਿਰਾ ਵਿਧਾਨ ਨੂੰ ਆਪਾਂ ਪਹਿਲਾਂ ਹੀ ਯਾਦ ਰੱਖਦੇ ਹਾਂ, ਐਲਡਰਸ ਦਾ ਸਕੂਲ ਸੀ ਇਹ, ਪੁਰਾਣੇ ਬੰਦਿਆਂ ਦਾ, ਟਕਸਾਲੀ ਬੰਦਿਆਂ ਦਾ। ਠੀਕ ਹੈ। ਐਲਡਰ ਨੂੰ ਪਾਲੀ ਭਾਸ਼ਾ ਦੇ ਵਿੱਚ ਥੇਰਾ ਕਹਿੰਦੇ ਨੇ, ਇਸ ਲਈ ਇਸ ਨੂੰ ਥੇਰੇਵਾੜਾ ਸੈਕਟ ਵੀ ਕਿਹਾ ਜਾਂਦਾ ਬੁੱਧਿਜ਼ਮ ਦਾ। ਹੀਨਯਾਨ, ਥੇਰੇਵਾੜਾ, ਸਥਾਵਿਰਾ ਵਿਧਾਨ ਲਗਭਗ ਲਗਭਗ ਬਰਾਬਰ ਮੀਨਿੰਗ ਰੱਖਦੇ ਨੇ, ਪਰ ਅੱਜ ਜੋ ਚੱਲ ਰਿਹਾ ਹੀਨਯਾਨ ਜਾਂ ਥੇਰੇਵਾੜਾ ਹੀ ਦੁਨੀਆ ਵਿੱਚ ਕਾਮਨ ਨਾਮ ਹੈ। ਠੀਕ ਹੈ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਪਹਿਲਾਂ ਇਹਨਾਂ ਦੇ ਲਿਟਰਲ ਮੀਨਿੰਗ। ਲਿਟਰਲ ਮੀਨਿੰਗ ਕੀ ਨੇ? ਹੀਣ ਤੋਂ ਭਾਵ ਕੀ ਹੁੰਦਾ? ਹੀਣ ਭਾਵ ਮੈਂ ਕਹਿੰਦੇ ਆਪਾਂ, ਹੀਣ ਤੋਂ ਭਾਵ ਹੁੰਦਾ ਛੋਟਾ। ਠੀਕ ਹੈ ਨਾ। ਲੈਸਰ ਪਾਥ। ਮਹਾਂ ਤੋਂ ਭਾਵ ਕੀ ਹੁੰਦਾ? ਠੀਕ ਹੈ। ਮਹਾਂਭਾਰਤ ਬਹੁਤ ਵੱਡੇ ਵੱਡੇ ਨੂੰ ਦਰਸਾਉਂਦਾ, ਗ੍ਰੇਟਰ ਪਾਥ। ਵਜਰਾ ਤੋਂ ਕੀ ਭਾਵ ਹੁੰਦਾ? ਵਜਰਾ ਬੇਸਿਕਲੀ ਸੰਸਕ੍ਰਿਤ ਦਾ ਪੁਰਾਤਨ ਸ਼ਬਦ ਹੈ। ਜੇ ਤੁਸੀਂ ਮਹਾਂਭਾਰਤ ਵਗੈਰਾ ਦੇਖਿਆ ਹੋਊਗਾ ਤਾਂ ਇੰਦਰ ਕੋਲ ਜਿਹੜਾ ਉਹਦਾ ਹਥਿਆਰ ਹੁੰਦਾ ਵੇਪਨ, ਉਹਨੂੰ ਵਜਰ ਕਹਿੰਦੇ ਨੇ। ਵਜਰ, ਇੰਦਰ ਕੀ ਹੈ? ਬਾਰਿਸ਼ ਦਾ ਅਤੇ ਬਿਜਲੀ ਦੀ ਗੜਕਣ ਦਾ ਦੇਵਤਾ। ਤਾਂ ਵਜਰ ਦਾ ਮਤਲਬ ਹੁੰਦਾ ਥੰਡਰ ਬੋਲਟ, ਗੜਕਦੀ ਹੋਈ ਬਿਜਲੀ। ਪਾਥ ਆਫ ਥੰਡਰ ਬੋਲਟ। ਇਹ ਤਾਂ ਹੋ ਗਏ ਇਹਨਾਂ ਦੇ ਲਿਟਰਲ ਮੀਨਿੰਗ। ਹੁਣ ਆਪਾਂ ਅਸਲ 'ਚ ਇਹਨਾਂ ਦੇ ਮੀਨਿੰਗ ਕੀ ਆ? ਹੀਣਯਾਨ ਉਹ ਬੰਦੇ ਸਨ ਜਿਹੜੇ ਓਰਿਜਨਲ ਟੀਚਰਸ, ਟੀਚਿੰਗ, ਓਰਿਜਨਲ ਸਪਿਰਿਟ, ਸਭ ਨਾਲ ਜਿਹੜੀ ਪੁਰਾਣੀਆਂ ਟੀਚਿੰਗ ਸਨ ਉਹਨਾਂ ਨੂੰ ਮੰਨਦੇ ਸਨ। ਇਸ ਲਈ ਇਹਨਾਂ ਨੂੰ ਐਲਡਰਸ ਕਿਹਾ ਗਿਆ, ਹੇਰਾ ਕਿਹਾ ਗਿਆ। ਸਕੂਲਸ ਆਫ ਐਲਡਰ ਸਨ। ਮਹਾਯਾਨਾ ਕੌਣ ਸਨ? ਮਹਾਯਾਨਾ ਸਨ ਜਿਹੜੇ ਲਿਬਰਲ ਵੇ ਨਾਲ ਬੁੱਧ ਦੀਆਂ ਟੀਚਿੰਗਸ ਨੂੰ ਮੰਨਦੇ ਸਨ। ਇਸੇ ਕਰਕੇ ਇਹਨਾਂ ਨੇ ਆਪਣੇ ਆਪ ਨੂੰ ਨਾਮ ਦਿੱਤਾ ਮਹਾਯਾਨ, ਗ੍ਰੇਟਰ ਪਾਥ। ਇਹਨਾਂ ਨੂੰ ਨਾਮ ਦਿੱਤਾ ਹੀਣਯਾਨ। ਠੀਕ ਹੈ। ਮਹਾਯਾਨ ਵਾਲਿਆਂ ਨੇ ਨਾਮ ਦਿੱਤਾ ਆਪਣੇ ਆਪ ਨੂੰ ਮਹਾਯਾਨ, ਅਤੇ ਥੇਰੇਵਾੜਾ ਜਾਂ ਸਥਾਵਿਰਾਵਾਦ ਵਾਲਿਆਂ ਨੂੰ ਨਾਮ ਦਿੱਤਾ ਹੀਣਯਾਨ। ਠੀਕ ਹੈ। ਵਜਰਾਯਾਨ ਕੀ ਸੀਗਾ? ਇਹ ਬਿਲਕੁਲ ਹੀ ਅਲੱਗ ਸੀ। ਕਿਸ ਤਰ੍ਹਾਂ ਅਲੱਗ ਸੀ? ਕਿਉਂਕਿ ਇਹ ਇਹਨਾਂ ਦਾ ਪਾਠ ਕੀ ਸੀ? ਤੰਤਰ ਮੰਤਰ ਦਾ ਪਾਠ। ਠੀਕ। ਤੰਤਰ ਮੰਤਰ ਦੇ ਥਰੂ ਇਹ ਸੋਚਦੇ ਸਨ ਕਿ ਨਿਰਵਾਣ ਦੀ ਪ੍ਰਾਪਤੀ ਕੀਤੀ ਜਾਂਦੀ ਹੈ। ਠੀਕ ਹੈ। ਇਹ ਕੀ ਆ? ਔਰਥੋਡੌਕਸ। ਔਰਥੋਡੌਕਸ ਹੁੰਦਾ ਕੰਜ਼ਰਵੇਟਿਵ, ਸਭ ਨਾਲ ਪੁਰਾਣਾ। ਉਹ ਸੈਕਟ ਸੀ ਬੁੱਧ ਧਰਮ ਦਾ। ਇਹ ਕੀ ਸੀ? ਹੈਟਰੋਡੌਕਸ। ਹੈਟਰੋਡੌਕਸ, ਠੀਕ ਹੈ। ਹੈਟਰੋ ਤੋਂ ਭਾਵ ਹੁੰਦਾ ਹੈ ਯੂਨਾਨੀ ਭਾਸ਼ਾ ਦਾ ਸ਼ਬਦ ਹੈ, ਵੱਖਰੀਆਂ ਵੱਖਰੀਆਂ ਚੀਜ਼ਾਂ ਜਿਹਦੇ ਵਿੱਚ ਸ਼ਾਮਿਲ ਹੋਣ। ਬੇਸਿਕਲੀ ਕੀ ਹੈ? ਲਿਬਰਲ ਨੇ। ਇਹਨਾਂ ਦੇ ਵਿੱਚ ਕਾਫੀ ਸਾਰੇ ਅੱਗੇ ਹੋਰ ਸੈਕਟ ਨੇ। ਮੇਨ ਜਿਹੜੇ ਦੋ ਸੈਕਟ ਨੇ ਹੈਟ, ਜਿਨ੍ਹਾਂ ਤੋਂ ਇਹ ਮਿਲ ਕੇ ਹੈਟਰੋ ਬਣਦਾ, ਉਹ ਨੇ ਮਾਧਿਅਮਿਕਾ, ਯੋਗਾਚਾਰਾ। ਇਹਦੇ ਅੰਦਰ ਵੀ ਦੋ ਹੋਰ ਸਕੂਲ ਨੇ ਜਿਨ੍ਹਾਂ ਤੋਂ ਮਿਲ ਕੇ ਸੈਕਟ ਬਣਦਾ। ਠੀਕ ਹੈ ਜੀ। ਜਿਹੜਾ ਵਜਰਾਯਾਨ ਹੈ ਇਹ ਬੇਸਿਕਲੀ ਕੀ ਹੈ? ਇਹਨਾਂ ਦੋਵਾਂ ਤੋਂ ਅਲੱਗ ਹੈ। ਇਹ ਈਸਟਰਨ ਇੰਡੀਆ ਦੇ ਵਿੱਚ ਡਿਵੈਲਪ ਹੋਇਆ, ਬੰਗਾਲ ਅਤੇ ਬਿਹਾਰ। ਫਾਈਨਲ ਪੀਰੀਅਡ ਦੇ ਵਿੱਚ ਸੀ ਜਦੋਂ ਬੁੱਧ ਧਰਮ ਭਾਰਤ ਦੇ ਵਿੱਚ, ਉਦੋਂ ਡਿਵੈਲਪ ਹੋਇਆ। ਇਹ ਮੰਨਦੇ ਨੇ ਕਿ ਤੰਤਰ ਮੰਤਰ ਮੈਜੀਕਲ ਪਾਵਰ, ਥਰੂ ਗਿਆਨ ਦੀ ਪ੍ਰਾਪਤੀ ਕੀਤੀ ਜਾ ਸਕਦੀ ਹੈ। ਹੁਣ ਆਪਾਂ ਬੇਸਿਕਲੀ ਗੱਲ ਕਰਦੇ ਹਾਂ ਕਿ ਹੁੰਦਾ ਕੀ ਆ, ਅਸਲ 'ਚ ਕੀ ਫਰਕ ਹੈ। ਜਿਹੜੇ ਔਰਥੋਡੌਕਸ ਵਾਲੇ ਨੇ ਉਹ ਕੀ ਆ? ਬੁੱਧਾ ਨੂੰ ਇੱਕ ਜਸਟ ਨੋਰਮਲ ਹਿਊਮਨ ਬੀਂਗ ਕੰਸਿਡਰ ਕਰਦੇ ਨੇ, ਜਿਹਨੇ ਆਪਣੀ ਮਿਹਨਤ ਨਾਲ ਨਿਰਵਾਣ ਦੀ ਪ੍ਰਾਪਤੀ ਕੀਤੀ, ਸੈਲਫ ਡਿਸਪਲਿਨ ਅਤੇ ਮੈਡੀਟੇਸ਼ਨ ਦੇ ਥਰੂ। ਠੀਕ ਹੈ। ਬੁੱਧਾ ਨੂੰ ਐਜ਼ ਅ ਹਿਊਮਨ ਟ੍ਰੀਟ ਕਰਦੇ ਨੇ। ਠੀਕ ਹੈ। ਇਸੇ ਕਾਰਨ ਕੀ ਆ? ਇਹਨਾਂ ਦੀ ਫਿਲੋਸਫੀ ਦੇ ਵਿੱਚ ਇੰਡੀਵਿਜੁਅਲ ਰਿਸਪੋਂਸੀਬਲ ਹੈ ਜੀ ਆਪਣੀ ਸੈਲਵੇਸ਼ਨ ਦੇ ਲਈ। ਕੋਈ ਉੱਤਰ ਰੱਬ ਨਹੀਂ ਉੱਤਰ ਲੱਗਿਆ, ਕੁਛ ਨਹੀਂ ਹੋਣ ਲੱਗਿਆ। ਜੇ ਤੁਸੀਂ ਮੁਕਤੀ ਚਾਹੁੰਦੇ ਹੋ ਤਾਂ ਤੁਹਾਨੂੰ ਆਪ ਮਿਹਨਤ ਕਰਨੀ ਪੈਣੀ ਆ। ਕੀ ਕਰਨੀ ਪੈਣੀ ਆ? ਸੈਲਫ ਡਿਸਪਲਿਨ। ਮੈਡੀਟੇਸ਼ਨ।
ਠੀਕ ਹੈ। ਜਿਹੜੇ ਮਹਾਯਾਨ ਵਾਲੇ ਨੇ, ਮਹਾਯਾਨ ਵਾਲੇ ਕੀ ਹੈ, ਬੁੱਧਾ ਨੂੰ ਐਜ਼ ਅ ਗੋਡ ਟ੍ਰੀਟ ਕਰਦੇ ਨੇ। ਬੋਧੀ ਸੱਤਵਾ ਦਾ ਕੰਸੈਪਟ ਆਉਂਦਾ ਇਹਦੇ ਵਿੱਚ, ਜਿਹਦੇ ਵਿੱਚ ਬੁੱਧਾ ਦੀਆਂ ਵੱਖ ਵੱਖ ਫਾਰਮ ਮੰਨਦੇ ਨੇ, ਜਿਨ੍ਹਾਂ 'ਚ ਇੱਕ ਪ੍ਰੋਮੀਨੈਂਟ ਹੈ ਜੀ ਅਮਿਤਾਭ ਬੁੱਧਾ। ਅਮਿਤਾਭ ਬੁੱਧੇ ਤੋਂ ਕੀ ਭਾਵ ਹੈ, ਬੁੱਧਾ ਆਫ ਹੈਵਨ, ਸਵਰਗ ਦੇ ਬੁੱਧਾ। ਚਾਈਨੀਜ਼ ਮੂਵੀ ਜੇ ਅਸੀਂ ਅਕਸਰ ਵੇਖੋ ਤਾਂ ਉਹਦੇ ਵਿੱਚ ਬੱਦਲਾਂ ਦੇ ਵਿੱਚ ਬਹੁਤ ਹੀ ਵੱਡੀ ਸਾਰੀ ਮੂਰਤੀ ਕਈ ਵਾਰੀ ਨਿਕਲਦੀ ਆ ਕੁੰਫੂ ਅਸਲ ਦੇ ਵਿੱਚ ਜਿਵੇਂ, ਤਾਂ ਉਸ ਕੰਸੈਪਟ ਉਹ ਇਸ ਕੰਸੈਪਟ ਦੇ ਆਧਾਰਿਤ ਆ ਕੀ ਮੰਨਦੇ ਨੇ, ਬੁੱਧਾ ਨੂੰ ਇੱਕ ਦੇਵਤਾ ਪਰਮਾਤਮਾ ਦੀ ਤਰ੍ਹਾਂ ਟ੍ਰੀਟ ਕੀਤਾ ਜਾਂਦਾ। ਇਸੇ ਕਰਕੇ ਇੱਥੇ ਇੰਡੀਵਿਜੁਅਲ ਵਾਲਾ ਕੋਈ ਕੰਸੈਪਟ ਨਹੀਂ, ਇਹ ਕਹਿੰਦੇ ਨੇ ਕਿ ਤੁਸੀਂ ਬੁੱਧਾ 'ਤੇ ਯਕੀਨ ਲਿਆਓ, ਬੁੱਧਾ 'ਤੇ ਵਿਸ਼ਵਾਸ ਰੱਖੋ, ਬੁੱਧਾ ਤੁਹਾਨੂੰ ਸਾਰੇ ਦੁੱਖਾਂ ਤੋਂ ਮੁਕਤ ਕਰਨਗੇ। ਠੀਕ ਹੈ, ਤਾਂ ਬੇਸਿਕਲੀ ਕੀ ਹੈ, ਕਿ ਕਹਿੰਦੇ ਯੂਨੀਵਰਸਲ ਲਿਬਰੇਸ਼ਨ, ਸਭ ਨੂੰ ਮੁਕਤੀ ਮਿਲੇਗੀ, ਕੋਈ ਚੱਕਰ ਵਾਲੀ ਗੱਲ ਨਹੀਂ। ਫਰੋਮ ਸਫਰਿੰਗ, ਫੋਰ ਆਲ ਬੀਇੰਗਸ, ਸਾਰਿਆਂ ਲਈ। ਕਿਵੇਂ ਮਿਲੇਗੀ, ਵਿਸ਼ਵਾਸ ਲਿਆਉਣਾ ਪਊਗਾ, ਫੇਥ ਲਿਆਉਣਾ ਪਊਗਾ। ਠੀਕ ਹੈ, ਇਹ ਕੀ ਆ, ਜਦੋਂ ਬੁੱਧਾ ਨੂੰ ਰੱਬ ਮੰਨਦੇ ਨੇ ਤਾਂ ਉਹਨਾਂ ਦੀ ਆਈਡਲ ਵਰਸ਼ਿਪ ਵੀ ਕਰਦੇ ਨੇ, ਮੂਰਤੀ ਪੂਜਾ ਵੀ ਕਰਦੇ ਨੇ। ਬੇਸਿਕਲੀ ਦੇਖੋਗੇ ਤਾਂ ਹਿੰਦੂ ਧਰਮ ਦੇ ਪ੍ਰਭਾਵ ਹੇਠ ਜਿਹੜੀਆਂ ਪ੍ਰੈਕਟਿਸਿਸ ਅਸੀਂ ਯੂਜ਼ ਕਰਦੇ ਸੀ, ਥੋੜ੍ਹੀਆਂ ਥੋੜ੍ਹੀਆਂ ਉਹਦੇ ਨਾਲ ਮਿਲਦੀਆਂ ਜੁਲਦੀਆਂ ਪ੍ਰੈਕਟਿਸਿਸ ਇਹਦੇ ਵਿੱਚ ਯੂਜ਼ ਹੁੰਦੀਆਂ ਨੇ। ਠੀਕ ਹੈ, ਜਿਹੜੇ ਨੇ ਵਜਰਾਯਾਨ ਵਾਲੇ, ਇਹਨਾਂ ਦਾ ਬਿਲਕੁਲ ਵੱਖਰਾ ਕੰਸੈਪਟ ਹੈ, ਇਹ ਗੁਰੂ ਦੀ ਇੰਪੋਰਟੈਂਸ ਬੜੀ ਮੰਨਦੇ ਨੇ। ਗੁਰੂ ਦੀ ਇੰਪੋਰਟੈਂਸ ਆ, ਉਹੀ ਤੁਹਾਨੂੰ ਸਿਖਾਉਂਦਾ, ਕਾਹਦੇ ਬਾਰੇ ਸਿਖਾਉਂਦਾ, ਵਜਰਾ ਬਾਰੇ ਸਿਖਾਉਂਦਾ। ਵਜਰਾ ਨੂੰ ਇਹ ਕੀ ਭਾਵ, ਆਪਾਂ ਉਹਦਾ ਵਜਰਾ ਦਾ ਲਿਟਰਲ ਮੀਨਿੰਗ ਸ਼ਬਦਿਕ ਅਰਥ ਜਾਣ ਚੁੱਕੇ ਹਾਂ, ਪਰ ਵਜਰਾ ਦਾ ਇਹਨਾਂ ਦਾ ਇਹਨਾਂ ਲਈ ਕੀ ਮਤਲਬ ਹੈ, ਕਿ ਹਿਊਮਨ ਦੇ ਵਿੱਚ ਕੁਝ ਇਹੋ ਜਿਹਾ ਜਿਹੜਾ ਤਬਾਹ ਨਹੀਂ ਕੀਤਾ ਜਾ ਸਕਦਾ, ਇਨਡਿਸਟ੍ਰਕਟੀਬਲ। ਉਹਨੂੰ ਕਹਿੰਦੇ ਆ ਵਜਰਾ, ਕਿ ਮਨੁੱਖ ਦੇ ਵਿੱਚ ਕੁਝ ਇਹੋ ਜਿਹੀ ਚੀਜ਼ ਹੈ ਜਿਹਨੂੰ ਤਬਾਹ ਨਹੀਂ ਕੀਤਾ ਜਾ ਸਕਦਾ, ਜੋ ਇਹਨਾਂ ਚੀਜ਼ਾਂ 'ਚੋਂ, ਤਬਾਹੀ ਵਾਲੀਆਂ ਚੀਜ਼ਾਂ ਤੋਂ ਉੱਤੇ ਆ, ਇਨਡਿਸਟ੍ਰਕਟੀਬਲ ਆ। ਠੀਕ ਹੈ ਜੀ, ਉਹਨੂੰ ਕਹਿੰਦੇ ਨੇ ਵਜਰਾ। ਗੁਰੂ ਦੇ ਥਰੂ ਮਿਲੇਗਾ, ਮੈਜੀਕਲ ਪਾਵਰਸ, ਤੰਤਰ ਮੰਤਰ, ਮੰਡਲਸ, ਇਹ ਸਾਰੀਆਂ ਰਿਚੁਅਲਸ ਦਾ ਜੇ ਪਾਲਣ ਕਰਾਂਗੇ ਫਾਸਟੈਸਟ ਅਤੇ ਕੁਇਕ ਵੇ ਨਾਲ ਮਿਲੇਗਾ। ਠੀਕ ਹੈ ਜੀ, ਟੂ ਟਰੁੱਥ ਡਾਕਟਰੀਨ ਹੈ ਇਹਨਾਂ ਦੀ। ਕਿ ਦੋ ਤਰ੍ਹਾਂ ਦੇ ਸੱਚ ਨੇ, ਇੱਕ ਜੋ ਸੱਚ ਜੋ ਆਮ ਬੰਦੇ ਵੇਖਦੇ ਨੇ, ਜੋ ਸਾਨੂੰ ਆਪਣੀ ਸੈਂਸਸ ਦੇ ਨਾਲ ਦਿਖਾਈ ਦਿੰਦਾ, ਇੱਕ ਸੱਚ ਜਿਹੜੇ ਅਵੇਕੰਟ ਨੇ, ਜਿਹੜੇ ਨਿਰਵਾਣ ਦੀ ਪ੍ਰਾਪਤੀ ਕਰ ਚੁੱਕੇ ਨੇ, ਉਹਨਾਂ ਨੂੰ ਦਿਖਾਈ ਦਿੰਦਾ। ਤਾਂ ਟੂ ਟਰੁੱਥ ਡਾਕਟਰੀਨ ਹੈ ਜੀ, ਵਜਰਾ ਬਾਰੇ ਮੰਨਦੇ ਨੇ, ਅਤੇ ਗੁਰੂ ਦੀ ਕਾਫੀ ਇੰਪੋਰਟੈਂਸ ਹੈ ਇਸ ਸੈਕਟ ਦੇ ਵਿੱਚ। ਠੀਕ ਹੈ ਜੀ, ਹੁਣ ਈਨ ਯਾਨ ਵਾਲੇ ਕੀ ਨੇ, ਪੁਰਾਣੇ ਬੰਦੇ ਨੇ, ਤਾਂ ਇਹ ਪਾਲੀ ਲੈਂਗੁਏਜ ਯੂਜ਼ ਕਰਦੇ ਨੇ। ਠੀਕ ਹੈ, ਮਹਾਯਾਨ ਵਾਲੇ ਇਵੋਲਵ ਹੋ ਚੁੱਕੇ ਨੇ, ਥੋੜ੍ਹਾ ਥੋੜ੍ਹਾ ਇਹ ਹਿੰਦੂ ਧਰਮ ਵਾਲੀਆਂ ਪ੍ਰੈਕਟਿਸਿਸ ਆਪਣੇ ਦੇ ਵਿੱਚ ਸਮਾ ਚੁੱਕੇ ਨੇ, ਤਾਂ ਇਹ ਸੰਸਕ੍ਰਿਤ ਲੈਂਗੁਏਜ ਯੂਜ਼ ਕਰਦੇ ਨੇ ਆਪਣੇ ਸਕ੍ਰਿਪਚਰ ਦੇ ਵਿੱਚ। ਵਜਰਯਾਨ ਵਾਲੇ ਮੈਜੀਕਲ ਪਾਵਰਸ ਦੇ ਵਿੱਚ ਯਕੀਨ ਰੱਖਦੇ ਨੇ। ਠੀਕ ਹੈ ਜੀ, ਤਾਂ ਇਹਨਾਂ ਦੀ ਆਪਣੀ ਹੀ ਇੱਕ ਭਾਸ਼ਾ ਹੈ, ਸਮਧਿਆ ਭਾਸ਼ਾ। ਸਮਧ ਭਾਸ਼ਾ ਬੇਸਿਕਲੀ ਕੀ ਹੈ, ਸਿੰਬੋਲਿਕ ਲੈਂਗੁਏਜ। ਠੀਕ ਹੈ, ਹੁਣ ਜੇ ਤੁਸੀਂ ਵਜਰਯਾਨ ਦੇ ਵਿੱਚ ਇੱਕ ਹੋਰ ਚੀਜ਼ ਦੇਖੋ, ਕਿ ਗੁਰੂ ਦੀ ਕਾਫੀ ਇੰਪੋਰਟੈਂਸ ਹੈ। ਗੁਰੂ ਨੂੰ ਤਿੱਬਤੀ ਭਾਸ਼ਾ ਦੇ ਵਿੱਚ ਇੱਕ ਹੋਰ ਸ਼ਬਦ ਨਾਲ ਜਾਣਿਆ ਜਾਂਦਾ ਹੈ, ਕੀ ਹੈ ਜੀ, ਉਹ ਸ਼ਬਦ ਲਾਮਾ। ਠੀਕ ਹੈ, ਗੁਰੂ ਨੂੰ ਲਾਮਾ ਕਹਿੰਦੇ ਨੇ। ਈਵਨ ਇਫ ਕਿ ਗੁਰੂ ਨਾਨਕ ਦੇਵ ਜੀ ਜਦੋਂ ਤਿੱਬਤ ਵਾਲੀ ਸਾਈਡ ਗਏ, ਤਾਂ ਉੱਥੇ ਉਹਨਾਂ ਨੂੰ ਨਾਨਕ ਲਾਮਾ ਕਹਿ ਕੇ ਬੁਲਾਇਆ ਗਿਆ ਸੀ, ਤਾਂ ਗੁਰੂ ਨੂੰ ਲਾਮਾ ਕਹਿੰਦੇ ਨੇ। ਤਾਂ ਲਾਮਾ ਤੋਂ ਤੁਹਾਨੂੰ ਦਲਾਈ ਲਾਮਾ ਹੀ ਯਾਦ ਆ ਰਹੇ ਹੋਣਗੇ, ਤਾਂ ਬਿਲਕੁਲ ਸਹੀ ਕਿਹਾ। ਇਹ ਜਿਹੜਾ ਸੈਕਟ ਹੈ ਅੱਜ ਦੇ ਸਮੇਂ ਦੇ ਵਿੱਚ,
तिब्बत, भूटान, नेपाल, मंगोलिया, इन सारिया थावां ते पाया जाता है। ठीक है, जी बेसिकली आप तिब्बत दी मनास्ट्री देखते हैं जिते बह के वो मंत्र बोल रहे हैं, काफ़ी सारे मॉक्स बैठे, वो सारे की हैं वज्रयान वाले। महायाना मैं पहले ही चाइनीज़ फिल्म की गल कर चुका, महायाना जिहड़ा सैक्ट है ये मोस्ट प्रोमीनेंट है जी चाइना ते जापान दे विच, जिथे बुद्ध दे वड्डे वड्डे स्टैचू बना के उन्हां दी पूजा की जाती है। ठीक है, जिहड़ा सी ओरिजिनल सबना पुराना हीनयान या थेरेवाड़ा स्कूल, ये जिहड़ा सारे नाल वड्डा केंद्र है वह है जी श्रीलंका, म्यांमार। ठीक है जी, म्यांमार आपां याद रखना है क्योंकि इंटरनेशनल रिलेशन दे विच वी आपां नूं इह चीज़ ध्यान रखनी पवेगी कि उत्थों दी जिहड़ी बुद्धिस्ट मेजोरिटी है ते मुस्लिम मिनोरिटी आ उहदे विच कलैश है, जिहदे विच रोहिंग्या दा इशू आ जांदा। तां जे तुसीं हिस्टरी ध्यान नाल पढ़ोगे तां तुहानूं हर थां ते इह हैल्प करूगी, ईवन इफ के करंट अफेयर दे विच वी हैल्प करूगी। ठीक है जी, म्यांमार है, थाईलैंड है जी, इन सारिया कंट्रीज़ के सैक्ट पाए जाते हैं। पर इतने एक इंपॉर्टेंट क्वेश्चन है, भारत के भारत के है बुद्ध धर्म बिल्कुल लगभग लगभग खत्म हो गया से। हुण आपां सैक्ट जानने तो बाद इस गल करांगे कि अजिहा की होया कि भारत के बुद्ध धर्म की लगभग लगभग समाप्ति हो गई। ठीक है, ये सन अपना सैक्ट जो सारे कर लेने, हुण आपां देखना है कि डिकलाइन के की कारण सन जिहदे करके भारत विचों खत्म हो गया बुद्ध धर्म। ठीक है, डिकलाइन तो जाण तो पहला मैं एक छोटा जिहा होर टॉपिक तुहानूं दस देना चाहुंदा कि इस सैक्टां तो बाद इन्हां राजां तो बाद भी जां उन्हां दे समय ही कुछ प्रोमीनेंट स्कॉलर होए ने जिन्हां ने बुद्ध धर्म के प्रसिद्धि दे विच बहुत ज़्यादा योगदान पाया। आप उन्हां बारे थोड़ी जी गल कर लईए, स्कॉलर्स बारे गल कर रहे हैं। पहला स्कॉलर आप पहले ही गल कर रहे हैं अश्वघोषा। ठीक है, इहदे बारे आप गल कीती सी, तीजी सॉरी चौथी जिहड़ी बुद्धिस्ट कौंसल सीगी उन्हां दे प्रेजिडेंट सन, कनिष्क दे कंटैंपरेरी सन। इन्हां ने एक किताब लिखी सी बुद्ध चरिता, ठीक है, ये सीधे सीधे क्वेश्चन आ जाते हैं। सुनो स्कॉलर का नाम किताब नाल मैच करना भी आ सकता है, सीधा क्वेश्चन भी पूछा जा सकता। इस तो बिना दो होर स्कॉलर ने जी नागार्जुन, ठीक है जी, तो आप पिछे सैक्ट के महायान सैक्ट के हेटरोडॉक्स टॉपिक के अधीन गल की सी मध्यमिका स्कूल बारे। ये फाउंडर सन जी माध्यमिका स्कूल के। ठीक है, महायान के आप एक होर है सैक्ट की गल की सी, स्कूल की गल की सी योगाचारा, ये सब ना प्रोमीनेंट स्कॉलर सन, फाउंडर नहीं सन प्रोमीनेंट स्कॉलर सन असंग। ठीक है, एक होर प्रोमीनेंट स्कॉलर से उसका नाम वास बंधु। ठीक है, इन्होंने एक किताब लिखी सी अभी धर्म कोशन। ठीक है, संस्कृत का वर्ड आ कोश तो भाव होंगे कोश। ठीक है, महान कोश जिस तरह पंजाबी दे विच, ठीक है, भाई कान सिंह नाभा ने लिखा सी, वह कोश वर्ग गल कर रहे हैं। तो इन्होंने जिहड़ा आपां कीता कान सिंह नाभा दा गल महान कोश, उन्होंने कहिंदे ने इनसाइक्लोपीडिया ऑफ सिखिज़म। ठीक है, तो इन्हां दे कोश नूं भी कहा जाता है इनसाइक्लोपीडिया ऑफ बुद्धिज़म। ठीक है,
चार स्कॉलर हो गए ने अश्वघोषा नागार्जुना असंगा ते वासुबंधु। एक होर बड़ी इंपॉर्टेंट किताब है जिथों बुद्ध धर्म के सिद्धांतों बारे सानू बड़ी महत्वपूर्ण जानकारी मिलती है, वह किताब है जी द क्वेश्चंस ऑफ मिलिंदा। ये इंग्लिश ना है, हिंदी या संस्कृत विच इहदा नाम है मिलिंद पन्नू। ठीक है जी, ये बुक एक राजे दे नाल एसोसीएट है, राजे का नाम ही मिनेंडर या मिलिंदा। इंडो बैक्टीरियन किंग सन जी मिनेंडर या मिलिंदा, मिनेंडर इन्हों का ग्रीक नेम है, मिलिंदा इन्हों का इंडियन नेम है। ठीक है जी, 165 तो 145 बीसी दे विच विच इन्हों का समा सी। इंपॉर्टेंट है तां दस रहे हैं क्योंकि ये क्वेश्चन पहला सीधे सीधे आ चुके हैं। तो यह बेसिकली बुद्ध धर्म के कन्वर्ट हो गए सन, इन्हों कन्वर्ट करने वाले बंदे का नाम सी नागसेना। नागार्जुन आप पहला गल कर चुके हैं, हुण नागसेना कह रहे हैं। नागसेना नाँ के बुद्धिस्ट मोंक सन, उन्होंने इन्हों बुद्धिस्ट धर्म कन्वर्ट करवाया सी। नागसेना नाल जिहड़ी इन्हां दी वार्तालाप हुंदी है, जिहड़े क्वेश्चन आंसर हुंदे हन, वो इस बुक विच लिखे हन द क्वेश्चनज ऑफ मिलिंदा, मिलिंद पानू। ठीक है, बड़ी इंपॉर्टेंट किताब है। ईवन इफ के एक पेपर विच एक क्वेश्चन भी आया सी कि मिनेंडर की राजधानी कि सी, वो भी दस दिना जी सकाला। मॉडर्न पंजाब के एरिए दे आस पास ये जिहड़ा पाकिस्तान दे विच पंजाब आ उत्थे राज करदा सी सकाला, जिन्हों अज आप सियालकोट नाम के शहर वजो जानते हैं, वो यदि कैपिटल सी। क्वेश्चन आंसर हुए सी बुद्ध धर्म के सिद्धांतों बारे पूछता सी, नागसेना इनू जवाब देंदे सन, तो उन्होंने एक बुक की शक्ल दी गई द क्वेश्चन ऑफ मिलिंदा या मिलिंद पानू, जिथों आपां बुद्धिस्ट धर्म के सिद्धांतों बारे बहुत वधिया जानकारी मिलती है। तो ये हो गए ने अपने पांच स्कॉलर जिन्हों के बारे असी ध्यान रखना। ठीक है, हुण आपां वध रहे हैं अपने लास्ट टॉपिक वल। कि डिकलाइन होने के की कारण सन बुद्ध धर्म के, जिदे नाल ये अपनी जन्मभूमि, मैं शुरू विच कहा सी कुछ हद तक कहा जा सकता, क्यों कहा जा सकता, क्योंकि महात्मा बुद्ध का जन्म सी वो नेपाल का होया सी। ठीक है, परंतु जिहड़ा उन्हां दा जीवन का वड्डा हिस्सा गुजरिया धर्म नाल संबंधित जिन्हें भी उन्होंने काम किए वो भारत में हुए, इसलिए भारत में भी जो असी कह दईए कि बुद्ध धर्म की जन्मभूमि है तो इस गल दे विच कोई अतकथनी नहीं हैगी। ठीक है, हुण आपां गल करदे हां कि डिकलाइन होण दे की कारण सन। ठीक है, तुहानूं सारयां नूं बेसिक गल दस रहे हैं जी, कोई भी धर्म डिकलाइन हुंदा सारे नो वड्डा कारण हुंदा है उस धर्म के अपने खुद उही लोग जो उसनों मानते हैं, मनण वाले विचों भी जो प्रीस्ट क्लास है, जो पुजारी वर्ग है, जो भिक्षु हैं बुद्ध धर्म के उही रिस्पोंसीबल होंगे ने। क्यों होंगे ने, जो उन्होंने करप्शन आ जाती है तो लोग उस धर्म तो पिछे हटन लगते हैं। ठीक है, किसी भी धर्म दुनिया के कितने भी हिस्टरी जाके चक के वेख लो, जो प्रीस्ट ने करप्शन करनी स्टार्ट कर दी तो उस धर्म के फॉलोअर्स उस तो बाद घटे ने, उही बुद्ध धर्म नाल होया। तो की होया, जिहड़े इहदे मंक सन वो करप्ट हो गए जी हौली हौली। क्यों करप्ट हो गए, क्योंकि उन्होंने रॉयल पैट्रनेज मिली, जिस तरह ब्राह्मणा नूं पैसा मिलता सी, हिंदू धर्म की प्रीस्ट क्लास में पैसा मिलता सी, उस तरह ही इन्हों पैसा मिलने लग्या। बड़े वड्डे वड्डे राजा अशोका ने, ठीक है जी, हर्षवर्धन से एक बाद चो किंग अगे जाके काफ़ी 600-700 ईडी के करीब, या कनिष्क ने इन्हों पैटरनेज दिती, पैसा दिता, पैसा की आ मनी करप्ट। ठीक है, जो करप्शन आ जाती है फिर की आ धर्म में भुल जाता बंदा आपके सुख में उल जाता। तो मॉक्स के करप्शन आ गई सी, उन्होंने अपनी सिंपल असैटिक लाइफ सी जी उन्होंने त्याग कर दिता, ऐशो आराम दी जिंदगियां बिताउण लगे। एक होर वड्डा रीजन की सी कि जिन्हां चीज़ां दी विरोध दे विच बुद्ध धर्म का उत्थान होया सी उही चीज़ां एंड ते बुद्ध धर्म करन लग पिया। ठीक है, कि रिचुअल जिहड़ियां त्यागियां सी
ਠੀਕ ਹੈ ਜੀ। ਤੁਸੀਂ ਦੇਖੋਗੇ ਮਹਾਯਾਨਾ ਦੇ ਵਿੱਚ ਅੱਗੇ ਜਾ ਕੇ ਆਈਡਲ ਵਰਸ਼ਿਪ ਹੋਣ ਲੱਗੀ, ਤਾਂ ਬੇਸਿਕਲੀ ਇਹਦੇ ਨਾਲ ਕੀ ਹੋਇਆ, ਕੁਛ ਉਹ ਨਹੀਂ ਹੋਇਆ, ਹੌਲੀ ਹੌਲੀ ਉਹ ਹਿੰਦੂ ਧਰਮ ਦੇ ਵਿੱਚ ਹੀ ਸਮਾ ਗਿਆ ਬੁੱਧ ਧਰਮ। ਠੀਕ ਹੈ ਜੀ, ਸੇਮ ਉਹੀ ਪੁਰਾਣੇ ਬਿਲੀਫ, ਉਹੀ ਕੰਪਲੈਕਸਿਟੀ, ਸੰਸਕ੍ਰਿਤ ਵਰਤਣੀ ਸ਼ੁਰੂ ਕਰ ਦਿੱਤੀ ਤਾਂ ਲੋਕਾਂ ਤੋਂ ਹੌਲੀ ਹੌਲੀ ਦੂਰ ਹੁੰਦੀ ਗਈ। ਠੀਕ ਹੈ ਜੀ, ਤੀਜੀ ਜਿਹੜੀ ਵੱਡੀ ਗੱਲ ਸੀ ਜਿਹਦੇ ਕਰਕੇ ਬੁੱਧ ਧਰਮ ਦਾ ਡਾਊਨਫਾਲ ਹੋਇਆ ਭਾਰਤ ਦੇ ਵਿੱਚ, ਉਹ ਸੀ ਕਿ ਹੌਲੀ ਹੌਲੀ ਰੋਇਲ ਪੈਟਰਨੇਜ ਵੀ ਇਹਨਾਂ ਨੂੰ ਮਿਲਣੀ ਬੰਦ ਹੋ ਗਈ। ਈਵਨ ਹੈ ਕਿ ਵਿੱਚ ਵਿੱਚ ਇਹੋ ਜਿਹੇ ਕਿੰਗ ਵੀ ਆਏ ਜਿਨ੍ਹਾਂ ਨੇ ਬੁੱਧ ਧਰਮ ਦਾ ਨੁਕਸਾਨ ਕੀਤਾ। ਜਿਸ ਤਰ੍ਹਾਂ ਕਿ ਇੱਕ ਕਿੰਗ ਸਨ ਜੀ ਪੁਸ਼ਿਆ ਮਿੱਤਰਾ ਸੁੰਗਾ, ਸ਼ੁੰਗ ਡਾਇਨੈਸਟੀ ਦੇ ਸਨ। ਠੀਕ ਹੈ ਜੀ, ਇਹ ਬੇਸਿਕਲੀ ਬ੍ਰਾਹਮਣਿਜ਼ਮ ਦੇ ਬੜੇ ਵੱਡੇ ਸਪੋਰਟਰ ਸਨ। ਜਿਹੜਾ ਮੌਰੀਅਨ ਕਿੰਗ ਸੀ, ਆਪਾਂ ਅਸ਼ੋਕ ਬਾਰੇ ਪੜ੍ਹਿਆ, ਉਹਦੇ ਗਾਂ ਜਿਹੜੇ ਸਕਸੈਸਰ ਸਨ, ਤਾਂ ਲਾਸਟ ਮੌਰੀਅਨ ਕਿੰਗ ਨੂੰ ਮਾਰਨ ਤੋਂ ਬਾਅਦ ਇਹ ਕਿੰਗ ਬਣੇ ਸਨ। ਤਾਂ ਇਹਨਾਂ ਨੇ ਬੁੱਧ ਧਰਮ ਦੀ ਬੜੀ ਪਰਸੀਕਿਊਸ਼ਨ ਕੀਤੀ। ਠੀਕ ਹੈ ਜੀ, ਇਸ ਤੋਂ ਇਲਾਵਾ ਭਾਰਤ ਦੇ ਵਿੱਚ ਹੂਣਾਂ ਦੇ ਹਮਲੇ ਹੋਣੇ ਸਟਾਰਟ ਹੋ ਗਏ। ਹੂਨਸ ਉਹਨਾਂ ਨੇ ਬੁੱਧ ਧਰਮ ਨੂੰ ਬੜਾ ਜ਼ਿਆਦਾ ਨੁਕਸਾਨ ਪਹੁੰਚਾਇਆ। ਠੀਕ ਹੈ ਜੀ, ਪਰ ਇਹ ਛੋਟੇ ਰੀਜ਼ਨ ਹਨ। ਜਿਹੜਾ ਮੇਨ ਰੀਜ਼ਨ ਆ ਕੀ ਹੈ ਕਿ ਉਹੀ ਰਿਚੁਅਲਸ, ਉਹੀ ਡੋਗਮਾਸ, ਉਹੀ ਬਿਲੀਵਸ ਜਿਨ੍ਹਾਂ ਦੀ ਇਹ ਵਿਰੋਧਤਾ ਕਰਦਾ ਸੀ, ਇਹਨਾਂ ਨੇ ਅਪਣਾ ਲਏ ਬੁੱਧ ਧਰਮ ਨੂੰ, ਜਿਹਦੇ ਕਰਕੇ ਕੀ ਹੈ ਹੌਲੀ ਹੌਲੀ ਬੁੱਧ ਧਰਮ ਹਿੰਦੂ ਧਰਮ ਦੇ ਵਿੱਚ ਹੀ ਜਜ਼ਬ ਹੋ ਗਿਆ ਅਤੇ ਆਪਣੀ ਜਨਮ ਭੂਮੀ ਤੋਂ ਖਤਮ ਹੋ ਗਿਆ। ਪਰ ਬਾਹਰ ਜਿਸ ਤਰ੍ਹਾਂ ਚਾਈਨਾ, ਜਪਾਨ, ਸ੍ਰੀਲੰਕਾ, ਮੰਗੋਲੀਆ, ਤਿੱਬਤ, ਉੱਥੇ ਬਹੁਤ ਜ਼ਿਆਦਾ ਫੈਲਿਆ। ਠੀਕ ਹੈ ਜੀ, ਪਰਸੀਕਿਊਸ਼ਨ ਵੀ ਕੀਤਾ। ਜਿਹੜਾ ਫਾਈਨਲ ਬਲੋ ਆਇਆ ਬੁੱਧ ਧਰਮ ਨੂੰ, ਉਹ ਆਇਆ ਜੀ ਜਦੋਂ ਇਸਲਾਮਿਕ ਇਨਵੇਜ਼ਨ ਸਟਾਰਟ ਹੋਈ। ਠੀਕ ਹੈ ਜੀ, ਜਿਹੜਾ ਏਰੀਆ ਸੀ ਮੇਨ, ਅਫਗਾਨਿਸਤਾਨ ਵਾਲਾ ਏਰੀਆ, ਪਾਕਿਸਤਾਨ ਵਾਲਾ ਏਰੀਆ, ਇੱਧਰੋਂ ਹੀ ਅਫਗਾਨ ਇਸਲਾਮਿਕ ਇਨਵੇਜ਼ਨ ਸਟਾਰਟ ਹੋਈ। ਪੁਰਾਣੇ ਪੰਜਾਬ ਦਾ ਏਰੀਆ, ਇੱਥੇ ਬੁੱਧ ਧਰਮ ਦੇ ਬਹੁਤ ਵੱਡੇ ਵੱਡੇ ਕੇਂਦਰ ਸਨ। ਠੀਕ ਹੈ ਜੀ, ਤਾਂ ਉੱਥੋਂ ਹੌਲੀ ਹੌਲੀ ਬੁੱਧ ਧਰਮ ਖਿਸਕਦਾ ਹੋਇਆ ਤਿੱਬਤ ਵੰਨੀ ਚਲਾ ਗਿਆ ਅਤੇ ਇਸਲਾਮਿਕ ਇਨਵੇਜ਼ਨ ਨੇ ਇਹਨੂੰ ਫਾਈਨਲ ਬਲੋ ਦਿੱਤਾ। ਠੀਕ ਹੈ, ਇਹ ਚਾਰ ਵੱਡੇ ਜਿਹੜੇ ਕਾਰਨ ਸਨ ਬੁੱਧ ਧਰਮ ਦੇ ਭਾਰਤ ਦੇ ਵਿੱਚ ਡਿਕਲਾਈਨ ਹੋਣ ਦੇ। ਹੁਣ ਬੁੱਧ ਧਰਮ ਦੀ ਇੰਪੋਰਟੈਂਸ ਕੀ ਸੀ ਭਾਰਤੀ ਸਮਾਜ ਦੇ ਵਿੱਚ, ਉਸਨੇ ਕੀ ਚੰਗਾ ਪ੍ਰਭਾਵ ਛੱਡਿਆ, ਇਹਦੇ ਬਾਰੇ ਵੀ ਆਪਣੀ ਗੱਲ ਕਰਨੀ ਬਣਦੀ ਹੈ। ਸਾਰਿਆਂ ਨਾਲ ਪਹਿਲੀ ਗੱਲ ਜਿਹੜੀ ਹੋਈ ਉਹ ਹੋਈ ਅਪਲਿਫਟਮੈਂਟ ਆਫ ਵੁਮੈਨ ਐਂਡ ਸ਼ੂਦਰਸ। ਦੇਖੋ ਉਹੀ ਗੱਲ ਵਾਰ ਵਾਰ ਰਿਪੀਟ ਹੋ ਰਹੀ ਹੈ, ਪਰ ਇਹ ਚੀਜ਼ਾਂ ਬੜੀਆਂ ਇੰਪੋਰਟੈਂਟ ਨੇ। ਤੁਹਾਨੂੰ ਕਿਸੇ ਧਰਮ ਦੇ ਪੈਦਾ ਹੋਣ ਦੇ ਕਾਰਨ, ਕਿਸੇ ਧਰਮ ਦੀ ਇੰਪੋਰਟੈਂਸ, ਕਿਸੇ ਧਰਮ ਦੇ ਸਿਧਾਂਤ ਪਤਾ ਹੋਣੇ ਚਾਹੀਦੇ ਨੇ, ਫਿਰ ਹੀ ਤੁਸੀਂ ਉਸ ਟੋਪਿਕ ਬਾਰੇ ਚੰਗੀ ਨੌਲੇਜ ਰੱਖ ਸਕਦੇ ਹੋ ਅਤੇ ਉਹਨੂੰ ਲੰਬੇ ਟਾਈਮ ਲਈ ਰਿਟੇਨ ਰੱਖ ਸਕਦੇ ਹੋ। ਸਿੱਧੇ ਫੈਕਟ ਯਾਦ ਕਰੋਗੇ, ਕੁਝ ਨਹੀਂ ਯਾਦ ਰਹਿਣਾ। ਠੀਕ ਹੈ, ਵੂਮੈਨ ਅਤੇ ਸ਼ੂਦਰਾਂ ਨੂੰ ਇਕੁਐਲਿਟੀ ਦਿੱਤੀ ਗਈ, ਉਹ ਧਰਮ ਵਿੱਚ ਆਉਣ ਦੀ ਖੁੱਲ੍ਹ ਸੀ, ਤਾਂ ਇਹਨਾਂ ਦੀ ਅਪਲਿਫਟਮੈਂਟ ਹੋਈ। ਠੀਕ ਹੈ, ਦੂਜੀ ਵੱਡੀ ਗੱਲ ਹੋਈ ਪੀਸ। ਬੁੱਧ ਧਰਮ ਅਹਿੰਸਾ ਦਾ ਪ੍ਰਚਾਰ ਕਰਦਾ ਸੀ, ਇਸ ਨੂੰ ਮੰਨਣ ਵਾਲੇ ਰਾਜੇ ਵੀ ਥੋੜ੍ਹਾ ਥੋੜ੍ਹਾ ਅਹਿੰਸਾ ਨੂੰ ਮੰਨਦੇ ਸਨ। ਇਹਨਾਂ ਵਿੱਚੋਂ ਥੋੜ੍ਹਾ ਕੁਝ ਥੋੜ੍ਹਾ ਮੰਨਦੇ ਸਨ, ਕੁਝ ਨੇ ਚੰਗੀ ਤਰ੍ਹਾਂ ਅਪਣਾਇਆ। ਚੰਗੀ ਤਰ੍ਹਾਂ ਅਪਣਾਇਆ ਜੀ ਅਸ਼ੋਕਾ ਨੇ, ਕਲਿੰਗਾ ਦੇ ਯੁੱਧ ਤੋਂ ਬਾਅਦ ਅਸ਼ੋਕਾ ਨੇ ਯੁੱਧ ਕਰਨ ਦੀ ਨੀਤੀ ਬਿਲਕੁਲ ਤਿਆਗ ਦਿੱਤੀ। ਸਾਰਾ ਭਾਰਤ ਉਸਦੇ ਅੰਡਰ ਸੀ, ਉਸਨੇ ਯੁੱਧ ਕਰਨ ਦੀ ਨੀਤੀ ਤਿਆਗ ਦਿੱਤੀ, ਤਾਂ ਤੁਸੀਂ ਸੋਚ ਸਕਦੇ ਹੋ ਭਾਰਤ ਲਈ ਉਹ ਕਿੰਨਾ ਪੀਸਫੁੱਲ ਟਾਈਮ ਸੀ। ਉਸਦੀਆਂ ਨੀਤੀਆਂ ਬਹੁਤ ਜ਼ਿਆਦਾ ਲਿਬਰਲ ਸਨ, ਸਾਰੇ ਧਰਮਾਂ ਨੂੰ ਬਰਾਬਰ ਸਤਿਕਾਰ ਦਿੰਦਾ ਸੀ, ਤਾਂ ਪੀਸ ਆਇਆ ਜੀ। ਇਹੋ ਜਿਹਾ ਪੀਸ ਦਾ ਪੀਰੀਅਡ ਬਹੁਤ ਘੱਟ ਭਾਰਤੀ ਇਤਿਹਾਸ ਦੇ ਵਿੱਚ ਮਹਿਸੂਸ ਕੀਤਾ ਗਿਆ, ਨਹੀਂ ਤਾਂ ਇਨਵੇਜ਼ਨ ਹੀ ਚੱਲਦੇ ਰਹੇ ਨੇ ਇੰਡੀਆ 'ਤੇ। ਠੀਕ ਹੈ, ਤੀਜਾ ਵੱਡਾ ਕੰਮ ਕੀ ਹੋਇਆ ਜਦੋਂ ਪੀਸ ਆਉਂਦਾ, ਉਹੀ ਗੱਲ, ਟ੍ਰੇਡ ਐਂਡ ਕਮਰਸ ਫਲੋਰਿਸ਼ ਕਰਦੇ ਨੇ। ਭਾਰਤ ਦੇ ਵਿੱਚ ਟ੍ਰੇਡ ਐਂਡ ਕਮਰਸ ਇੰਨਾ ਫਲੋਰਿਸ਼ ਹੋਇਆ, ਸਿਲਕ ਰੂਟ ਸਾਰੇ ਇੰਨਾ ਜ਼ਿਆਦਾ ਚੱਲਦਾ ਸੀ ਉਸ ਟਾਈਮ ਏਡੀ ਦੇ ਸ਼ੁਰੂ ਦੇ ਵਿੱਚ, ਜਿਹੜਾ ਕਨਿਸ਼ਕ ਸੀ ਉਹਦੇ ਕੋਲ ਪੂਰਾ ਕੰਟਰੋਲ ਸੀ ਉਸਦਾ। ਨਵੇਂ ਨਵੇਂ ਸ਼ਹਿਰ, ਰਾਜਗ੍ਰਿਹਾ, ਵੈਸ਼ਾਲੀ ਜਿਨ੍ਹਾਂ ਬਾਰੇ ਆਪਾਂ ਗੱਲ ਕੀਤੀ ਉਹ ਬਣੇ। ਠੀਕ ਹੈ, ਤਾਂ ਟ੍ਰੇਡ ਐਂਡ ਕਮਰਸ ਨੂੰ ਇੱਕ ਨੈਕਸਟ ਲੈਵਲ 'ਤੇ ਲੈ ਗਿਆ ਬੁੱਧ ਧਰਮ। ਚੌਥੀ ਗੱਲ ਹੋਈ ਜਿਹੜੀ ਬਹੁਤ ਰੇਅਰ ਹੋਈ ਆ ਭਾਰਤ ਦੀ ਹਿਸਟਰੀ ਵਿੱਚ, ਭਾਰਤ ਦਾ ਜਿਹੜਾ ਕਲਚਰ ਸੀ ਉਹ ਸਪਰੈਡ ਹੋਇਆ ਬਾਹਰਲੀਆਂ ਕੰਟਰੀਜ਼ ਦੇ ਵਿੱਚ। ਕਿੱਧਰ ਨੂੰ? ਚਾਈਨਾ, ਸ੍ਰੀਲੰਕਾ ਵਗੈਰਾ 'ਚ। ਕਿਵੇਂ ਹੋਇਆ? ਜਦੋਂ ਇੱਥੋਂ ਮਿਸ਼ਨਰੀ ਚੱਲ ਕੇ ਗਏ ਇਹਨਾਂ ਦੇਸ਼ਾਂ ਵਿੱਚ ਬੁੱਧ ਧਰਮ ਦਾ ਪ੍ਰਚਾਰ ਕਰਨ।
यूजली की होंगे कि भारत इनवेजन होंगी है, ग्रीक्स आते हैं, अरब्स आते हैं, तुर्क आते हैं, ठीक है, तो उन्होंने कल्चर साढ़े कल्चर के आके मिलता है, कल्चर में एक नवी शक्ल इख्तियार दिता है, कोई नैगेटिव गल नहीं है, कल्चर का जो मेल हों तो कुछ नव चंगा ही बनता है, ठीक है। पर यह पहली बार होया कि भारत का कल्चर बहरले लोगों को प्रभावित कर रहे सन, क्योंकि इतों मिशनरी उठ के उधर जा रहे सन, या फिर एक तरह इस तरह भी कह सकते हैं आप कि चाइना के श्रीलंका के बहुत सारे व्यक्ति, क्योंकि भारत बौद्ध धर्म का केंद्र से, साढ़े देश में आते सन भारत बौद्ध धर्म की स्टडी करने लिए। इतों ही साडा अगला पॉइंट निकलता है कि बौद्ध धर्म ने पाली यूज़ की जिहड़ी आम लोगों के समझ आने वाली सी लैंग्एज, ठीक है। तो एजुकेशन के बहुत व्डे व्डे सेंटर बने भारत के बौद्ध धर्म के कारण। इन्हों विचों दो प्रमुख सन किहड़े किहड़े, नालंदा बिहार के विच है जी, तक्षशिला मॉडर्न पाकिस्तान के विच है, तक्षशिला नॉर्थ वैसट के विच सी, नालंदा ईस्ट के विच सी। ये दो बहुत वड्डियां वड्डियां यूनीवर्सिटियां सन जिथे बौद्ध धर्म का बहुत बरीकी ने अध्ययन किया जाता सी, जिथे बाहरली कंट्रीज़ चाइना जापान श्रीलंका तो विद्यार्थी पढ़न आते सन, बहुत वड्डे पद्धर दियाँ उस समय दियाँ, जे तुसी अज दे हिसाब नाल भी गल करो तां भी बहुत वड्डे पद्धर दियाँ ये यूनीवर्सिटियां सन। ये सन भारत के जिहड़े चंगे प्रभाव पाए, जिहड़ी इंपोर्टेंस आ बौद्ध धर्म की, इन्हां पॉइंटां करके आ, ठीक है। नालंदा नूं तां ईवन एफ दुनिया की सब पुरानी यूनीवर्सिटी कहा जाता है, जिहड़ा मैं कहा सी ना कि पहला इस्लामिक इनवेजन ने फाइनल ब्लो दिता, एडा तकड़ा ब्लो सी कि ईवन एफ नालंदा लाइब्रेरी नूं अग ला दित्ती गई सी, ठीक है। 1193 दे विच एडी दे विच बख्तियार खालजी नाँ के एक तुर्क इनवेटर ने नालंदा लाइब्रेरी बिल्कुल नष्ट कर दी, ठीक है। पर बौद्ध धर्म ने यह चंगे प्रभाव पाए, बौद्ध धर्म बिल्कुल खत्म हो गया, बिल्कुल खत्म होने वाली गल नहीं। एक सौ इंपॉर्टेंट पॉइंट दसदा, इंट्रस्टिंग पॉइंट भी आ कि भारत के मॉडर्न भारत के जो संविधान निर्माता ने डॉक्टर बी आर अंबेदकर, ठीक है, 1950 वाले दहाके दे विच अपनी डैथ तो कुछ समा पहला अपने सारे साथियों के समेत बौद्ध धर्म के कन्वर्ट हो गए, ठीक है। बिल्कुल खत्म होने वाली भी कोई गल नहीं है, पर दूजे देशों के मुकाबले भारत में बौद्ध धर्म घटिया, दूजे देशों के काफ़ी ज़्यादा बढ़िया। तो यह जी बुद्धिज़म बारे अपना अज का टॉपिक, तो पेपर लिए भी यह बहुत वधिया टॉपिक, ठीक है। जो कोई वैसे भी इंडिया की हिस्टरी बारे जानना चाहता तो बुद्धिज़म को छड्डिया नहीं जा सकता, बहुत ही इंपॉर्टेंट एस्पैक्ट है इंडियन हिस्टरी का। जो लैक्चर के कोई गलती रह गई हो रह जाती है जी, कोई मैं बिल्कुल टॉप नहीं है किसी भी चीज़ का, ठीक है, तो तुसी जरूर दस्यो किवें लग्या, तुहानू लैक्चर कमेंट करके दस्यो जी, धन्यवाद।